परम सत्कार योग मौजूद हाजरीन, मैं आप जी दा सेवादार इंजीनियर सुखचैन सिंह लैलपुरी आप जी दा अति धन्नवादी हाँ कि आप जी वल्लों मेरिया सारिया वीडियो नूं बहुत मान सत्कार ते प्यार बख्शा गया है और मैनू होर महान पुरशां दे उत्ते वीडियो बना के आप जी की सेवा विच पेश करन दे लई हुकम भेजे गए ने देशां तों ते विदेशां तों। इस गल ते मैं आप जी का सदा ऋणी रहांगा कि आप जी ने मैनू ना चीज नूं इस काबल समझे। अज आपां एक उस महान शहीद की गल करांगे जिसने अपने जमाने दे विच पूरा देश हला के रख दिता। शहीद आजम सरदार भगत सिंह भागां वाले तो भगत सिंह भगत तो भगत सिंह ते फिर शहीद आजम सरदार भगत सिंह वर्गा रुतबा प्राप्त करन विच उसनू की घालना घालनी पई ते किस तरह दा कारनामा सर अंजाम देना पिया, ये सारा कुछ आपां अज इस विच विचार करांगे। क्योंकि शहीद दा जीवन उत्ते गल करन दे लई बड़ा लम्मा समा लगना है ते असी विचार ये कीता है कि इस वीडियो दे दो भाग कर दिते जान, इसलिए ये दो भागां दे विच आप जी की नज़र पेश कीती जाएगी। दो पड़ावां दे विच वीडियो दो वीडियो होणगियां तां इस शहीद दा पूरा असल जीवन खोज भरपूर जो उहदे जीवन उत्ते कीती गई सारी दी सारी रिसर्च है वह आप जी की खिदमत विच पेश कीती जाएगी। इनकलाब दा जन्मदाता शहीद भगत सिंह, क्योंकि इनकलाब दा नारा केवल ते केवल सब तो पहला शहीद भगत सिंह ने हिंदुस्तान विच बुलंद कीता सी। मैं इस तों पहला कि उसदे जीवन उत्ते आप जी नाल विचार शुरू करा, थोड़ी जी गल उसदे खानदान दी जानकारी ले कर लईए। शहीद भगत सिंह दा वडवडेरा सरदार दीवान सिंह संधू जो माझे तो चलिया ते उसने दुआबे विच आके पिंड खटकल कला दे विच अपना पड़ां कीता। इत्थे उसने कुछ जमीन खरीदी और इस पिंड खटकल कला दे विच ही उसने अपना घर बनाया। खेतीबाड़ी नाल संबंधित परिवार सी, ओ अपने काम कारोबार विच रुझ गए। सरदार दीवान सिंह दे घर एक पुत्र ने जन्म लिया जिसका नाम अर्जन सिंह रखा गया। जदों अर्जन सिंह जवान होया उसकी शादी बीबी जय कौर नाल कर दिती गई। उसके घर तीन बच्चियां ने जन्म लिया जिन्हां दे नाम सरदार किशन सिंह, सरदार अजीत सिंह ते सरदार सुवर्ण सिंह रखे गए। ये उस जमाने की गल है जदों अंग्रेज़ां ने लैलपुर शहर नवें उसारिया सी, क्योंकि लैलपुर शहर जिस जगह के उत्ते उसारिया गया ये पहला इत्थे एक पिंड सी झंग सियाल, उस तो बाद ये सांदल बार दुल्ले भट्टी हरां कोल आ गया। ये बड़ा लम्मा सारा इलाका सी, बहुत लम्मी सारी खुली जमीन सी, बत्तियां पिंडां दा ये सारा रकबा सी।
ਉਹਨਾਂ ਤੋਂ ਬਾਅਦ ਇਹ ਬੇਉਬਾਦ ਹੋ ਗਿਆ ਅਤੇ ਇਸ ਖਾਲੀ ਪਈ ਜ਼ਮੀਨ ਵਿੱਚ ਜੰਡ, ਕਿੱਕਰ, ਕਰੀਰ ਇਤਿਹਾਸਕ ਹੋਰ ਬਹੁਤ ਸਾਰੇ ਰੁੱਖ ਉੱਗਣੇ ਸ਼ੁਰੂ ਹੋਏ ਅਤੇ ਇਹ ਇੱਕ ਬੜਾ ਵੱਡਾ ਗਹਿਰਾ ਜੰਗਲ ਬਣ ਗਿਆ। ਇਹ ਜੰਗਲ ਅੰਗਰੇਜ਼ਾਂ ਵਾਸਤੇ ਸਿਰਦਰਦੀ ਬਣ ਗਿਆ। ਇਸ ਜੰਗਲ ਦੇ ਵਿੱਚ ਡਾਕੂ, ਲੁਟੇਰੇ, ਧਾੜਵੀ ਅਕਸਰ ਲੁਕਦੇ ਸਨ। ਇਹ ਉਹਨਾਂ ਦੀ ਲੁਕਣਗਾਹ ਬਣ ਗਿਆ ਸੀ। ਉਹ ਨਾਲ ਦਿਆਂ ਪਿੰਡਾਂ ਨੂੰ, ਨਾਲ ਦੇ ਲੱਗਦਿਆਂ ਸ਼ਹਿਰਾਂ ਨੂੰ, ਲਾਹੌਰ ਤੱਕ ਵੀ ਉਹ ਲੁੱਟਾਂ ਖੋਹਾਂ ਕਰਕੇ ਇਸ ਜੰਗਲ 'ਚ ਜਾ ਵੜਦੇ ਸਨ। ਅੰਗਰੇਜ਼ਾਂ ਨੇ ਫੈਸਲਾ ਕੀਤਾ ਕਿ ਜੰਗਲ ਨੂੰ ਖਤਮ ਕਰ ਦਿੱਤਾ ਜਾਏ, ਲੇਕਿਨ ਇਹ ਕੋਈ ਏਡਾ ਸੌਖਾ ਕੰਮ ਨਹੀਂ ਸੀ। ਇਸ ਲਈ ਉਹਨਾਂ ਨੇ ਇਹਦੇ ਵਿੱਚ ਇੱਕ ਸ਼ਹਿਰ ਉਸਾਰਿਆ। ਸ਼ਹਿਰ ਉਸਾਰਨ ਦੀ ਡਿਊਟੀ ਇੱਕ ਇੰਜੀਨੀਅਰ ਅੰਗਰੇਜ਼ ਮਿਸਟਰ ਲਾਇਲ ਦੀ ਲਾਈ ਗਈ। ਉਸਨੇ ਅੰਗਰੇਜ਼ਾਂ ਦਾ ਯੂਨੀਅਨ ਜੈਕ ਜਿਹੜਾ ਝੰਡਾ ਸੀ ਉਹਦੇ ਨਕਸ਼ੇ ਦੇ ਮੁਤਾਬਕ ਇਹਦੇ ਵਿੱਚ ਇੱਕ ਸ਼ਹਿਰ ਉਸਾਰਿਆ। ਵਿਚਕਾਰ ਸੈਂਟਰ 'ਤੇ ਘੰਟਾ ਘਰ ਔਰ ਉਹਦੇ ਤੋਂ ਸੱਤ ਬਾਜ਼ਾਰ ਕੱਢੇ ਗਏ, ਜਿਹਦੇ ਵਿੱਚ ਝੰਗ ਬਾਜ਼ਾਰ ਦਾ ਵੀ ਨਾਮ ਝੰਗ ਬਾਜ਼ਾਰ ਵੀ ਆਉਂਦਾ ਹੈ। ਇਸ ਤੋਂ ਬਾਅਦ ਇਸ ਇਲਾਕੇ ਵਿੱਚ ਇੱਕ ਨਹਿਰ ਪਹੁੰਚਾਈ ਗਈ ਅਤੇ ਇਸ ਇਲਾਕੇ ਨੂੰ ਪਾਣੀ ਪਹੁੰਚਾਇਆ ਗਿਆ। ਜਦੋਂ ਭਾਰਤ ਦਾ ਵਾਇਸਰਾਏ ਇਸ ਸ਼ਹਿਰ ਦਾ ਨੀਂਹ ਪੱਥਰ ਰੱਖਣ ਵਾਸਤੇ ਆਇਆ, ਉਹਨਾਂ ਨੇ ਪੁੱਛਿਆ ਅੰਗਰੇਜ਼ ਅਫਸਰਾਂ ਨੂੰ ਕਿ ਇਸ ਸ਼ਹਿਰ ਦਾ ਨਾਮ ਕੀ ਰੱਖਿਆ ਹੈ। ਉਹਨਾਂ ਨੇ ਸੋਚਿਆ, ਦੋ ਤਿੰਨ ਨਾਮ ਉਹਨਾਂ ਨੇ ਦੱਸੇ, ਲੇਕਿਨ ਵਾਇਸਰਾਏ ਨੇ ਕਿਹਾ ਕਿ ਨਹੀਂ, ਕਿਉਂਕਿ ਇਹਦੇ 'ਤੇ 2-3 ਸਾਲ ਤੋਂ ਕੰਮ ਕਰ ਰਿਹਾ ਹੈ ਇੰਜੀਨੀਅਰ ਮਿਸਟਰ ਲਾਇਲ, ਮੈਂ ਇਹਦਾ ਨਾਂ ਲਾਇਲਪੁਰ ਰੱਖਦਾ ਹਾਂ। ਉਸ ਦਿਨ ਤੋਂ ਇਹ ਲਾਇਲਪੁਰ ਵਸਣਾ ਸ਼ੁਰੂ ਹੋਇਆ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਇਹ ਜੰਗਲ ਪਟਾਉਣ ਲਈ ਇਸ ਸਾਰੇ ਇਲਾਕੇ ਜੋ ਕਿ ਸੈਂਕੜੇ ਮੀਲਾਂ ਵਿੱਚ ਪਿਆ ਸੀ ਇਹਦੇ ਮਰੱਬਾਬੰਦੀ ਕੀਤੀ। ਇਹਦੇ ਵਿੱਚ ਛੋਟੇ ਅਤੇ ਵੱਡੇ ਮਰੱਬੇ ਬਣਾਏ ਗਏ। ਛੋਟਾ ਮਰੱਬਾ 15 ਕਿੱਲਿਆਂ ਦਾ, ਵੱਡਾ ਮਰੱਬਾ 25 ਕਿੱਲਿਆਂ ਦਾ। ਇਸ ਤੋਂ ਬਾਅਦ ਫਿਰ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੱਡੇ ਜ਼ਿਮੀਂਦਾਰ ਸਨ, ਜਿਨ੍ਹਾਂ ਕੋਲ 10 ਜੋਗਾਂ ਜਾਂ 10 ਤੋਂ ਜ਼ਿਆਦਾ ਜੋਗਾਂ ਹੁੰਦੀਆਂ ਸਨ, ਉਹਨਾਂ ਨੂੰ ਵੱਡਾ ਮੁਰੱਬਾ ਭਾਵ 25 ਕਿੱਲੇ ਜ਼ਮੀਨ ਦਾ ਮੁਰੱਬਾ ਫ੍ਰੀ ਵਿੱਚ ਦਿੱਤਾ ਜਾਂਦਾ ਸੀ। ਅਤੇ ਜਿਨ੍ਹਾਂ ਕੋਲ 10 ਤੋਂ ਘੱਟ ਜੋਗਾਂ ਹੁੰਦੀਆਂ ਸਨ, ਉਹਨਾਂ ਨੂੰ 15 ਕਿੱਲੇ ਦਾ ਮੁਰੱਬਾ ਬਿਲਕੁਲ ਮੁਫਤ ਵਿੱਚ ਦਿੱਤਾ ਜਾਂਦਾ ਸੀ। ਔਰ ਉਸ ਮੁਰੱਬੇ ਦੇ ਵਿੱਚੋਂ ਬਹੁਤ ਸਾਰਾ ਰੁੱਖ ਵੱਢ ਕੇ ਉਸ ਜ਼ਮੀਨ ਨੂੰ ਜਰ ਖੇਤ ਉਸ ਜ਼ਿਮੀਂਦਾਰ ਨੇ, ਉਸ ਕਿਸਾਨ ਨੇ ਆਪ ਕਰਨਾ ਹੁੰਦਾ ਸੀ। ਇਸ ਲਈ ਉਹਨਾਂ ਨੇ ਪੂਰੇ ਪੰਜਾਬ ਵਿੱਚੋਂ ਜਿੰਨੇ ਵੀ ਜ਼ਿਮੀਂਦਾਰ ਸੀ ਉਹਨਾਂ ਨੂੰ ਪਹਿਲਾਂ ਤਾਂ ਪ੍ਰੇਰਨਾ ਸਹਿਤ ਬੁਲਾਇਆ, ਫਿਰ ਲੋੜ ਪਈ ਤਾਂ ਜਬਰਨ ਉਠਾ ਕੇ ਵੀ ਇੱਥੇ ਲਿਆਂਦਾ। ਇਸ ਸਿਲਸਿਲੇ ਵਿੱਚ ਹੀ ਸਰਦਾਰ ਅਰਜਨ ਸਿੰਘ ਖਟਕਲ ਕਲਾਂ ਤੋਂ ਉੱਠ ਕੇ ਇੱਥੇ ਪਹੁੰਚ ਗਏ। ਇੱਥੇ ਪਿੰਡ ਬੰਗਾ, ਤਹਿਸੀਲ ਝੰਗ, ਜ਼ਿਲ੍ਹਾ ਲੈਲਪੁਰ ਵਿੱਚ ਆ ਕੇ ਉਹਨਾਂ ਨੇ ਟਿਕਾਣਾ ਕੀਤਾ ਔਰ ਇੱਥੇ ਉਹਨਾਂ ਨੂੰ 25 ਕਿੱਲਿਆਂ ਦਾ ਮੁਰੱਬਾ ਅਲਾਟ ਹੋਇਆ, ਕਿਉਂਕਿ ਉਹਨਾਂ ਦੇ ਕੋਲ ਜੋਗਾਂ ਜ਼ਿਆਦਾ ਸਨ। ਉਹਨਾਂ ਨੇ ਆਪਣੀ ਮਿਹਨਤ ਨਾਲ 25 ਕਿੱਲੇ ਆਬਾਦ ਕੀਤੇ। ਇੰਨੇ 'ਚ ਨੂੰ 3 ਪੁੱਤਰ ਵੀ ਨਾਲ ਪੁੱਸਰ ਪਏ। ਪੁੱਤਰਾਂ ਦਾ ਜਦੋਂ ਸਾਥ ਮਿਲਿਆ ਤਾਂ ਇਹਨਾਂ ਨੇ ਇੱਕ ਨਾਲ ਲਗਵਾਂ ਖਾਲੀ ਪਿਆ ਇੱਕ ਹੋਰ ਮੁਰੱਬਾ ਆਬਾਦ ਕਰ ਲਿਆ। ਉਹਦੀ ਵੀ ਪਰਮਿਸ਼ਨ
ਅੰਗਰੇਜ਼ ਅਫਸਰ ਕੋਲੋਂ ਲੈ ਕੇ ਉਹ ਵੀ ਜਿਹੜੇ ਨਮੀਰਸਾ ਲਾ ਅਲਾਟਮੈਂਟ ਹੁੰਦੀ ਸੀ ਉਹ ਵੀ ਕਰ ਲਿਆ ਤਾਂ ਹੁਣ ਇਹਨਾਂ ਦੇ ਕੋਲ 50 ਕਿੱਲਿਆਂ ਦੀ ਵਾਹੀ ਬਣ ਗਈ। ਵਿਚਕਾਰ ਉਹਨਾਂ ਨੇ ਇੱਕ ਵਧੀਆ ਹਵੇਲੀ ਉਸਾਰ ਲਈ ਅਤੇ ਇਹ ਇੱਕ ਚੰਗਾ ਲੈਂਡ ਲੋਰਡ ਪਰਿਵਾਰ, ਚੰਗਾ ਖੁੱਲ੍ਹੇ ਡੁੱਲੇ ਖਰਚ ਵਾਲਾ ਖਾਂਦਾ ਪੀਂਦਾ ਇੱਕ ਪਰਿਵਾਰ, ਇੱਕ ਘਰਾਨਾ ਬਣ ਗਏ। ਇਸ ਦੌਰਾਨ ਅੰਗਰੇਜ਼ਾਂ ਦੇ ਖਿਲਾਫ ਵੱਖ ਵੱਖ ਲਹਿਰਾਂ ਚੱਲ ਰਹੀਆਂ ਸਨ, ਕਦੇ ਗਦਰ ਲਹਿਰ, ਕਦੇ ਬੱਬਰ ਲਹਿਰ, ਕਦੇ ਅਕਾਲੀ ਲਹਿਰ। ਇਸ ਤਰ੍ਹਾਂ ਕਰਕੇ ਬਹੁਤ ਸਾਰੀਆਂ ਐਸੀਆਂ ਲਹਿਰਾਂ ਚੱਲ ਰਹੀਆਂ ਸਨ ਜਿਨ੍ਹਾਂ ਨਾਲ ਵੱਖ ਵੱਖ ਲਹਿਰਾਂ ਦਾ ਲੋਕਾਂ ਦੇ ਉੱਤੇ ਕਾਫੀ ਅਸਰ ਪੈ ਰਿਹਾ ਸੀ। ਲੋਕ ਹੌਲੀ ਹੌਲੀ ਅੰਗਰੇਜ਼ ਹਕੂਮਤ ਦੇ ਖਿਲਾਫ ਲਾਮਬੰਦ ਹੋ ਰਹੇ ਸਨ। ਇਸੇ ਦੌਰਾਨ ਲੈਲਪੁਰ ਨੂੰ ਛੱਡ ਕੇ ਪੰਜਾਬ ਦੇ ਸਾਰੇ ਕਿਸਾਨਾਂ ਉੱਤੇ, ਸਾਰੇ ਜ਼ਿਮੀਂਦਾਰਾਂ ਉੱਤੇ, ਸਾਰੇ ਜੱਟਾਂ ਉੱਤੇ, ਜੱਟ ਤੋਂ ਭਾਵ ਜ਼ਿਮੀਂਦਾਰ, ਜੋ ਖੇਤੀ ਦਾ ਕੰਮ ਕਰਦਾ ਹੋਵੇ, ਜੋ ਕਿਸਾਨੀ ਕਰਦਾ ਹੋਵੇ, ਉਸਨੂੰ ਉਸ ਜ਼ਮਾਨੇ ਦੇ ਵਿੱਚ ਜੱਟ ਆਖਿਆ ਜਾਂਦਾ ਸੀ। ਸਾਰਿਆਂ ਜੱਟਾਂ ਨੂੰ ਸਰਕਾਰ ਨੇ ਮਾਮਲੇ ਦੇਣ ਦੇ ਲਈ ਸਖ਼ਤ ਆਰਡਰ ਭੇਜ ਦਿੱਤੇ, ਨੋਟਿਸ ਭੇਜ ਦਿੱਤੇ ਔਰ ਟੀਮਾਂ ਬਣਾ ਕੇ ਪੂਰੇ ਪੰਜਾਬ ਵਿੱਚੋਂ ਮਾਮਲਾ ਉਗਰਾਉਣਾ ਸ਼ੁਰੂ ਕਰ ਦਿੱਤਾ। ਬਹੁਤ ਸਾਰੇ ਕਿਸਾਨਾਂ ਨੇ ਜਿਨ੍ਹਾਂ ਕੋਲ ਅਜੇ ਮਾਮਲਾ ਦੇਣ ਜੋਗੀ ਉਹਨਾਂ ਕੋਲ ਪੈਸੇ ਅਜੇ ਨਹੀਂ ਸਨ, ਉਹਨਾਂ ਨੇ ਮਿੰਨਤਾਂ ਮੁੰਨਤਾਂ ਕੀਤੀਆਂ ਪਰ ਗੱਲ ਨਾ ਬਣੀ। ਉਹਨਾਂ ਸਾਰਿਆਂ ਨੂੰ ਸਮਾਂ ਦੇ ਦਿੱਤਾ ਗਿਆ ਕਿ ਇਸ ਤਰੀਕ ਨੂੰ ਤੁਸੀਂ ਲਾਹੌਰ ਰਾਜਧਾਨੀ ਗਵਰਨਰ ਜਨਰਲ ਪੰਜਾਬ ਪਹੁੰਚਣਗੇ, ਉਹਨਾਂ ਨਾਲ ਗੱਲ ਕਰ ਲਓ। ਜ਼ਿਲ੍ਹੇ ਦੇ ਜਿੰਨੇ ਅਫਸਰ, ਜ਼ਿਲ੍ਹਾ ਅਫਸਰ ਲਾਏ ਗਏ ਸਨ, ਉਸ ਵੇਲੇ ਡਿਪਟੀ ਕਮਿਸ਼ਨਰ ਨੂੰ ਜ਼ਿਲ੍ਹੇਦਾਰ ਆਖਿਆ ਜਾਂਦਾ ਸੀ। ਸਾਰੇ ਜ਼ਿਲ੍ਹੇਦਾਰਾਂ ਨੇ, ਤਹਿਸੀਲਦਾਰਾਂ ਨੇ ਨੰਬਰਦਾਰਾਂ ਰਾਹੀਂ ਉਹਨਾਂ ਸਾਰਿਆਂ ਪੰਜਾਬ ਦਿਆਂ ਕਿਸਾਨਾਂ ਨੂੰ ਇੱਕ ਟਾਈਮ ਦੇ ਦਿੱਤਾ, ਇੱਕ ਡੇਟ ਦੇ ਦਿੱਤੀ ਕਿ ਤੁਸੀਂ ਉੱਥੇ ਚਲੇ ਜਾਓ। ਕੋਈ ਕੰਮ ਸੀ ਸਰਦਾਰ ਕਿਸ਼ਨ ਸਿੰਘ ਹੋਰਾਂ ਨੂੰ, ਇਹ ਵੀ ਜ਼ਿਲ੍ਹੇਦਾਰ ਨੂੰ, ਜ਼ਿਲ੍ਹੇਦਾਰ ਲੈਲਪੁਰ ਨੂੰ ਮਿਲਣ ਵਾਸਤੇ ਗਏ। ਉੱਥੋਂ ਪਤਾ ਲੱਗਾ ਕਿ ਜ਼ਿਲ੍ਹੇਦਾਰ ਲੈਲਪੁਰ ਨੂੰ ਲਾਹੌਰ ਸੱਦ ਲਿਆ ਗਿਆ, ਤੁਸੀਂ ਉੱਥੇ ਮਿਲ ਲਓ। ਇਹਨਾਂ ਨੂੰ ਲਾਹੌਰ ਕੋਈ ਕੰਮ ਵੀ ਸੀ, ਇਹਨਾਂ ਆਖਿਆ ਚਲੋ ਨਾਲੇ ਉਹ ਵੀ ਕੰਮ ਕਰ ਲੈਂਦੇ ਹਾਂ, ਨਾਲੇ ਜ਼ਿਲ੍ਹੇਦਾਰ ਸਾਹਿਬ ਨੂੰ ਮਿਲ ਵੀ ਲੈਂਦੇ। ਇਹ ਜਦੋਂ ਉਹਦਾ ਕੰਮ ਮੁਕਾ ਕੇ ਜ਼ਿਲ੍ਹੇਦਾਰ ਸਾਹਿਬ ਨੂੰ ਮਿਲਣ ਗਏ ਤਾਂ ਉੱਥੇ ਵੇਖਦੇ ਨੇ ਕਿ ਪੰਜਾਬ ਦੇ ਕਿਸਾਨਾਂ ਦਾ ਬਹੁਤ ਵੱਡਾ ਇਕੱਠ ਉੱਥੇ ਆਇਆ ਹੋਇਆ। ਉਹਨਾਂ ਵਿੱਚ ਇਹ ਵੀ ਖੜ ਕੇ ਸਾਰੀ ਗੱਲਬਾਤ ਸੁਣੀ, ਇਹਨਾਂ ਨੂੰ ਵੀ ਸਮਾਂ ਮਿਲਿਆ, ਇਹ ਵੀ ਅੰਦਰ ਲੰਘ ਗਏ। ਜਦੋਂ ਇਹ ਅੰਦਰ ਲੰਘੇ ਤਾਂ ਉਸ ਵੇਲੇ ਪੰਜਾਬ ਦੇ ਕੋਈ ਨਾਮਵਰ 5 ਕਿਸਾਨ ਜ਼ਿਮੀਂਦਾਰ ਉਸ ਅੰਗਰੇਜ਼ ਪੰਜਾਬ ਦੇ ਗਵਰਨਰ ਦੇ ਸਾਹਮਣੇ ਖੜੋ ਕੇ ਬੇਨਤੀ ਕਰ ਰਹੇ ਸਨ ਕਿ ਸਾਨੂੰ ਮਾਮਲਾ 2 ਹਿੱਸਿਆਂ 'ਚ ਕਰ ਦਿੱਤਾ ਜਾਏ ਤਾਂ ਕਿ ਅੱਧਾ ਅਸੀਂ ਹੁਣ ਤਾਰ ਦਿਆਂਗੇ, ਅੱਧਾ ਮਾਮਲਾ ਅਸੀਂ ਅੱਗੇ ਜਾ ਕੇ ਤਾਰਾਂਗੇ। ਲੇਕਿਨ ਉਹ ਗਵਰਨਰ ਇਹ ਗੱਲ ਨੂੰ ਮੰਨ ਨਹੀਂ ਸੀ ਰਿਹਾ। ਆਖਰ ਮਿੰਨਤਾਂ ਕਤਰਲਿਆਂ ਤੋਂ ਬਾਅਦ ਉਹਨਾਂ ਵਿੱਚੋਂ ਇੱਕ ਕਿਸਾਨ ਨੇ ਆਪਣੇ ਸਿਰ ਤੋਂ ਪੱਗ ਲਾਈ ਅਤੇ ਗਵਰਨਰ ਦੇ ਪੈਰਾਂ 'ਤੇ ਰੱਖ ਦਿੱਤੀ। ਹੁਣ ਗਵਰਨਰ ਨੂੰ ਪੱਗ ਦੀ ਅਹਿਮੀਅਤ ਦਾ ਪਤਾ ਨਹੀਂ ਸੀ। ਇਹ ਪੱਗ ਸਾਡੇ ਭਾਰਤ ਵਾਸੀਆਂ ਦੇ ਸਿਰ ਦਾ ਤਾਜ ਹੋਇਆ ਕਰਦੀ ਹੈ। ਇਹ ਪੱਗ ਸਾਡੀ ਇੱਜ਼ਤ ਦਾ ਪ੍ਰਤੀਕ ਹੈ। ਲੇਕਿਨ ਉਹ ਗੋਰੇ ਅਫਸਰ ਸਮਝਦੇ ਸਨ ਕਿ ਜਿਵੇਂ ਅਸੀਂ ਹੈਟ ਪਹਿਨਦੇ ਹਾਂ, ਇਵੇਂ ਇਹ ਕੱਪੜੇ ਦਾ ਬਣਾ ਕੇ ਦੇਸੀ ਬੰਦੇ ਨੇ ਹੈਟ ਬਣਾ ਕੇ ਸਿਰ 'ਤੇ ਪਹਿਨ ਲੈਂਦੇ ਨੇ, ਉਹਦੀ ਕੁਛ ਖਾਸ ਅਹਿਮੀਅਤ ਨਹੀਂ। ਇਹਨਾਂ ਨੇ ਪੱਗ ਉਹਦੇ ਪੈਰਾਂ 'ਤੇ ਰੱਖ ਦਿੱਤੀ ਪਰ ਉਹ ਉਹਦੀ ਗੱਲ 'ਤੇ ਅੜਿਆ ਰਿਹਾ। ਉਹਨੇ ਗੱਲ ਮੁਕਾਤੀ, ਉਹ ਖੜ੍ਹਾ ਹੋ ਗਿਆ। ਜਦੋਂ ਉੱਠ ਕੇ ਉਹ ਟੁਰਨ ਲੱਗਾ, ਉਹਦੇ ਕਦਮਾਂ 'ਚ ਰੱਖੀ ਹੋਈ ਪੱਗ ਜਿਹੜੀ ਸੀ ਨਾ, ਉਹਨੂੰ ਉਸ
ਅੰਗਰੇਜ਼ ਅਫਸਰ ਦਾ ਪੰਜਾਬ ਦੇ ਗਵਰਨਰ ਦਾ ਠੋਡਾ ਵੱਜ ਗਿਆ। ਕਈ ਇਤਿਹਾਸਕਾਰਾਂ ਨੇ ਲਿਖਿਆ ਕਿ ਜਾਣ ਬੁੱਝ ਕੇ ਵੀ ਠੋਡਾ ਮਾਰਿਆ, ਕਈਆਂ ਨੇ ਬਹੁਤਿਆਂ ਨੇ ਲਿਖਿਆ ਕਿ ਅਚਾਨਕ ਉੱਠਣ ਲੱਗਿਆਂ ਠੋਡਾ ਮਾਰਿਆ, ਕਈਆਂ ਨੇ ਲਿਖਿਆ ਕਿ ਜਦੋਂ ਉੱਠ ਕੇ ਤੁਰਿਆ ਉਸ ਪੱਗ ਉੱਤੇ ਉਹਦਾ ਪੈਰ ਆ ਗਿਆ। ਚਲੋ ਕੁਛ ਵੀ ਹੋਇਆ, ਪੱਗ ਦੀ ਬੇਅਦਬੀ ਹੋ ਗਈ। ਇਹ ਵੇਖ ਰਿਹਾ ਸੀ ਸਰਦਾਰ ਅਜੀਤ ਸਿੰਘ, ਉਹਦੇ ਖੂਨ ਨੂੰ ਉਬਾਲ ਆ ਗਿਆ। ਉਹਨੇ ਅੰਗਰੇਜ਼ ਅਫਸਰ ਨੂੰ ਰੋਕ ਕੇ ਉਹਦੀ ਭਾਸ਼ਾ ਵਿੱਚ ਇਸ ਪੱਗ ਦੀ ਅਹਿਮੀਅਤ ਬਾਰੇ ਉਹਨੂੰ ਦੱਸਿਆ, ਪਰ ਉਹਦੀ ਸਿਹਤ 'ਤੇ ਕੀ ਅਸਰ ਪੈਣ ਵਾਲਾ ਸੀ, ਗੁਲਾਮਾਂ ਦੀ ਪੱਗ ਜਾਂ ਗੁਲਾਮਾਂ ਦੀ ਇੱਜ਼ਤ ਹੋਵੇ ਜਾਂ ਗੁਲਾਮਾਂ ਦਾ ਤਾਜ, ਕਾਹਦਾ ਤਾਜ ਹੁੰਦਾ ਹੈ, ਉਹ ਇਸ ਗੱਲ ਨੂੰ ਸੁਣ ਕੇ ਮੁਸਕਰਾਇਆ। ਉਹ ਗੱਲ ਨੇ ਬਲਦੀਨ 'ਤੇ ਤੇਲ ਪਾ ਦਿੱਤਾ। ਹੁਣ ਅਜੀਤ ਸਿੰਘ ਉਹਨਾਂ ਦੇ ਹੱਥ ਉਹਨਾਂ ਦੇ ਘਰ ਖੜ੍ਹਾ ਸੀ, ਬਹੁਤ ਸਾਰੀ ਫੋਰਸ ਖੜ੍ਹੀ ਸੀ, ਉਹ ਬੇਵਸ ਸੀ, ਕੁਛ ਕਰ ਤਾਂ ਨਾ ਸਕਿਆ, ਲੇਕਿਨ ਉਸਦੀ ਉਹ ਪੱਗ ਚੁੱਕੀ ਉਸ ਗਰੀਬ ਕਿਸਾਨ ਦੇ ਸਿਰ ਉੱਤੇ ਰੱਖੀ ਜਿਹੜਾ ਇਹ ਮਿਹਨਤ ਕਰ ਰਿਹਾ ਸੀ ਅੰਗਰੇਜ਼ ਗਵਰਨਰ ਜਨਰਲ ਨੂੰ, ਪੰਜਾਬ ਦੇ ਗਵਰਨਰ ਨੂੰ, ਕਿ ਮੇਰੀ ਲੜਕੀ ਅਤੇ ਲੜਕੇ ਦੀ ਸ਼ਾਦੀ ਨੀਅਤ ਹੋ ਚੁੱਕੀ ਹੈ ਅਤੇ ਮੈਨੂੰ ਸ਼ਾਦੀ ਕਰ ਲੈਣ ਦਿਓ, ਮੈਂ ਬਾਅਦ ਵਿੱਚ ਇਹ ਮਾਮਲਾ ਤਾਰਾਂਗਾ। ਉਹਨਾਂ ਜ਼ਮਾਨਿਆਂ ਦੇ ਵਿੱਚ ਵੱਟੇ ਦੀ ਰਿਸ਼ਤਾ ਹੋਇਆ ਕਰਦਾ ਸੀ, ਉਹਨੂੰ ਕਹਿੰਦੇ ਸੀ ਵੱਟੇ ਦਾ ਸਾਕ। ਵਿਆਹ ਕਰਾਉਣ ਵਾਲੇ ਨੌਜਵਾਨ ਲੜਕੇ ਦੀ ਭੈਣ, ਲੜਕੇ ਦੀ ਭੈਣ ਉਸ ਲੜਕੀ ਦੇ ਭਰਾ ਨਾਲ ਵਿਆਹੀ ਜਾਏਗੀ ਜਿਸ ਲੜਕੀ ਨਾਲ ਉਸ ਲੜਕੇ ਦਾ ਵਿਆਹ ਹੋ ਰਿਹਾ। ਯਾਨੀ ਅਸੀਂ ਇੱਕ ਲੜਕੀ ਆਪਦੇ ਘਰੋਂ ਉਸ ਪਰਿਵਾਰ 'ਚ ਤੋਰਾਂਗੇ ਜਿਸ ਪਰਿਵਾਰ 'ਚੋਂ ਅਸੀਂ ਨੂੰਹ ਵਿਆਹ ਕੇ ਲੈ ਕੇ ਆਉਣੀ। ਇਸ ਤਰ੍ਹਾਂ ਦਾ ਕੋਈ ਰਿਸ਼ਤਾ ਉਸ ਜ਼ਮਾਨੇ 'ਚ ਵੱਟੇ ਦਾ ਸਾਕ ਹੁੰਦਾ ਸੀ ਅਤੇ ਦੋਵਾਂ ਦੇ ਵਿਆਹ ਇਕੱਠੇ ਹੋ ਜਾਂਦੇ ਸੀ ਅਤੇ ਇੱਕ ਬੋਝ ਹੁੰਦਾ ਸੀ ਕਿ ਦੋ ਸ਼ਾਦੀਆਂ ਉਹਨਾਂ ਜ਼ਮਾਨਿਆਂ ਦੇ ਵਿੱਚ ਲੋਕਾਂ ਨੂੰ ਕਈ ਵਾਰੀ ਕਰਨੀਆਂ ਬੜੀਆਂ ਮੁਸ਼ਕਲ ਹੁੰਦੀਆਂ ਸਨ। ਉਹ ਇਹ ਮਿਹਨਤ ਕਰ ਰਿਹਾ ਸੀ ਕਿ ਮੇਰੀ ਲੜਕੇ ਅਤੇ ਲੜਕੀ ਦੀ ਸ਼ਾਦੀ, ਪਰ ਉਹਨੂੰ ਕੀ ਲੱਗੀ। ਉਸ ਦਿਨ ਤੋਂ ਬਾਹਰ ਆ ਕੇ ਸਰ ਅਜੀਤ ਸਿੰਘ ਨੇ ਇੱਕ ਉੱਚੇ ਥਾਂ 'ਤੇ ਖਲੋ ਕੇ ਉਹਨਾਂ ਸਾਰੇ ਕਿਸਾਨਾਂ ਨੂੰ ਜੋ ਕਿ ਅਸਫਲ ਰਹੇ ਸਨ ਗਵਰਨਰ ਸਾਹਿਬ ਦੇ ਪੇਸ਼ ਹੋ ਕੇ, ਉਹਨਾਂ ਨੂੰ ਇਹ ਗੱਲ ਸਮਝਾਈ ਕਿ ਅੱਜ ਤੋਂ ਬਾਅਦ ਕੋਈ ਵੀ ਪੰਜਾਬ ਦਾ ਕਿਸਾਨ, ਕੋਈ ਵੀ ਪੰਜਾਬ ਦਾ ਜੱਟ ਕਿਸੇ ਬੰਦੇ ਦੇ ਅੱਗੇ ਉਹਦੀ ਪੱਗ ਨਹੀਂ ਲਾ ਕੇ ਰੱਖੇਗਾ ਭਾਵੇਂ ਕੁਛ ਹੋ ਜਾਏ। ਉਸ ਦਿਨ ਤੋਂ ਉਸਨੇ ਪਗੜੀ ਸੰਭਾਲ ਜੱਟਾਂ ਨਾਮ ਦੀ ਮੁਹਿੰਮ ਚਾਲੂ ਕੀਤੀ ਔਰ ਪੂਰੇ ਪੰਜਾਬ ਵਿੱਚ, ਪੂਰੇ ਭਾਰਤ ਵਿੱਚ ਚਲਾਈ। ਇਹ ਬਾਅਦ ਵਿੱਚ ਅੱਗੇ ਚਲਦੀ ਗਈ, ਲੇਕਿਨ ਉਸ ਨੂੰ ਉਸੇ ਦਿਨ ਉੱਥੇ ਗ੍ਰਿਫਤਾਰ ਕਰ ਲਿਆ ਗਿਆ। ਕਿਸ਼ਨ ਸਿੰਘ ਨੂੰ ਵੀ, ਅਜੀਤ ਸਿੰਘ ਨੂੰ ਵੀ, ਸਵਰਨ ਸਿੰਘ ਨੂੰ ਵੀ, ਕੁਛ ਹੋਰ ਕਿਸਾਨ ਵੀ, ਕਾਫੀ ਸਾਰੇ ਗ੍ਰਿਫਤਾਰ ਕਰਕੇ ਉਹਨਾਂ ਨੇ ਲਾਹੌਰ ਜੇਲ੍ਹ ਵਿੱਚ ਭੇਜ ਦਿੱਤੇ। 3 ਕੁ ਮਹੀਨਿਆਂ ਦੇ ਬਾਅਦ ਕੁਛ ਉਹਨਾਂ ਦੀ ਰਿਹਾਈ ਹੋਈ। ਉਹਨਾਂ ਨੇ ਘਰ ਪਰਤਣਾ ਸੀ, ਘਰ ਸੁਨੇਹਾ ਪਹੁੰਚ ਗਏ ਕਿ ਉਹਨਾਂ ਦੀ ਅੱਜ ਰਿਹਾਈ ਹੋਣੀ ਹੈ। ਕੱਲ੍ਹ ਨੂੰ 3 ਜਣੇ ਲਾਹੌਰ ਜੇਲ੍ਹ ਤੋਂ ਰਿਹਾ ਹੋ ਕੇ ਵਾਪਸ ਆ ਜਾਣਗੇ ਘਰ ਬਾਅਦ ਦੁਪਹਿਰ ਤੱਕ। ਪਰ ਇਸ ਰਾਤ ਘਰ ਵਿੱਚ ਇੱਕ ਖੁਸ਼ੀ ਪਰਤੀ। ਘਰ ਵਿੱਚ ਇੱਕ ਬਾਲਕ ਨੇ ਜਨਮ ਲਿਆ। ਇਹ ਬਾਲਕ ਸੀ ਸ਼ਹੀਦ ਭਗਤ ਸਿੰਘ। ਇਹ ਵੱਡਾ ਹੋ ਕੇ ਦੁਨੀਆ ਦਾ ਸ਼ਾਹ ਸਵਾਰ ਬਣਿਆ। ਸ਼ਹੀਦ ਭਗਤ ਸਿੰਘ ਹੋਰੀ ਆਪ 6 ਭਾਈ ਸਨ। ਇੱਕ ਭਰਾ ਇਹਨਾਂ ਤੋਂ ਵੱਡਾ ਸੀ ਜਿਸਦਾ ਨਾਮ ਸੀ ਜਗਤ ਸਿੰਘ, ਦੂਸਰੇ ਨੰਬਰ 'ਤੇ ਭਗਤ ਸਿੰਘ, ਇਸ ਤੋਂ ਬਾਅਦ ਕੁਲਬੀਰ ਸਿੰਘ, ਇਸ ਤੋਂ ਬਾਅਦ ਕੁਲਤਾਰ ਸਿੰਘ, ਰਜਿੰਦਰ ਸਿੰਘ ਅਤੇ ਰਣਵੀਰ ਸਿੰਘ। ਇਹਨਾਂ ਦੀਆਂ 3 ਭੈਣਾਂ ਸਨ, ਬੀਬੀ ਅਮਰਜੀਤ ਕੌਰ ਜਿਸ ਨੂੰ ਬੀਬੀ ਅਮਰੋ ਕਿਹਾ ਜਾਂਦਾ ਸੀ, ਅਤੇ ਦੂਸਰੀ ਦਾ ਨਾਂ ਬੀਬੀ ਪ੍ਰਕਾਸ਼ ਕੌਰ ਅਤੇ ਤੀਸਰੀ ਸੀ ਬੀਬੀ ਕੁਸ਼ਲਿਆ ਕੌਰ। ਇਹ 3 ਭੈਣਾਂ
ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਸੀ। ਇਹ 6 ਭਰਾ ਅਤੇ 3 ਭੈਣਾਂ, ਇੱਡਾ ਵੱਡਾ ਪਰਿਵਾਰ ਸੀ। ਅਤੇ ਇਹਨਾਂ ਦੇ ਮਾਤਾ ਜੋ ਕਿ ਬੀਬੀ ਰਜਿੰਦਰ ਕੌਰ ਉਰਫ ਵਿਦਿਆਵਤੀ, ਜੋ ਕਿ ਸਰਦਾਰ ਕਿਸ਼ਨ ਸਿੰਘ ਦੇ ਘਰੋਂ ਸੀ, ਇਹ ਇਹਨਾਂ ਦੀ ਮਾਤਾ ਸੀ। ਜਿਸ ਦਿਨ ਇਹਨਾਂ ਨੇ ਪਰਤਣਾ ਸੀ, ਉਸ ਦਿਨ ਰਾਤ ਜਿਸ ਬਾਲਕ ਨੇ ਜਨਮ ਲਿਆ, ਉਸਨੇ ਖੁਸ਼ੀ ਵਿੱਚ, ਰਾਤ ਤਾਂ ਖੁਸ਼ੀ ਕੋਈ ਮਨਾਈ ਨਾ ਗਈ, ਕਿਉਂਕਿ ਘਰ ਦੇ 3 ਮੋਢੀ ਬੰਦੇ ਅਤੇ 3 ਜੇਲ੍ਹ ਵਿੱਚ ਸਨ। ਜਦੋਂ ਖਬਰਾਂ ਆਈਆਂ ਕਿ ਉਹ ਕੱਲ੍ਹ ਨੂੰ ਪਰਤੇ ਆਉਣਗੇ, ਅਤੇ ਫਿਰ ਖੁਸ਼ੀ ਆਈ। ਅਤੇ ਭਗਤ ਸਿੰਘ ਦੀ ਦਾਦੀ ਮਾਤਾ ਜੈ ਕੌਰ ਨੇ ਆਖਿਆ, ਇਹ ਤਾਂ ਮੇਰਾ ਪੁੱਤਰ ਬੜਾ ਭਾਗਾਂ ਵਾਲਾ ਹੈ, ਬੜਾ ਕਰਮਾਂ ਵਾਲਾ ਹੈ, ਜਿਹਦੇ ਜਨਮ ਲੈਂਦਿਆਂ ਹੀ ਮੇਰੇ ਪੁੱਤਰ ਰਿਹਾਅ ਹੋ ਕੇ ਆ ਰਹੇ ਨੇ। ਜਦੋਂ ਉਹ ਪਰਤੇ, ਉਦੋਂ ਤੱਕ ਭਗਤ ਸਿੰਘ ਦੀਆਂ ਅਜੇ ਕੋਈ ਰਸਮਾਂ ਨਹੀਂ ਕੀਤੀਆਂ ਗਈਆਂ ਸਨ। ਉਹ ਘਰ ਪਰਤੇ ਅਤੇ ਗੁੜਤੀ ਦੇਣ ਦੀ ਰਸਮ ਬਣਾਈ ਗਈ। ਇੱਕ ਛੰਨੇ ਦੇ ਵਿੱਚ ਗੁੜ ਘੋਲਿਆ ਪਾਣੀ ਪਾ ਕੇ, ਅਤੇ ਮਾਤਾ ਜੈ ਕੌਰ ਨੇ ਅਜੀਤ ਸਿੰਘ ਨੂੰ ਆਖਿਆ, ਲੈ ਕਾਕਾ ਆਪਣੇ ਬੱਚੇ ਨੂੰ ਗੁੜਤੀ ਦੇ, ਇਹਦੇ ਬੁੱਲਾਂ ਨੂੰ ਮਿੱਠਾ ਲਾ। ਕੋਲ ਬੈਠਾ ਅਜੀਤ ਸਿੰਘ ਇੱਕਦਮ ਖੜ੍ਹਾ ਹੋ ਗਿਆ। ਮਾਂ ਦੇ ਹੱਥੋਂ ਛੰਨਾ ਫੜ ਕੇ ਅਤੇ ਛੇਤੀ ਨਾਲ ਉਹਨੇ ਉਂਗਲ ਲਬੇੜ ਕੇ ਅਤੇ ਭਗਤ ਸਿੰਘ ਦੇ ਬੁੱਢਾ ਨੂੰ ਲਾ ਕੇ ਗੁੜਤੀ ਕਰ ਦਿੱਤੀ। ਦਾਦੀ ਹੱਸ ਪਈ, ਉਹਨੇ ਹਾਸੇ ਨਾਲ ਕਿਹਾ, ਲੈ ਅੱਗੇ ਤਾਂ ਚਾਚੇ ਦੇ ਮਗਰ ਪੁਲਿਸ ਭੱਜੀ ਫਿਰਦੀ, ਹੁਣ ਭਤੀਜੇ ਮਗਰ ਵੀ ਭੱਜੀ ਫਿਰੇਗੀ। ਕਿਉਂਕਿ ਅਜੀਤ ਸਿੰਘ ਕਿਸਾਨ ਆਗੂ ਬਣ ਗਿਆ ਸੀ ਅਤੇ ਉਹਨੂੰ ਅਕਸਰ ਪੁਲਿਸ ਅਰੈਸਟ ਕਰਨ ਲਈ ਰੋਜ਼ ਆਈ ਰਹਿੰਦੀ ਸੀ। ਉਹਨੇ ਮੂੰਹੋਂ ਇਹ ਨਿਕਲ ਗਿਆ, ਇਹ ਹੁਣ ਭਤੀਜੇ ਮਗਰ ਵੀ ਭੱਜੀ ਫਿਰੇਗੀ। ਹੁਣ ਭਗਤ ਸਿੰਘ ਥੋੜ੍ਹਾ ਵੱਡਾ ਹੋਇਆ ਅਤੇ ਇਸਨੂੰ ਸਕੂਲ, ਪਿੰਡ ਦੇ ਸਕੂਲ ਵਿੱਚ ਦਾਖਲ ਕਰਵਾਇਆ ਗਿਆ। ਮੁੱਢਲੀ ਪੜ੍ਹਾਈ ਭਗਤ ਸਿੰਘ ਨੇ ਆਪਣੇ ਪਿੰਡ ਵਿੱਚੋਂ ਕੀਤੀ। ਔਰ ਪੜ੍ਹਾਈ ਮੁਕੰਮਲ ਕਰਨ ਤੋਂ ਬਾਅਦ ਜਦੋਂ ਹੋਰ ਵੱਡਾ ਹੋਇਆ ਤਾਂ ਫਿਰ 10ਵੀਂ ਕਲਾਸ ਲਈ ਇਸ ਨੂੰ ਲਾਹੌਰ ਭੇਜਣਾ ਸੀ। ਇਸ ਦੌਰਾਨ ਮਹਾਤਮਾ ਗਾਂਧੀ ਹੋਰਾਂ ਨੇ ਇਹ ਐਲਾਨ ਕਰ ਦਿੱਤਾ ਕਿ ਅੰਗਰੇਜ਼ਾਂ ਨੂੰ ਕੱਢਣ ਦੇ ਲਈ ਇਹਨਾਂ ਦੀ ਕੋਈ ਚੀਜ਼ ਦੀ ਵਰਤੋਂ ਨਾ ਕੀਤੀ ਜਾਏ। ਉਸ ਮੁਹਿੰਮ ਦਾ ਨਾਂ ਨਾ ਮਿਲ ਵਰਤਨ ਮੁਹਿੰਮ ਰੱਖਿਆ ਗਿਆ, ਜਿਸ ਵਿੱਚ ਅੰਗਰੇਜ਼ਾਂ ਤੋਂ ਬਣਾਈਆਂ ਸਾਰੀਆਂ ਚੀਜ਼ਾਂ ਨੂੰ ਵਰਤਣ ਤੋਂ ਭਾਰਤ ਵਾਸੀਆਂ ਨੂੰ ਮਨ੍ਹਾ ਕਰ ਦਿੱਤਾ ਗਿਆ ਅਤੇ ਆਪਦਾ ਆਜਰਾ ਖੱਦਰ ਦਾ ਕੱਪੜਾ ਹੈ ਨਾ, ਇਹ ਮਹਾਤਮਾ ਗਾਂਧੀ ਜੀ ਨੇ ਆਪ ਚਰਖਾ ਕੱਤ ਕੇ ਪਹਿਲਾਂ ਤਿਆਰ ਕਰਕੇ ਲੋਕਾਂ ਨੂੰ ਪ੍ਰੇਰਿਆ, ਅਤੇ ਲੋਕਾਂ ਨੇ ਵੀ ਘਰਾਂ ਵਿੱਚ ਆਪਣਾ ਖੱਦਰ ਤਿਆਰ ਕਰਕੇ ਆਪ ਪਾਉਣਾ ਸ਼ੁਰੂ ਕਰ ਦਿੱਤਾ। ਹੋਰ ਵੀ ਜਿਹੜੇ ਅੰਗਰੇਜ਼ਾਂ ਦੇ ਕੰਮ ਸਨ, ਜਿਹੜੇ ਉਹਨਾਂ ਤੋਂ ਲੈ ਜਾਂਦੇ ਸਨ, ਉਹ ਸਾਰੇ ਬੰਦ ਕਰ ਦਿੱਤੇ। ਔਰ ਇੱਥੋਂ ਤੱਕ ਕਿ ਅੰਗਰੇਜ਼ਾਂ ਦੇ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਨੂੰ ਪੜ੍ਹਾਉਣ ਤੋਂ ਵੀ ਉਠਾ ਲਿਆ ਗਿਆ। ਉਸ ਵੇਲੇ ਆਰੀਆ ਸਮਾਜ ਵਾਲਿਆਂ ਨੇ ਸਵਾਮੀ ਦਯਾਨੰਦ ਦੇ ਨਾਮ 'ਤੇ DAV ਸੰਸਥਾ ਬਣਾਈ, ਔਰ DAV ਸੰਸਥਾ ਵੱਲੋਂ ਹਰ ਸ਼ਹਿਰ ਵਿੱਚ ਸਕੂਲ ਅਤੇ ਕਾਲਜ ਖੋਲ੍ਹੇ ਗਏ। ਹੁਣ ਭਗਤ ਸਿੰਘ ਨੂੰ 10ਵੀਂ ਦੀ ਪੜ੍ਹਾਈ ਵਾਸਤੇ DAV ਸਕੂਲ ਲਾਹੌਰ ਪਾਇਆ ਗਿਆ। ਇੱਥੇ ਹੀ ਉਸਨੇ ਉੱਚ ਸਿੱਖਿਆ ਵੀ ਪ੍ਰਾਪਤ ਕੀਤੀ। ਭਗਤ ਸਿੰਘ ਜਦੋਂ DAV ਸਕੂਲ ਪੜ੍ਹਦਾ ਸੀ, ਉਸ ਲਾਹੌਰ ਵਿੱਚ ਹੀ ਰਹਿੰਦਾ ਸੀ, ਉੱਥੇ ਹੀ ਉਹਦਾ ਰਾਤ ਦਿਨ ਦਾ ਕੰਮ ਸੀ। ਉਹ ਕਾਫੀ ਦਿਨਾਂ ਬਾਅਦ ਉਹ ਆਉਂਦਾ ਸੀ ਆਪਣੇ ਸ਼ਹਿਰ 'ਚ। ਉਸ ਜ਼ਮਾਨੇ ਦੇ ਵਿੱਚ ਜਦੋਂ ਇਹਨਾਂ ਨੇ ਇਹ ਪੜ੍ਹਾਈ ਇੱਕ ਵਾਰੀ ਮੁਕੰਮਲ ਕਰ ਲਈ, ਹੋਲੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਸਨ,
ਇਹ ਕੋਈ 8-10-15 ਦੋਸਤ ਇਕੱਠੇ ਹੋਏ ਪਿਕਨਿਕ ਮਨਾਉਣ ਦੇ ਰੋਹ ਵਿੱਚ। ਇਹ ਲਾਹੌਰ ਰਾਵੀ ਦੇ ਕੰਢੇ ਇੱਕ ਬੜਾ ਵਧੀਆ ਪਾਰਕ ਹੁੰਦਾ ਸੀ, ਬਾਗ ਹੁੰਦਾ ਸੀ, ਉੱਥੇ ਪਹੁੰਚੇ। ਉੱਥੇ ਪਹੁੰਚ ਕੇ ਵਿਚਾਰਾਂ ਹੋਈਆਂ ਕਿ ਹੁਣ ਕੁਛ ਦਿਨਾਂ ਤੱਕ ਪੜ੍ਹਾਈ ਖਤਮ ਹੋ ਜਾਏਗੀ, ਆਪਾਂ ਆਪਦੇ ਪਿੰਡਾਂ 'ਚ ਚਲੇ ਜਾਣਾ ਹੈ, ਫਿਰ ਕਦੋਂ ਮੇਲ ਹੋਵੇਗਾ, ਕਿੱਥੇ ਹੋਵੇਗਾ, ਕੀ ਪਤਾ ਹੈ। ਅੱਜ ਦੀ ਖੁਸ਼ੀ ਮਨਾਈ ਜਾਵੇ। ਤਾਂ ਉਹਨਾਂ ਨੇ ਕਿਹਾ ਕਿ ਦੱਸੋ ਕੌਣ ਕੀ ਬਣਨਾ ਚਾਹੁੰਦੇ ਹੋ। ਇਹ ਵਿਚਾਰ ਉਸ ਵੇਲੇ ਦੇ ਸਕੂਲ ਦੇ ਆਗੂ ਭਗਵਤੀ ਚਰਨ ਨੇ ਕਹੇ ਕਿ ਤੁਸੀਂ ਆਪਦੇ ਵਿਚਾਰ ਦਿਓ, ਕੌਣ ਕੀ ਬਣਨਾ ਚਾਹੁੰਦਾ ਹੈ। ਭਗਵਤੀ ਚਰਨ ਦੇ ਕਹਿਣ 'ਤੇ ਸਾਰਿਆਂ ਨੇ, ਕਿਸੇ ਨੇ ਕਿਹਾ ਮੈਂ ਟੀਚਰ ਬਣਾਂਗਾ, ਕਿਸੇ ਨੇ ਕਿਹਾ ਕਿ ਮੈਂ ਲੇਖਾਕਾਰ ਕਲਰਕ ਬਣਾਂਗਾ, ਕਿਸੇ ਨੇ ਕੋਈ ਘਰ ਦਾ ਕੰਮ ਦੱਸਿਆ, ਕਿਸੇ ਨੇ ਆਪਣੇ ਆਪਣੇ ਸਾਰੇ ਵਿਚਾਰ ਦੱਸੇ। ਲੇਕਿਨ ਉੱਥੇ ਸ਼ਹੀਦ ਭਗਤ ਸਿੰਘ ਹੋਰਾਂ ਨੇ ਇਹ ਗੱਲ ਕਹੀ ਕਿ ਮਿੱਤਰੋ, ਇੰਨਾ ਘਰਦਿਆਂ ਦਾ ਖਰਚ ਕਰਕੇ, ਇੰਨੀ ਮੁਸ਼ਕਤ ਕਰਕੇ, ਇੰਨੀ ਪੜ੍ਹਾਈ ਕਰਕੇ ਆਪਾਂ ਇਹਨਾਂ ਗੋਰਿਆਂ 'ਤੇ ਨੌਕਰ ਹੀ ਲੱਗਣਾ ਸੀ, ਅਤੇ ਲੋੜ ਕੀ ਸੀ। ਇਸ ਲਈ ਫਿਰ ਕੀ ਕਰੀਏ, ਉਹਨੇ ਕਿਹਾ ਫਿਰ ਪਹਿਲੋਂ ਆਪਾਂ ਨੂੰ ਆਪਣਾ ਦੇਸ਼ ਆਜ਼ਾਦ ਕਰਾ ਲੈਣਾ ਚਾਹੀਦਾ ਹੈ। ਜਦੋਂ ਸਾਡਾ ਦੇਸ਼ ਆਜ਼ਾਦ ਹੋ ਜਾਏਗਾ, ਫਿਰ ਆਪਣੇ ਆਪਦੇ ਦੇਸ਼ ਵਿੱਚ ਖੋਰੇ ਅਸੀਂ ਅਫਸਰ ਲੱਗਾਂਗੇ, ਫਿਰ ਅਸੀਂ ਇਹਨਾਂ 'ਤੇ ਇਹ ਛੋਟੀਆਂ ਛੋਟੀਆਂ ਨੌਕਰੀਆਂ 'ਚ ਕਿਉਂ ਜਾਵਾਂਗੇ। ਸਾਰਿਆਂ ਨੇ ਸਹਿਮਤੀ ਪ੍ਰਗਟ ਕੀਤੀ। ਉੱਥੋਂ ਸਾਰੇ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ ਪਹੁੰਚ ਗਏ। ਉੱਥੇ ਮੱਥਾ ਟੇਕਿਆ, ਉੱਥੇ ਲੰਗਰ ਛਕਿਆ। ਉੱਥੇ ਸਾਰਿਆਂ ਨੇ ਇਹ ਪ੍ਰਣ ਕੀਤਾ ਕਿ ਜਿੰਨਾ ਚਿਰ ਅਸੀਂ ਆਪਦਾ ਦੇਸ਼ ਆਜ਼ਾਦ ਨਹੀਂ ਕਰਾ ਲੈਂਦੇ, ਉਨਾ ਚਿਰ ਅਸੀਂ ਕੋਈ ਵਿਆਹ ਸ਼ਾਦੀ ਨਹੀਂ ਕਰਾਵਾਂਗੇ। ਕਿਉਂਕਿ ਅਕਸਰ ਇਹ ਗੱਲ ਸੀ ਕਿ ਜਦੋਂ ਘਰ ਪਰਤਾਂਗੇ, ਜਵਾਨ ਬੱਚੇ ਸੀ, ਉਹਨਾਂ ਦੀਆਂ ਸ਼ਾਦੀਆਂ ਹੋ ਜਾਣੀਆਂ ਸੀ। ਲੇਕਿਨ ਉੱਥੇ ਉਹਨਾਂ ਨੇ ਇਹ ਪ੍ਰਣ ਕਰ ਲਿਆ। ਪੇਪਰ ਹੋਇਆ, ਪੇਪਰ ਦੇਣ ਤੋਂ ਬਾਅਦ ਅਗਲੇ ਦਿਨ ਇੱਕ ਮਨਿਆਦੀ ਸ਼ਹਿਰ 'ਚ ਘੁੰਮ ਰਹੀ ਸੀ ਕਿ ਕੱਲ੍ਹ ਨੂੰ ਸਾਈਮਨ ਕਮਿਸ਼ਨ ਲਾਹੌਰ ਪਹੁੰਚ ਰਿਹਾ ਹੈ ਅਤੇ ਲਾਲਾ ਲਾਜਪਤ ਰਾਏ ਅਤੇ ਬਾਬਾ ਖੜਗ ਸਿੰਘ ਦੀ ਅਗਵਾਈ ਵਿੱਚ ਸਾਈਮਨ ਕਮਿਸ਼ਨ ਦੇ ਸਾਹਮਣੇ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਮੁਜ਼ਾਹਰਾ ਕੀਤਾ ਜਾਏਗਾ ਅਤੇ ਉਸਨੂੰ ਕਿਹਾ ਜਾਏਗਾ ਕਿ ਤੂੰ ਵਾਪਸ ਜਾ, ਸਾਈਮਨ ਕਮਿਸ਼ਨ ਗੋ ਬੈਕ। ਇਹ ਮੁਜ਼ਾਹਰਾ ਬਿਲਕੁਲ ਸ਼ਾਂਤਮਈ ਹੋਏਗਾ ਅਤੇ ਹਰ ਵਿਅਕਤੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਇਸ ਮੁਜ਼ਾਹਰੇ ਵਿੱਚ ਸ਼ਾਮਲ ਹੋਣ ਲਈ ਇਸ ਸਮੇਂ ਲਾਹੌਰ ਦੇ ਪਲੇਟਫਾਰਮ 'ਤੇ ਇਕੱਤਰ ਹੋ ਜਾਣ। ਇਹਨਾਂ ਨੌਜਵਾਨਾਂ ਨੇ ਵੀ ਆਖਿਆ ਚਲੋ ਅਸੀਂ ਵੀ ਚਲਦੇ। ਇਹ ਸਵੇਰੇ ਉਸ ਮੁਜ਼ਾਹਰੇ 'ਚ ਸ਼ਾਮਲ ਹੋਣ ਲਈ ਉੱਥੇ ਪਹੁੰਚ ਗਏ ਕਿਉਂਕਿ ਲਾਇਬ੍ਰੇਰੀ ਵਿੱਚੋਂ ਰੋਜ਼ ਦੀਆਂ ਅਖਬਾਰਾਂ ਪੜ੍ਹਨ ਦੇ ਆਦੀ ਸਨ ਅਤੇ ਜਿਹੜਾ ਇਹਨਾਂ ਨੇ ਮੀਟਿੰਗ ਕੀਤੀ ਸੀ, ਜਿਹੜਾ ਇਹਨਾਂ ਨੇ ਪ੍ਰਣ ਕੀਤਾ ਸੀ, ਉਹਦੇ ਵਿੱਚ ਵੀ ਇਹ ਗੱਲ ਦੁਹਰਾਈ ਗਈ ਸੀ ਕਿ ਸਾਰਿਆਂ ਜਣਿਆਂ ਨੇ ਜਿੱਥੋਂ ਜਿੱਥੋਂ ਵੀ ਉਹਨੂੰ ਲਾਗਲੀ ਥਾਂ 'ਤੇ ਲਾਇਬ੍ਰੇਰੀ ਮਿਲ ਸਕੇ ਉੱਥੋਂ ਰੋਜ਼ ਦੀ ਅਖਬਾਰ ਜ਼ਰੂਰ ਪੜ੍ਹਨੀ ਹੈ ਤਾਂ ਕਿ ਸਾਨੂੰ ਦੇਸ਼ ਦੇ ਪੂਰੇ ਹਾਲਾਤ ਦਾ ਪਤਾ ਲੱਗਦਾ ਰਹੇ। ਇਹ ਉਹਨਾਂ ਨੇ ਅਜੇ 2 ਦਿਨ ਪਹਿਲਾਂ ਜਿਹੜਾ ਪ੍ਰਣ ਕੀਤਾ ਸੀ ਉਹਦੇ ਵਿੱਚ ਗੱਲ ਦੁਹਰਾਈ ਸੀ ਅਤੇ ਪਿੱਛੋਂ ਪੜ੍ਹਦੇ ਆ ਰਹੇ ਸਨ ਕਿ ਸਾਈਮਨ ਕਮਿਸ਼ਨ ਆਹ ਕਾਨੂੰਨ ਲੈ ਕੇ ਭਾਰਤ ਆ ਰਿਹਾ ਹੈ, ਉਹਦਾ ਲਖਨਊ ਦੇ ਵਿੱਚ, ਉਹਦਾ ਕਲਕੱਤੇ ਦੇ ਵਿੱਚ, ਉਹਦਾ ਦਿੱਲੀ ਦੇ ਵਿੱਚ ਅਤੇ ਲੁਧਿਆਣੇ ਦੇ ਵਿੱਚ ਵੀ ਉਹਨੂੰ ਗੋ ਬੈਕ ਕਹਿ ਕੇ ਉਹਦੇ ਵਿਰੋਧ ਵਿੱਚ ਜਲਸੇ ਕੀਤੇ ਗਏ ਨੇ। ਉਹ ਕਿਉਂਕਿ ਕੱਢ ਨੂੰ ਲਾਹੌਰ ਆ ਰਿਹਾ ਸੀ, ਇਸ ਕਰਕੇ ਅੱਜ ਵਾਪਸ ਜਾਣ ਦੀ ਬਜਾਏ ਇਹ ਰੁਕ ਗਏ ਅਤੇ ਇਹ ਕੱਲ੍ਹ ਨੂੰ ਉਸ
ਕੰਮ ਦੇ ਲਈ ਸ਼ਾਮਲ ਹੋਣ ਲਈ ਰਹਿ ਗਏ। ਅਗਲੇ ਦਿਨ ਜਦੋਂ ਪਲੇਟਫਾਰਮ 'ਤੇ ਪਹੁੰਚੇ ਕਾਫੀ ਵੱਡਾ ਇਕੱਠ ਸੀ। ਲਾਲਾ ਲਾਜਪਤ ਰਾਏ ਹੋਰਾਂ ਤਕਰੀਰ ਕੀਤੀ। ਸਾਰਿਆਂ ਨੂੰ ਉਹਨਾਂ ਨੇ ਹੱਥ ਜੋੜ ਕੇ ਕਿਹਾ ਕਿ ਕਿਸੇ ਨੇ ਵੀ ਕਿਸੇ ਉੱਤੇ ਹੱਥ ਨਹੀਂ ਚੱਕਣਾ, ਚਾਹੇ ਇਹ ਸਾਡੇ ਉੱਤੇ ਲਾਠੀਆਂ ਵੀ ਬਹਿਰਾ ਦੇਣ, ਸਾਡੇ 'ਤੇ ਗੋਲੀਆਂ ਵੀ ਚਲਾ ਦੇਣ, ਅਸੀਂ ਇਹਨਾਂ ਕੋ ਹੱਥ ਨਹੀਂ ਚੁੱਕਣਾ, ਕਿਉਂਕਿ ਆਪਾਂ ਸ਼ਾਂਤਮਈ ਸ਼ਾਂਤ ਰਹਿ ਕੇ ਸਾਈਮਨ ਕਮਿਸ਼ਨ ਵੋ ਬੈਕ ਕਹਿਣਾ ਹੈ, ਕਿਉਂਕਿ ਸਾਨੂੰ ਉੱਤੋਂ ਜੋ ਹਦਾਇਤਾਂ ਆਈਆਂ ਨੇ ਮਹਾਤਮਾ ਗਾਂਧੀ ਜੀ ਦੀਆਂ ਉਹਦੇ ਮੁਤਾਬਕ ਹੀ ਕੰਮ ਕਰਨਾ ਹੈ। ਇਹਨੇ ਨੂੰ ਦਿੱਲੀ ਤੋਂ ਆਈ ਗੱਡੀ ਰੁਕੀ। ਉਸ ਪੰਜਾਬ ਮੇਲ ਗੱਡੀ ਦੇ ਵਿੱਚੋਂ ਫਸਟ ਕਲਾਸ ਡੱਬੇ ਦੇ ਵਿੱਚ ਸਾਈਮਨ ਕਮਿਸ਼ਨ ਦੇ ਮੈਂਬਰ ਬੈਠੇ ਸਨ। ਇਹਨਾਂ ਨੇ ਜਾ ਕੇ ਉਸ ਡੱਬੇ ਦੇ ਬਾਰ ਬਾਰ ਕਾਲੀਆਂ ਝੰਡੀਆਂ ਵਿਖਾ ਕੇ ਸਾਈਮਨ ਕਮਿਸ਼ਨ ਗੋ ਬੈਕ, ਸਾਈਮਨ ਕਮਿਸ਼ਨ ਗੋ ਬੈਕ, ਸਾਈਮਨ ਕਮਿਸ਼ਨ ਯੇ ਦੇਸ਼ ਹਮਾਰਾ, ਸਾਈਮਨ ਕਮਿਸ਼ਨ ਯਹਾਂ ਕਿਆ ਤੁਮਾਰਾ, ਸਾਈਮਨ ਕਮਿਸ਼ਨ ਕੋਈ ਲਾਓ ਨਾ ਲਾਰਾ, ਸਾਈਮਨ ਕਮਿਸ਼ਨ ਗੋ ਬੈਕ, ਇਹ ਨਾਰੇ ਇਹਨਾਂ ਨੇ ਲਾ ਰਹੇ ਸਨ। ਰੇਲਵੇ ਪੁਲਿਸ ਦੇ ਅਫਸਰਾਂ ਨੇ ਇਹਨਾਂ ਨੂੰ ਪਿੱਛੇ ਹਟਾ ਕੇ ਫਸਟ ਕਲਾਸ ਡੱਬੇ 'ਚੋਂ ਕਮਿਸ਼ਨ ਦੇ ਕੁਛ ਮੈਂਬਰ ਜਿਹੜੇ ਆਏ ਉਹਨਾਂ ਨੂੰ ਕੱਢਿਆ ਅਤੇ ਲਿਆ ਕੇ, ਅਤੇ ਜਿਹੜਾ ਕਲਾਸ 1 ਸਟੇਸ਼ਨ ਦੇ ਉੱਤੇ ਬਣਿਆ ਹੋਇਆ ਵਿਸ਼ਰਾਮ ਘਰ ਸੀ ਅਫਸਰਾਂ ਦਾ, ਉਹਦੇ ਵਿੱਚ ਬਿਠਾ ਦਿੱਤਾ। ਇਹ ਉੱਥੋਂ ਨਾਅਰੇ ਮਾਰਦੇ ਮਾਰਦੇ ਉਸ ਦਫ਼ਤਰ ਦੇ ਬਾਹਰ ਆ ਗਏ। ਇੰਨੇ ਚਿਰ ਨੂੰ ਸਾਈਮਨ ਕਮਿਸ਼ਨ ਦੇ ਚੇਅਰਮੈਨ ਨੇ ਰੇਲਵੇ ਪੁਲਿਸ ਦੇ ਅਫਸਰ ਨੂੰ ਕਿਹਾ ਕਿ ਇੱਥੇ ਦੂਸਰੀ ਪੁਲਿਸ ਦਾ ਕੋਈ ਪ੍ਰਬੰਧ ਨਹੀਂ ਤਾਂ ਉਹਨਾਂ ਨੂੰ ਇਤਲਾਹ ਕਰੋ। ਡਿਪਟੀ ਕਮਿਸ਼ਨਰ ਲਾਹੌਰ ਨੇ ਪੁਲਿਸ ਕਪਤਾਨ ਲਾਹੌਰ ਨੂੰ ਇਤਲਾਹ ਕੀਤੀ। ਉਹ ਸਮੇਤ ਗੱਡੀਆਂ ਉੱਥੇ ਪਹੁੰਚਿਆ ਮੋਟਰਸਾਈਕਲਾਂ 'ਤੇ। ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਹਟਾਓ। ਮਿਸਟਰ ਕਿੰਗ ਉਹਨਾਂ ਨੂੰ ਬਾਹਰ ਆ ਕੇ ਇਹਨਾਂ ਨੂੰ ਕਿਹਾ ਕਿ ਤੁਸੀਂ ਚਲੇ ਜਾਓ, ਔਰ ਉਹ ਆਪਦੇ ਉਪ, ਕਿਉਂਕਿ ਉਹ ਮਿਸਟਰ ਕਿੰਗ ਜ਼ਿਲ੍ਹਾ ਪੁਲਿਸ ਕਪਤਾਨ ਸੀ ਅਤੇ ਉਹਦੇ ਨਾਲ ਉਹਦਾ ਸਹਾਇਕ ਪੁਲਿਸ ਕਪਤਾਨ ਮਿਸਟਰ ਸੈਂਡਰਸ ਸੀ। ਮਿਸਟਰ ਸੈਂਡਰਸ ਦੀ ਡਿਊਟੀ ਲਗਾ ਕੇ ਉਹ ਫਿਰ ਉਹਨਾਂ ਕੋਲ ਅੰਦਰ ਕਮਰੇ 'ਚ ਚਲਾ ਗਿਆ। ਸੈਂਡਰਸ ਨੇ ਕੁਛ ਚਿਰ ਉਹਨਾਂ ਨੂੰ ਸਮਝਾਇਆ, ਲੇਕਿਨ ਲਾਲਾ ਲਾਜਪਤ ਰਾਏ ਹੋਰਾਂ ਨੇ ਕਿਹਾ ਕਿ ਅਸੀਂ ਕੋਈ ਗੜਬੜ ਨਹੀਂ ਕਰਨੀ, ਸਾਨੂੰ ਤੁਸੀਂ ਕਮਿਸ਼ਨ ਦੇ ਮੈਂਬਰਾਂ ਨਾਲ ਮਿਲਾ ਦਿਓ। ਆਹ ਸਾਡੇ ਕੋਲ ਇੱਕ ਮੈਮੋਰੰਡਮ ਹੈ, ਇਹ ਅਸੀਂ ਉਹਨਾਂ ਨੂੰ ਦੇ ਕੇ 5 ਮਿੰਟ ਗੱਲਬਾਤ ਕਰਕੇ ਅਸੀਂ ਵਾਪਸ ਚਲੇ ਜਾਵਾਂਗੇ। ਉਹਨਾਂ ਨੇ ਜਾ ਕੇ ਅੰਦਰ ਗੱਲ ਕੀਤੀ, ਲੇਕਿਨ ਕਮਿਸ਼ਨ ਦੇ ਚੇਅਰਮੈਨ ਨੇ ਕਿਹਾ ਕਿ ਅਸੀਂ ਇਹਨਾਂ ਨਾਲ ਕੋਈ ਕਿਸੇ ਕਿਸਮ ਦੀ ਗੱਲ ਨਹੀਂ ਕਰਨੀ। ਉਹਨੇ ਆਣ ਕੇ ਬਾਹਰ ਕਹਿਤਾ ਕਿ ਤੁਹਾਡੇ ਨਾਲ ਕਮਿਸ਼ਨ ਦੇ ਚੇਅਰਮੈਨ ਨੇ ਕਿਹਾ ਮੈਂ ਕੋਈ ਗੱਲ ਨਹੀਂ ਕਰਨੀ। ਫਿਰ ਦੁਬਾਰਾ ਲਾਲਾ ਜੀ ਨੇ ਫਿਰ ਕਿਹਾ ਕਿ ਅਸੀਂ ਸਿਰਫ 5 ਬੰਦੇ ਅੰਦਰ ਆਵਾਂਗੇ ਅਤੇ ਅਸੀਂ 2 ਮਿੰਟ ਦੀ ਗੱਲ ਕਰਕੇ ਵਾਪਸ ਚਲੇ ਜਾਵਾਂਗੇ। ਪਰ ਉਹ ਇਹ ਵੀ ਨਾ ਮੰਨੇ। ਨਾ ਮੰਨਣ ਦੀ ਸੂਰਤ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਉਨ੍ਹਾਂ ਚਿਰ ਇੱਥੇ ਨਾਰੇ ਲਾਵਾਂਗੇ। ਜਦੋਂ ਨਾਰੇ ਲਾਉਂਦੇ ਰਹੇ, ਅੰਦਰੋਂ ਗੁੱਸੇ 'ਚ ਆਏ ਹੋਏ ਚੇਅਰਮੈਨ ਨੇ ਕਿਹਾ ਕਿ ਤੁਹਾਡੇ ਕੋਲ ਇਹ ਪ੍ਰਬੰਧ ਕੰਟਰੋਲ ਨਹੀਂ ਹੋਣਾ, ਮੈਂ ਤੁਹਾਡੀ ਕੰਪਲੇਂਟ ਕਰਾਂਗਾ। ਗੁੱਸੇ 'ਚ ਆਏ ਮਿਸਟਰ ਕਿੰਗ ਨੇ ਸਹਾਇਕ ਕਪਤਾਨ ਸੈਂਡਰਸ ਨੂੰ ਕਿਹਾ ਕਿ ਇਹਨਾਂ ਨੂੰ ਜਿਵੇਂ ਵੀ ਕਰਦਾ ਭਜਾਓ। ਨਾਲ ਦੀ ਨਾਲ ਚੇਅਰਮੈਨ ਬੋਲਿਆ ਕਿ ਇਹਨਾਂ ਨੂੰ ਡਾਂਗ ਫੇਰੋ, ਲਾਠੀ ਚਾਰਜ ਕਰੋ। ਬਸ ਅਫਸਰਾਂ ਦੀ ਕਹਿਣ ਦੀ ਦੇਰ ਸੀ। ਨਾਲ ਬੈਠੇ ਡਿਪਟੀ ਕਮਿਸ਼ਨਰ ਡਿਸਟ੍ਰਿਕਟ ਮੈਜਿਸਟਰੇਟ ਨੇ ਲਾਠੀ ਚਾਰਜ ਕਰਨ ਦੇ ਹੁਕਮ ਦੇ ਦਿੱਤੇ
ਉਹਨੇ ਬਾਹਰ ਨਿਕਲ ਕੇ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਲਾਠੀਆਂ ਮਾਰੋ ਅਤੇ ਭਜਾਓ ਡਾਂਗਾਂ ਇਹਨਾਂ ਨੇ ਡਾਂਗ ਫੇਰੋ ਇਹਨਾਂ ਨੂੰ ਪੰਜਾਬੀ 'ਚ ਉਹ ਅੰਨੇ ਵਾਹ ਉਹਨਾਂ ਉੱਤੇ ਡਾਂਗ ਫੇਰਨ ਲੱਗੇ ਲਾਲਾ ਲਾਜਪਤ ਰਾਏ ਅੱਗੇ ਵੱਧ ਕੇ ਅਗਵਾਈ ਕਰ ਰਹੇ ਸਨ ਉਹਨਾਂ ਨੇ ਅਗਾਂਹ ਵੱਧ ਕੇ ਗੱਲ ਕੀਤੀ ਔਰ ਉਹਨਾਂ ਦੇ ਉੱਤੇ ਬੜੀ ਬੁਰੀ ਤਰ੍ਹਾਂ ਡਾਂਗ ਚਲਾਈ ਗਈ ਕਿਉਂਕਿ ਆਗੂ ਲੀਡਰ ਤਾਂ ਉਹੀ ਸਨ ਇੰਨੀ ਕੁ ਲਾਠੀ ਉਹਨਾਂ 'ਤੇ ਵਰਾਈ ਗਈ ਕਿ ਉਹ ਤੰਗ ਆ ਕੇ ਲਾਠੀਆਂ ਦੀ ਮਾਰ ਤੋਂ ਡਿੱਗ ਪਏ ਅਤੇ ਬੇਹੋਸ਼ ਹੋ ਗਏ ਇੱਕਦਮ ਇਹਨਾਂ ਨੇ ਚੁੱਕਿਆ ਕੁਛ ਲਾਠੀਆਂ ਇਹਨਾਂ ਉੱਤੇ ਵੀ ਵਰੀਆਂ ਭਗਤ ਸਿੰਘ ਅਤੇ ਸਾਥੀਆਂ ਦੀ ਪਰ ਇਹਨਾਂ ਨੇ ਅੱਗੋਂ ਅੱਖ ਬਚਾ ਕੇ ਉਹਨਾਂ ਉੱਥੋਂ ਲਾਠੀਆਂ ਖੋਹੀਆਂ ਉਹਨਾਂ ਨੂੰ ਮਾਰੀਆਂ ਤਾਂ ਨਾ ਪਰ ਦੂਸਰਿਆਂ ਪੁਲਿਸ ਮੁਲਾਜ਼ਮਾਂ ਨੇ ਇਹਨਾਂ ਨੌਜਵਾਨਾਂ ਉੱਤੇ ਫਿਰ ਹੱਥ ਨਹੀਂ ਚੁੱਕਿਆ ਕਿ ਉਹਨਾਂ ਨੂੰ ਲੱਗ ਪਿਆ ਵੀ ਇਹ ਗੁੱਸੇ 'ਚ ਆ ਕੇ ਸਾਨੂੰ ਨਾ ਲੱਗ ਪੈਣ ਪਰ ਜਦੋਂ ਲਾਲਾ ਜੀ ਡਿੱਗੇ ਇੱਕਦਮ ਉਹਨਾਂ ਨੂੰ ਚੱਕਿਆ ਇਹਨਾਂ ਨੌਜਵਾਨਾਂ ਨੇ ਅਤੇ ਹਸਪਤਾਲ ਪਹੁੰਚਾਇਆ ਪਰ ਹਸਪਤਾਲ ਜਾ ਕੇ ਲਾਲਾ ਜੀ ਦੀ ਡੈਥ ਹੋ ਗਈ ਉਹਨਾਂ 'ਤੇ ਲਾਠੀਆਂ ਬਹੁਤ ਜ਼ਿਆਦਾ ਪੈ ਗਈਆਂ ਸਨ ਸਾਰਿਆਂ ਨੂੰ ਬੜਾ ਦੁੱਖ ਹੋਇਆ ਸ਼ਹਿਰ ਵਿੱਚ ਕਰਫਿਊ ਵੀ ਲੱਗਾ ਪੂਰੇ ਪੰਜਾਬ ਵਿੱਚ ਖਬਰ ਵੀ ਗਈ ਬਹੁਤ ਖੁਸ਼ ਹੋਇਆ ਪੂਰੇ ਹਿੰਦੁਸਤਾਨ 'ਚ ਖਬਰਾਂ ਗਈਆਂ ਕਿ ਲਾਲਾ ਲਾਜਪਤ ਰਾਏ ਲਾਠੀਆਂ ਦੀ ਮਾਰ ਨਾਲ ਸਹਿੰਦੇ ਹੋਏ ਇਸ ਦੁਨੀਆ ਤੋਂ ਰੁਖਸਤ ਹੋ ਗਏ ਇਹਨਾਂ ਨੂੰ ਬੜਾ ਦੁੱਖ ਹੋਇਆ ਇਹ ਜਦੋਂ ਵਾਪਸ ਪਰਤਣ ਲੱਗੇ ਤਾਂ ਇਹਨਾਂ ਨੇ ਇਕੱਠਿਆਂ ਹੋ ਕੇ ਸਲਾਹ ਬਣਾਈ ਕਿ ਇਸ ਤਰੀਕ ਨੂੰ ਫਿਰ ਆਪਾਂ ਸਾਰਿਆਂ ਨੇ ਇੱਕ ਵਾਰੀ ਆਉਣਾ ਹੈ ਜੇ ਕਿਸੇ ਨੇ ਹੋਰ ਵੀ ਅੱਗੇ ਪੜ੍ਹਾਈ ਕਰਨੀ ਹੋਵੇਗੀ ਉਹਦੀ ਐਡਮਿਸ਼ਨ ਵੀ ਹੋ ਜਾਏਗੀ ਅਤੇ ਇੱਕ ਮੀਟਿੰਗ ਆਪਾਂ ਉਦੋਂ ਵੀ ਕਰ ਲਵਾਂਗੇ ਇਹ ਕਹਿ ਕੇ ਸਾਰੇ ਮਿੱਤਰ ਆਪੋ ਆਪਣੇ ਘਰਾਂ ਨੂੰ ਪਰਤ ਗਏ ਇੱਕ ਦੋ ਦਿਨ ਬਾਅਦ ਪਰਿਵਾਰ ਵਿੱਚ ਭਗਤ ਸਿੰਘ ਦੇ ਪਰਿਵਾਰ ਵਿੱਚ ਇਕੱਠ ਹੋਣਾ ਸ਼ੁਰੂ ਹੋ ਗਿਆ ਕੋਈ ਰਿਸ਼ਤੇਦਾਰ ਪਹੁੰਚੇ ਭਗਤ ਸਿੰਘ ਨੇ ਆਪਣੀ ਮਾਂ ਨੂੰ ਪੁੱਛਿਆ ਵੀ ਇਹ ਕਿਉਂ ਆਏ ਨੇ ਉਹ ਕਹਿਣ ਲੱਗੀ ਐ ਮੇਰੇ ਬੇਟੇ ਇਹ ਤੇਰੀ ਮਾਸੀ ਹੈ ਇਹ ਤੇਰੇ ਵਾਸਤੇ ਕੋਈ ਰਿਸ਼ਤਾ ਵੇਖਿਆ ਇਹਨੇ ਕੁੜੀ 5 ਜਮਾਤਾਂ ਪੜ੍ਹੀ ਹੋਈ ਹੈ ਅਤੇ ਹੁਣ ਤੇਰੀ ਸ਼ਾਦੀ ਕਰੀਏ ਨਾ ਪੜ੍ਹਾਈ ਹੋ ਗਈ ਹੈ ਇਹ ਕਹਿੰਦਾ ਨਹੀਂ ਮਾਂ ਮੈਂ ਜੇ ਹੋਰ ਪੜ੍ਹਨਾ ਉਹਨੇ ਕਹਿੰਦਾ ਨਹੀਂ ਆਪਾਂ ਕੀ ਕਰਨਾ ਪੜ੍ਹ ਕੇ ਆਪਾਂ ਕੋਈ ਨੌਕਰੀਆਂ ਕਰਨੀਆਂ ਨੇ ਉਹਦਾ ਘਰ ਦਾ ਕੰਮ ਸੰਭਾਲੋ ਇਸ ਕਰਕੇ ਹੁਣ ਸ਼ਾਦੀ ਕਰਾਓ ਤੇਰੀ ਉਮਰ ਹੈ ਅਤੇ ਬਾਕੀ ਬੱਚੇ ਵੀ ਅਸੀਂ ਵੀ ਆਉਣੇ ਨੇ ਇਸ ਕਰਕੇ ਤੂੰ ਉਹਦੀ ਸ਼ਾਦੀ ਕਰ ਭਗਤ ਸਿੰਘ ਨੇ ਉਹਦੇ ਨਾਲ ਕਾਫੀ ਗੱਲਬਾਤ ਕੀਤੀ ਕਿਉਂਕਿ ਪੁੱਤਰਾਂ ਅਤੇ ਮਾਵਾਂ ਦਾ ਬੜਾ ਪਿਆਰ ਹੁੰਦਾ ਹੈ ਮਾਂ ਪੁੱਤਰ 'ਤੇ ਜ਼ਿਆਦਾ ਹੱਕ ਰੱਖਦੀ ਹੈ ਬਾਪ ਨੇ ਜੇ ਪੁੱਤਰ ਨੂੰ ਕੋਈ ਗੱਲ ਕਹਿਣੀ ਵੀ ਹੁੰਦੀ ਹੈ ਤਾਂ ਉਹ ਮਾਂ ਨੂੰ ਸੁਨੇਹਾ ਦਿੰਦਾ ਕਿ ਆਹ ਆਪਦੇ ਪੁੱਤਰ ਨੂੰ ਕਹਿ ਦੀ ਕਿ ਸਵੇਰੇ ਆਹ ਕੰਮ ਕਰ ਲਵੇ ਅਤੇ ਜੇ ਪੁੱਤਰ ਨੇ ਬਾਪੂ ਕੋਲੋਂ ਕੋਈ ਚੀਜ਼ ਲੈਣੀ ਹੈ ਤਾਂ ਉਹ ਵੀ ਮਾਂ ਨੂੰ ਕਹੇਗਾ ਕਿ ਮਾਂ ਬਾਪੂ ਨੂੰ ਕਹਿ ਕੇ ਮੈਨੂੰ ਆਹ ਲੈ ਦੇ ਇੱਕ ਮਾਂ ਇੱਕ ਪੁੱਲ ਦਾ ਕੰਮ ਕਰਦੀ ਮਾਂ ਨਾਲ ਉਸਨੇ ਕਾਫੀ ਗੱਲਾਂ ਕੀਤੀਆਂ ਕਿਉਂਕਿ ਉਹਨੇ ਕਿਹਾ ਕਿ ਮੈਂ ਅਜੇ ਸ਼ਾਦੀ ਨਹੀਂ ਕਰਾਉਣੀ ਮਾਂ ਅਤੇ ਵੱਡੀ ਭੈਣ ਅਮਰ ਕੌਰ ਨੇ ਸਲਾਹ ਕੀਤੀ ਵੀ ਇਹ ਉੱਥੇ ਪੜ੍ਹਦਾ ਸੀ ਕਿਤੇ ਉੱਥੇ ਕਿਸੇ ਨਾਲ ਕਿਤੇ ਆਪਦੀ ਮਰਜ਼ੀ ਨਾਲ ਤਾਂ ਨਹੀਂ ਕਰਾਉਣਾ ਚਾਹੁੰਦਾ ਮੈਂ ਤੇਰੇ ਬਾਪੂ ਨੂੰ ਉਦੋਂ ਹੀ ਕਹਿੰਦੀ ਸਾਂ ਕਿ ਕੀ ਲੋੜ ਪਈ ਹੈ ਸਾਨੂੰ ਮੁੰਡੇ ਨੂੰ ਬਾਹਰ ਭੇਜਣ ਦੀ ਲੈ ਉੱਥੋਂ ਜਾ ਕੇ ਉਹੀ ਗੱਲ ਹੋਈ ਉਹਨੂੰ ਉੱਥੋਂ ਦੇ ਜਾ ਕੇ ਖੋਲ੍ਹੇ ਕਿਹਦੇ ਨਾਲ ਕਰਾਉਣਾ ਚਾਹੁੰਦਾ ਉਹ ਕੌਣ ਹੈ ਕਿ ਜੀਏ ਕਿਵੇਂ ਆ ਇਸ ਕਰਕੇ ਕੀ ਤਾਂ ਹੋਰ ਆਪਾਂ ਨੂੰ ਚੱਕਰ ਪੈ ਗਿਆ ਭੈਣ ਅਮਰ ਕੌਰ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਉਹਨੇ ਕਿਹਾ ਵੀਰੇ ਸ਼ਾਦੀ ਕਰਨ ਦਾ ਹੱਕ ਮਾਂ ਬਾਪ ਨੂੰ ਹੁੰਦਾ ਹੈ ਇਹ ਮਾਂ ਬਾਪ ਨੇ ਕਰਨੀ ਹੁੰਦੀ ਹੈ ਤੂੰ ਅਸੀਂ ਮਨਮਰਜ਼ੀ ਦੀ ਗੱਲ ਨਾ ਕਰੋ ਜੇ ਤੂੰ ਮਨਮਰਜ਼ੀ ਦੀ ਇੱਥੇ ਸਾਨੂੰ ਦੱਸ ਅਸੀਂ ਵੇਖ ਲਾਂਗੇ ਜਦੋਂ ਲੰਮੀ ਚੌੜੀ ਬਹਿਸ ਹੋਈ ਤਾਂ ਉਹਨੇ ਕਿਹਾ ਮੈਂ ਆਜ਼ਾਦੀ ਨਾਲ ਵਿਆਹ ਕਰਾਉਣਾ ਹੈ ਉਹ ਗੱਲ ਆਸੇ ਉਸ 'ਚ ਟਲ ਗਈ ਆਖਿਰ ਬਾਪ ਅੰਦਰ ਆਇਆ ਉਹਨੇ ਆਣ ਕੇ ਦੋ ਟੁੱਕ ਗੱਲ ਕੀਤੀ ਉਹਨੇ ਕਿਹਾ ਭਗਤ ਮੇਰੀ ਬੜੀ ਵੱਡੀ ਸੌੜੀ ਕਬੀਲਦਾਰੀ ਹੈ ਅਜੀਤ ਸਿੰਘ ਅੰਦਰ ਹੈ
ਉਹ ਪਰਿਵਾਰ ਉਹ ਸਾਰਾ ਕੁਛ ਹੋਰ ਵੀ ਪਰਿਵਾਰ ਮੈਂ ਚਲਾਉਣਾ ਹੈ, ਇਸ ਕਰਕੇ ਇਹਦੇ 'ਚ ਬਾੜੀ ਨਾ ਨੁੱਕਰ ਨਾ ਕਰ ਅਤੇ ਨਾ ਤੇਰੀ ਚੱਲਣੀ ਹੈ, ਮੈਂ ਬਾਕੀ ਬੱਚਿਆਂ ਦੇ ਵਿਆਹ ਕਰਨ ਵਾਲੇ ਬਣਾ, ਇਸ ਕਰਕੇ ਇਹ ਤੂੰ ਮੰਨ ਲੈ। ਭਗਤ ਸਿੰਘ ਨੇ ਬਾਪੂ ਦੇ ਜਾਣ ਤੋਂ ਬਾਅਦ ਮਾਂ 'ਤੇ ਫੇਰ ਜ਼ੋਰ ਦਿੱਤਾ। ਆਖਿਰ ਇਹ ਫੈਸਲਾ ਹੋਇਆ ਕਿ ਹੋਲੀਆਂ ਚੱਲਦੀਆਂ ਪਈਆਂ ਨੇ, ਅਜੇ ਤੇ ਕੋਈ ਖੁਸ਼ੀ ਦੀ ਗੱਲ ਆਪਾਂ ਕਰ ਹੀ ਨਹੀਂ ਸਕਦੇ, ਇਸ ਕਰਕੇ ਹੋਲੀਆਂ ਭੁਗਤ ਲੈਣ ਦਿਓ ਫਿਰ ਵੇਖਦੇ। ਚਲੋ ਇੱਕ ਵਾਰੀ ਭਗਤ ਸਿੰਘ ਦੇ ਗਰ ਸਿਰ ਤੋਂ ਬਲਾ ਟਲ ਗਈ। ਉਹਨੂੰ ਇਹ ਦੱਸਣਾ ਨਾ ਪਿਆ ਕਿ ਮੈਂ ਪ੍ਰਣ ਕੀਤਾ ਹੋਇਆ ਕਿ ਘਰ 'ਚ ਹੋਰ ਨਾ ਕਲੇਸ਼ ਪੈ ਜਾਵੇ। ਉਹ ਅਜੇ ਕੋ ਮੌਕੇ ਦੀ ਭਾਲ ਵਿੱਚ ਸੀ ਵੀ ਕਦੋਂ ਦੱਸਣਾ ਮੈਂ। ਖੈਰ ਮੁੱਕਦੀ ਗੱਲ ਕਿ ਭਗਤ ਸਿੰਘ ਰੋਜ਼ ਕੁਛ ਕਿਲੋਮੀਟਰ ਦੂਰ ਲੈਲਪੁਰ ਲਾਇਬ੍ਰੇਰੀ 'ਚੋਂ ਅਖਬਾਰ ਪੜ੍ਹਨ ਜਾਂਦਾ ਸੀ। ਅੱਜ ਜਦੋਂ ਉਹ ਅਖਬਾਰ ਪੜ੍ਹਨ ਗਿਆ ਤਾਂ ਉਹਨੇ ਵੇਖਿਆ ਸਾਰਾ ਅਖਬਾਰ, ਇੱਕ ਅਖਬਾਰ ਦੇ ਵਿੱਚ ਇੱਕ ਔਰਤ ਵੱਲੋਂ ਲੇਖ ਸੀ, ਉਹ ਔਰਤ ਬੰਗਾਲ ਦੀ ਹੈ। ਉਸਨੇ ਇੱਕ ਲੇਖ ਲਿਖਿਆ ਸੀ ਕਿ ਲਾਲਾ ਲਾਜਪਤ ਰਾਏ ਨੇ ਕਮਾਲ ਕਰ ਦਿੱਤੀ, ਜਿਸਨੇ ਸਾਈਮਨ ਕਮਿਸ਼ਨ ਨੂੰ ਰੋਕਿਆ ਡਟ ਕੇ, ਭਾਵੇਂ ਉਸ ਨੂੰ ਸ਼ਹਾਦਤ ਦੇਣੀ ਪਈ। ਬੜੀ ਕਮਾਲ ਦੀ ਗੱਲ ਹੋਈ। ਉਹ ਦੇਸ਼ ਭਗਤ ਸਨ, ਉਹਨਾਂ ਨੇ ਦੇਸ਼ ਤੋਂ ਜਾਨ ਵਾਰ ਦਿੱਤੀ, ਪਰ ਸਾਈਮਨ ਕਮਿਸ਼ਨ ਨੂੰ ਉੱਥੋਂ ਇੱਕਦਮ ਮੁੜਨਾ ਪਿਆ ਅਤੇ ਕੁਛ ਸਮੇਂ ਲਈ ਸਾਈਮਨ ਕਮਿਸ਼ਨ ਨੇ ਕਮਿਸ਼ਨ ਦੇ ਉੱਤੇ ਰੋਕ ਲਾ ਦਿੱਤੀ ਹੈ। ਇਹ ਸਭ ਕੁਛ ਲਾਲਾ ਲਾਜਪਤ ਰਾਏ ਦੀ ਬਦੌਲਤ ਹੋਇਆ ਹੈ। ਪਰ ਮੈਨੂੰ ਅਫਸੋਸ ਹੈ ਕਿ ਜਿਹੜੀ ਦੁਨੀਆ ਦੀ ਬਹਾਦਰ ਕੌਮ ਹੈ ਪੰਜਾਬੀ, ਜੋ ਹਜ਼ਰਤ ਮੁਹੰਮਦ ਸਾਹਿਬ ਦੇ ਸੇਵਕ ਨੇ, ਜੋ ਗੁਰੂ ਗੋਬਿੰਦ ਸਿੰਘ ਦੇ ਸਿੱਖ ਨੇ, ਜੋ ਸ਼ਿਵਾ ਦੇ ਭਗਤ ਨੇ, ਇਹ ਏਡੇ ਵੱਡੇ ਬਲਵਾਨ ਲੋਕਾਂ ਕੋਲੋਂ ਲਾਲਾ ਲਾਜਪਤ ਰਾਏ ਦਾ ਬਦਲਾ ਤੱਕ ਨਹੀਂ ਲਿਆ ਗਿਆ। ਕਿਹੋ ਜਿਹੇ ਲੋਕ ਨੇ ਇਹ ਲੇਖ ਪੜ੍ਹ ਕੇ ਭਗਤ ਸਿੰਘ ਦੇ ਖੂਨ ਨੂੰ ਉਬਾਲ ਆ ਗਿਆ, ਨੌਜਵਾਨ ਦਾ ਚਿਹਰਾ ਭਖ ਉੱਠਿਆ ਕਿ ਇਹ ਕੀ ਗੱਲ ਹੋਈ। ਇੱਕ ਦਿਨ ਛੱਡ ਕੇ ਫਿਰ ਉਹਨਾਂ ਨੇ ਲਾਹੌਰ ਇਕੱਠੇ ਹੋਣਾ ਹੀ ਸੀ, ਉਹ ਅਗਲੇ ਦਿਨ ਲਾਹੌਰ ਨੂੰ ਚਲਿਆ ਗਿਆ। ਉੱਥੇ ਫਿਰ ਸਾਰੇ ਮਿੱਤਰ ਇਕੱਠੇ ਹੋਏ ਅਤੇ ਉਹ ਭਗਤ ਸਿੰਘ ਨੇ ਉਸੇ ਰਾਵੀ ਕੰਢੇ ਬੈਠੇ ਪਾਰਕ ਦੇ ਮੀਟਿੰਗ 'ਚ ਕਿਹਾ, ਉਹਨੇ ਕਿਹਾ ਜੀ ਆਪਾਂ ਨੂੰ ਬੜੀ ਵੱਡੀ ਵੰਗਾਰ ਹੋ ਗਈ, ਸਾਨੂੰ ਵੰਗਾਰਿਆ ਗਿਆ ਕਿ ਅਸੀਂ ਲਾਲਾ ਜੀ ਦਾ ਬਦਲਾ ਨਹੀਂ ਲੈ ਸਕੇ, ਇਸ ਲਈ ਇਹ ਸਾਡੇ ਵਾਸਤੇ ਬੜੀ ਬੇਨਮੋਸ਼ੀ ਦੀ ਗੱਲ ਬਣ ਗਈ ਹੈ, ਸਾਨੂੰ ਬਦਲਾ ਲੈਣਾ ਚਾਹੀਦਾ। ਮਿਸਟਰ ਕਿੰਗ ਨੇ ਲਾਲਾ ਜੀ ਨੂੰ ਮਾਰਨ ਦੇ, ਲਾਠੀਚਾਰਜ ਕਰਨ ਦੇ ਹੁਕਮ ਕੀਤੇ ਨੇ, ਇਸ ਕਰਕੇ ਉਸਨੂੰ ਮਾਰ ਕੇ ਇਹ ਬਦਲਾ ਲਿਆ ਜਾ ਸਕਦਾ ਹੈ। ਸਾਰਾ ਕੁਛ ਤੈਅ ਕਰ ਲਿਆ ਗਿਆ। ਭਗਤ ਸਿੰਘ ਨੇ ਕਿਹਾ ਕਿ ਮੈਂ ਆਪਣਾ ਨਾਮ ਪੇਸ਼ ਕਰਦਾ ਹਾਂ ਉਸ ਨੂੰ ਪੁਲਿਸ ਕਪਤਾਨ ਨੂੰ ਮਾਰਨ ਲਈ। ਉਹਦੇ ਨਾਲ ਰਾਜਗੁਰੂ ਨੇ ਆਖਿਆ ਮੈਂ ਤੇਰਾ ਸਾਥ ਦੇਵਾਂਗਾ। ਸੁਖਦੇਵ ਸਾਥ 'ਤੇ ਆ ਗਿਆ, ਚੰਦਰ ਸ਼ੇਖਰ ਸਾਥ ਵਿੱਚ ਆ ਗਿਆ, ਪੀ ਕੇ ਦੱਤ ਆ ਗਿਆ ਔਰ ਰਾਮ ਗੋਪਾਲ ਆ ਗਿਆ। ਹੁਣ ਇਹਨਾਂ ਨੇ ਸਾਰਿਆਂ ਨੇ ਮਿਸਟਰ ਕਿੰਗ ਨੂੰ ਅਜੇ ਵੇਖਿਆ ਨਹੀਂ ਸੀ। ਰਾਮ ਗੋਪਾਲ ਕਹਿੰਦਾ ਕਿ ਜਿੱਥੇ ਮੇਰਾ ਕਮਰਾ ਹੈ ਉੱਥੇ ਪੁਲਿਸ ਕਪਤਾਨ ਦਾ ਦਫ਼ਤਰ ਹੈ, ਮੈਂ ਮਿਸਟਰ ਕਿੰਗ ਨੂੰ ਚੰਗੀ ਤਰ੍ਹਾਂ ਪਛਾਣਦਾ ਹਾਂ, ਡਿਊਟੀਆਂ ਵੰਡ ਦਿੱਤੀਆਂ ਗਈਆਂ, ਹਥਿਆਰ ਪ੍ਰਬੰਧ ਕਰ ਲਏ।
राम गोपाल दी ड्यूटी लाती कि शनाखत वह दबेगा, एक लाल रंग का उन्होंने रुमाल दे दिता गया। जदों मिस्टर किंग निकलेगा वह रुमाल हिलावेगा तो भगत सिंह राजगुरु ये उसनों गोली मारनगे। इन्होंने जाके उत्थे जाके उहदी नाकाबंदी कर ली। मिस्टर किंग की थान ते मिस्टर सांडर्स वार आ गया। हुण इको जिहा कदकाठ सी, इको जिहा मोटरसाइकिल सी, सिर ते हैट पाया सी, इको ही वर्दी सी। जदों सांडर्स दफ्तर चों निकल के उहनां नूं टुरिया, राम गोपाल नूं भुलेखा लग गया। उहने लाल रुमाल हिला के इशारा कर दिता। लेकिन जदों सांडर्स राम गोपाल दे बराबर आया, उहने ध्यान नाल वेख्या, फिर उहने हथ हिलाया। भगत सिंह की नज़र पिया कि हुण हाथ होर तरह हिला रहा, पहले उन्हें रुमाल हिलाता। लेकिन राजगुरु कहिंदा कि नहीं, तैनू भुलेखा लगा होना है, उन्हें दुश्मन जाना नहीं चाहिए। उन्हें बराबर आउंदे ही सांडर्स नूं निशाना ला के सी एक च गोली मार दित्ती। सांडर्स डिग पिया। जदों दौड़ के उहदे कोल पहुंची तो ये इन्ने नूं राम गोपाल ने आख्या भी ये सांडर्स है। वह निकलिया नहीं क्योंकि कद घट इको जिहा सी, इस करके भुलेखा लग गया। राजगुरु कहिंदा कि सानू पछताउण दी कोई लोड़ नहीं, असल विच लाठी चारी ते इहने खड़ो के अपने ते कराया ना, मिस्टर किंग ने ते आर्डर कीते ने। जदों ये गल कही इहने अखां पट के वेख्या तानू, भगत सिंह ने गुस्से च आके दो गोलियां छाती 'च ठोक के इहनू खत्म कर दित्ता। इहने नू एक होर पुलिस अफसर मगर भजावे। उस पुलिस अफसर ने आख्या इन्हों भजदियां नू वेख के, उन्हें कहा भगत सिंह आ मैं तेनू पछाण लिया, तू किशन सिंह दा मुंडा है, ते तू रुक जा नहीं तो मैं तेनू तेरे पिंड पुलिस पार भेज के तेरे बाप ते तेरे सारे परिवार नू उत्थों बन के लियावांगा, ते चंगा ही तू मैनू अपन आत्म समर्पित मेरे कोल कर दे, नहीं तो तेरे नाल मैं बुरी करांगा। उन्हें कहा जे तू ही साडा पंजाबी भरा है, असी लाला लाजपत राय नू मारन दा बदला लिया है, ते तू मैं सानू जान दे। कहिंदा किवें जान देआं, तू साडे साहब नू मारिया, मैं सरकार दा मुलाजम हाँ, इस करके मैं बिल्कुल तेनू नहीं जान देंगा, अपने आप मैनू मेरे हवाले कर दे। भगत सिंह ने कहा तेरे हवाले कर देंगा, तेनू की प्राप्त हो जाएगा? कहता मैनू प्राप्त होगा मैं थानेदार बन जाऊंगा, मेरी तरक्की हो जाएगी, कि तू तो फड़िया ही जाना है अज दी ते कल, इस करके तू मैनू मेरे हवाले कर दे, अपने आप नू मेरे हवाले कर दे। जदों पिछे आ रहा सी भगत सिंह नूं लगा भी ये ना होवे कि पिछों गोली चला देवे, उन्हें दिमाग तो कम लिया और रुक गया। उन्हें कहा लै बई चल ठीक है तू जिवें कहना है। जदों वो बिल्कुल कोल आ गया ना, भगत सिंह ने ऐन निशाना रख के उहदी छाती 'च गोली मारती। थानेदारी लैंदा लैंदा वो अपने कप्तान दे मगर ही चला गया। इत्थों भज के ये भगत सिंह आपदे कमरे 'च गया। उत्थे इहदे कोल मिथे पलैन दे मुताबक एक डाकिए दा अड्रैस सी, पोस्टमैन दा, वो इन्हें गल च पाया पा के ते ए भगवती चरण दे घर पहुँच गया। गलियां दे विचों दी उत्थे जाके भगत सिंह ने शेप कीती। शेप करके भगत सिंह गोरा चिट्टा सोहना नौजवान सी, उत्थे इन्हें कोट सूट पाया, सिर ते हैट लिया, भगवती चरण दे 2 साल दे बच्चे नू कुछड़ चक्या। भगवती चरण दे घर वाले ने टैची चुकिया ते ये उहदे घरों टुर पए एक परिवार बन के, ताकि शक ना हो सके। जदों ये टुर पए ये बाहर आए, अगे आके मेन रोड ते आके एक तांगा खड़ा सी, वह तांगे ते बैठे, वह कहिंदे कि मैनू स्टेशन छड्या। ये वाकिया शाम 4 बजे वापरिया सी। उत्थे पहुँचद्या पहुँचद्या नू इन्हां नू 1 घंटा होर लग गया। 6:30 5 बजे के करीब ये
ਭਗਵਤੀ ਚਰਨ ਤੋਂ ਚੱਲ ਕੇ ਟਾਂਗੇ ਤੱਕ ਆ ਗਏ। ਟਾਂਗੇ ਉੱਤੇ ਬਹਿ ਕੇ ਇਹ ਤੁਰ ਪਏ। ਉਹਨੇ ਜਾ ਕੇ ਲਾਹੌਰ ਸਟੇਸ਼ਨ 'ਤੇ ਉਤਾਰ ਦਿੱਤਾ। ਲਾਹੌਰ ਸਟੇਸ਼ਨ 'ਤੇ ਜਾ ਕੇ ਇਹਨਾਂ ਨੇ ਆਮ ਸਵਾਰੀਆਂ ਦੀ ਤਰ੍ਹਾਂ ਟਿਕਟਾਂ ਲਈਆਂ ਦਿੱਲੀ ਦੀਆਂ। ਦਿੱਲੀ ਦੀ ਗੱਡੀ ਆਉਣ ਨੂੰ ਅਜੇ ਟਾਈਮ ਸੀ। ਉੱਥੇ ਚਾਹ ਲਈ, ਚਾਹ ਪੀਤੀ, ਬੱਚੇ ਨੂੰ ਬਿਸਕੁਟ ਖਿਲਾਏ। ਪੁਲਿਸ ਦਾ ਬੜਾ ਕਰੜਾ ਪਹਿਰਾ ਸੀ, ਬੜੀ ਧਿਆਨ ਨਾਲ ਪੁਲਿਸ ਵੇਖ ਰਹੀ ਸੀ ਕਿਉਂਕਿ ਕਾਤਲਾਂ ਨੂੰ ਲੱਭ ਰਹੀ ਸੀ। ਉਹਨਾਂ ਦੀ ਵਾਰੀ ਬੜੀ ਵੱਡੀ ਸਮੱਸਿਆ ਆਈ ਪਈ ਸੀ। ਪਰ ਜਦੋਂ ਗੱਡੀ ਆ ਗਈ, ਇਹ ਗੱਡੀ 'ਚ ਵੜ ਗਏ, ਵਿੱਚ ਬਹਿ ਗਏ, ਇਹ ਇੱਥੋਂ ਚੱਲੇ ਅਤੇ ਦਿੱਲੀ ਚਲੇ ਗਏ। ਦਿੱਲੀ ਜਾ ਕੇ ਭਗਵਤੀ ਚਰਨ ਦੇ ਘਰ ਵਾਲੀ ਨੂੰ ਉਹਦੇ ਅੱਗੋਂ ਭਰਾ ਲੈਣ ਆ ਗਿਆ, ਕਿਉਂਕਿ ਉਹ ਦਿੱਲੀ ਦੀ ਲੜਕੀ ਸੀ। ਉਹਦਾ ਨਾਂ ਦੁਰਗਾ ਬਾਈ ਸੀ। ਉਹਨੇ ਬੜਾ ਯੋਗਦਾਨ ਪਾਇਆ ਹੈ ਉਸ ਵੇਲੇ ਇਸ ਆਜ਼ਾਦੀ ਦੇ ਘੋਲ ਵਿੱਚ। ਦੁਰਗਾ ਬਾਈ ਨੇ ਮੁੰਡਿਆਂ ਦੇ ਨਾਲ ਮਰਦਾਂ ਦੇ ਵਿੱਚ ਮਰਦ ਬਣ ਕੇ ਬੜਾ ਵੱਡਾ ਯੋਗਦਾਨ, ਬੜੀ ਸੇਵਾ ਉਸ ਔਰਤ ਨੇ ਨਿਭਾਈ। ਉੱਥੋਂ ਉਹਦੇ ਉਹਨੂੰ ਭਰਾ ਲੈਣ ਆ ਗਏ। ਉਹ ਆਪਦੇ ਭਰਾਵਾਂ ਨਾਲ ਉਹਨਾਂ ਦੇ ਘਰ ਚਲੀ ਗਈ। ਭਗਤ ਸਿੰਘ ਉੱਥੋਂ ਉਤਰ ਕੇ ਅਤੇ ਝਾਂਸੀ ਦੀ ਟ੍ਰੇਨ ਦੀ ਟਿਕਟ ਲੈ ਕੇ ਝਾਂਸੀ ਦੇ ਡੱਬੇ 'ਚ ਬਹਿ ਗਿਆ। ਇੰਨੀ ਨੂੰ ਇੱਕ ਅਖਬਾਰਾਂ ਵਾਲਾ ਆਵਾਜ਼ਾਂ ਦੇ ਰਿਹਾ ਸੀ, ਕਿਉਂਕਿ ਇੱਥੋਂ ਰਾਤ ਗੱਡੀ ਚੱਲੀ। ਉਹਨੇ ਦਿਨ ਦੇ ਚੜ੍ਹਾਅ ਨੂੰ ਦਿੱਲੀ ਲਾ ਤਾ ਅਤੇ ਦਿੱਲੀ ਅਖਬਾਰਾਂ ਵੇਚ ਰਿਹਾ ਸੀ। ਉਹ ਸੁਰਖੀਆਂ ਨੂੰ ਬੋਲ ਬੋਲ ਕੇ ਸੁਣਾ ਰਿਹਾ ਸੀ ਕਿ ਪੰਜਾਬ ਦੇ ਲਾਹੌਰ ਵਿੱਚ ਇੱਕ ਸੀਨੀਅਰ ਉਪ ਪੁਲਿਸ ਕਪਤਾਨ ਦਾ ਕਤਲ ਹੋ ਗਿਆ, ਮਿਸਟਰ ਸਾਂਡਰਸ ਦਾ, ਅਤੇ ਲਾਹੌਰ ਵਿੱਚ ਲੱਗੇ ਹੋਏ ਇਸ਼ਤਿਹਾਰਾਂ ਤੋਂ ਇਹ ਪੜ੍ਹਿਆ ਗਿਆ ਹੈ ਕਿ ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈ ਲਿਆ ਗਿਆ, ਖੂਨ ਦਾ ਬਦਲਾ ਖੂਨ। ਉਹਨਾਂ ਨੇ ਉੱਥੇ ਲਿਖਿਆ ਕਿ ਅੰਗਰੇਜ਼ਾਂ ਨੂੰ ਕਿ ਜੇ ਹੁਣ ਸਾਡਾ ਇੱਕ ਮਾਰੋਗੇ ਤਾਂ ਇੱਕ ਦੇ ਬਦਲੇ ਅਸੀਂ ਤੁਹਾਡੇ ਪੰਜ ਮਾਰਾਂਗੇ, ਸਾਡਾ ਦੇਸ਼ ਛੱਡ ਕੇ ਇੱਥੋਂ ਚਲੇ ਜਾਓ, ਤੁਹਾਡਾ ਇਹਦੇ ਵਿੱਚ ਹੀ ਭਲਾ ਹੈ। ਉਹ ਇਸ ਤਰ੍ਹਾਂ ਦੀਆਂ ਆਵਾਜ਼ਾਂ ਦੇ ਰਹੀਆਂ ਸੀ। ਕਾਤਲ ਫਰਾਰ ਹੋਣ 'ਚ ਕਾਮਯਾਬ ਹੋ ਗਏ ਨੇ। ਇਹ ਅਖਬਾਰ ਲੈ ਕੇ ਇਹਨੇ ਪੜ੍ਹੀ, ਇਹਨੇ ਨੂੰ ਗੱਡੀ ਚੱਲ ਪਈ। ਗੱਡੀ ਨੇ ਜਾ ਕੇ ਝਾਂਸੀ ਲਾ ਤਾ। ਝਾਂਸੀ ਬਣੇ ਪ੍ਰੋਗਰਾਮ ਦੇ ਮੁਤਾਬਕ ਭਗਤ ਸਿੰਘ ਉੱਥੋਂ ਉਤਰਿਆ ਅਤੇ ਇੱਕ ਤਾਂਗੇ 'ਤੇ ਬੈਠਾ ਅਤੇ ਮਹਾਰਾਣੀ ਝਾਂਸੀ ਦੇ ਮਹਿਲ ਕੋਲ ਉਤਰ ਗਿਆ। ਉੱਥੋਂ ਉਤਰ ਕੇ ਜਦੋਂ ਉਹ ਮਹਿਲ ਦੇ ਅੰਦਰ ਨੂੰ ਵੜਿਆ, ਮਿਊਜ਼ੀਅਮ ਬਣਿਆ ਹੋਇਆ ਸੀ ਉਹਦੇ ਵਿੱਚ, ਮਹਿਲ ਦੇ ਅੰਦਰ ਨੂੰ ਵੜਿਆ, ਅੱਗੋਂ ਇੱਕ ਨੌਜਵਾਨ ਖੜੋਤਾ ਸੀ ਇਹਨੂੰ ਲੈਣ ਵਾਸਤੇ। ਉਹਨੂੰ ਇਹਨੂੰ ਨਾਲ ਲੈ ਕੇ ਉਹ ਉਸ ਕਿਲ੍ਹੇ ਦੀ ਇੱਕ ਨੁੱਕਰ ਦੇ ਵਿੱਚ ਲੈ ਗਿਆ ਜਿੱਥੇ ਹੋਰ ਵੀ 15-20 ਨੌਜਵਾਨ ਬੈਠੇ ਹੋਏ ਸਨ ਜ਼ਮੀਨ 'ਤੇ, ਅਤੇ ਇੱਕ ਕੁਰਸੀ ਦੇ ਉੱਤੇ ਇੱਕ ਨੌਜਵਾਨ ਬੈਠਾ ਸੀ ਜਿਹਨੇ ਸਿਰ 'ਤੇ ਹੈਟ ਲਾਇਆ ਸੀ। ਉਹ ਇੱਕ ਬਹੁਤ ਵੱਡਾ ਦੇਸ਼ ਭਗਤ ਸੀ, ਉਹ ਚੰਦਰ ਸ਼ੇਖਰ ਆਜ਼ਾਦ। ਉੱਥੇ ਸਾਰੀ ਵਾਰਤਾਲਾਪ ਦੀ ਫਿਰ ਦੁਬਾਰਾ ਗੱਲਬਾਤ ਹੋਈ, ਸਾਰੀ ਵਿਚਾਰ ਵਟਾਂਦਰੇ ਹੋਈ। ਬਾਕੀ ਦੇ ਜਿਹੜੇ ਰਾਜਗੁਰੂ, ਸੁਖਦੇਵ ਜਾਂ ਹੋਰ ਸਾਥੀ ਸੀ, ਉਹ ਵੀ ਕਿਸ ਤਰ੍ਹਾਂ ਦੇ ਪਲੈਨਾਂ ਦੇ ਮੁਤਾਬਕ ਉਹਨਾਂ ਨੇ ਵੀ ਉੱਥੇ ਪਹੁੰਚ ਜਾਣਾ ਸੀ। ਉਹ ਸ਼ਾਮ ਤੱਕ ਉਹ ਵੀ ਕੁਛ ਪਹੁੰਚ ਗਏ ਸੀ, ਕੁਛ ਪਹੁੰਚਣਾ ਸੀ। ਉੱਥੇ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਇਹ ਗੱਲ ਵਿਚਾਰੀ ਗਈ ਕਿ ਇਸ਼ਤਿਹਾਰ ਪੜ੍ਹਨ ਤੋਂ ਬਾਅਦ ਅੰਗਰੇਜ਼ਾਂ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਇੰਨੀ ਤਰੀਕ ਨੂੰ ਹੋਣ ਵਾਲੇ ਅਸੈਂਬਲੀ ਦੇ, ਪਾਰਲੀਮੈਂਟ ਦੇ ਅਜਲਾਸ ਦੇ ਵਿੱਚ ਇੱਕ ਪਬਲਿਕ ਸੇਫਟੀ ਬਿੱਲ ਲਿਆਂਦਾ ਜਾਏਗਾ, ਜਿਸ ਬਿੱਲ ਦੀਆਂ ਧਾਰਾਵਾਂ ਇਹ ਹੋਣਗੀਆਂ ਕਿ ਸਰਕਾਰ ਕਿਸੇ ਵੀ ਬੰਦੇ ਨੂੰ ਸ਼ੱਕ ਦੇ ਬੁਨਿਆਦ 'ਤੇ ਜਦੋਂ ਮਰਜ਼ੀ ਗ੍ਰਿਫਤਾਰ ਕਰ ਸਕਦੀ ਹੈ, ਜਦੋਂ ਮਰਜ਼ੀ ਜਿੱਥੇ ਮਰਜ਼ੀ ਲਿਜਾ ਸਕਦੀ ਹੈ, ਜੇ ਜਦੋਂ ਮਰਜ਼ੀ ਉਹਦਾ ਕਤਲ ਕਰ ਸਕਦੀ ਜੇ ਉਹਦੇ 'ਤੇ ਕੁਛ ਸ਼ੱਕ ਹੋਵੇ। ਉਹਦੇ ਉੱਤੇ ਇਸ ਤਰ੍ਹਾਂ ਦੇ ਹੋਣ ਦੇ ਬਾਵਜੂਦ ਉਹਦਾ ਕਿਤੇ ਮੁਕੱਦਮਾ ਦਰਜ ਨਹੀਂ ਹੋਏਗਾ ਅਤੇ ਕਿਤੇ ਮੁਕੱਦਮਾ ਸੁਣਿਆ ਨਹੀਂ ਜਾਏਗਾ, ਯਾਨੀ ਕੋਈ ਦਾਦ ਫਰਿਆਦ ਨਹੀਂ ਹੋਏਗੀ। ਇਹ ਸੁਣ ਕੇ ਤੜਫ ਉੱਠੇ ਸਾਰੇ ਨੌਜਵਾਨ। ਇੱਥੋਂ ਤੱਕ ਲਿਖਿਆ ਸੀ
कि कोई भी हुण आजादी दे कोई भाषण जां तकरीर भी नहीं करेगा, कोई इश्तिहार नहीं कढ़ेगा, कोई बोलेगा नहीं, कोई मनियादी नहीं करेगा, जो करेगा उहदे ते कानूनी कार्रवाई होएगी। ने कहा जी तो साडियां जबानां बंद कर दित्तियां गईआं ने। उत्थे फिर विचार होया कि ये कानून जे पास हो गया तो फिर भारत वास्ते आज़ाद होना सुपना खत्म हो जाएगा। इसलिए की किया जाए, सारे की राय लैन तो बाद ये पास किया गया कि एक कानून नू पास नहीं होने देना। गुस्से में आए चंद्रशेखर ने कुर्सी ते बैठे ने अपने टेबल ते जोर दी मुक्का मार के कहा कि कानून नहीं पास होने दिता जाएगा। फिर किवें रोकिया जाए, उन्हें कहा कि असैम्बली विच इस नू रोकिया जाएगा। इहदे लई रोकिया किवें जाएगा ते फिर रोकण दे लई की उपाय कीते गए, केड़े केड़े बंदे नियत कीते गए ते उन्होंने फिर अगे की कार्रवाई कीती, ये सारा कुछ आपां भाग नंबर 2 दे विच उचारांगे। एक वारी आपां एक ओके बहुत लंबा है, मैं पहले ही गुजारिश कीती सी कि 2 भागां दे विच इस नूं आपां बयान करांगे। एक भाग लगभग कंप्लीट हो चुका है, बाकी दा भाग आपां अगले ते भाग विच विचार करांगे। इसलिए एक भाग दी इत्थे समाप्ति है। आपां शहीदां दी गल कर रहे हैं ते शहीद भगत सिंह ने आप बहुत पढ़िया ते बहुत लिखिया ते ज़्यादातर उन्हें ये गीत गुनगुनाउंदा लोकां नूं सुणदा सी कि सरफरोशी की तमन्ना अब हमारे दिल में है। बल्कि जिस दिन उसनू फांसी लाया जाना सी उस दिन भी उसने गाया, जिस दिन उसनू फांसी लाउण लई लैके जा रहे सन उस दिन भी उन्हां तिन्नां जणिआं ने ये गीत गाया, सरफरोशी की तमन्ना अब हमारे दिल में है। वो किस तरह के लोग सन, किवें विचरे ते किवें सानू आज़ादी दवा गए, वो किसे धर्म दे किसे कौम दे किसे दायरे च नहीं आउंदी, सानू सब दे सांझे सन और उन्हां सारिआं दे लई कुरबानी कीती, भारत देश वास्ते कुरबानी कीती। मौजूद हाजरीन, मैं आप जी दा सेवक सिविल इंजीनियर सुखचैन सिंह लायलपुरी आप जी का अति धनवादी हाँ कि आप जी ने मेरी वीडियो नूं बहुत मान ते सत्कार दिता है ते मैनू इस काबल समझिया है ते मेरे ते मंग कीती है कि मैं कुछ होर महापुरशां दीआं वीडियो आप जी की सेवा विच पेश करां। मैं इस ते आप जी का सदा ऋणी रहांगा। आपां जिक्र कर रहे सां शहीद आजम सरदार भगत सिंह जी दा, जो एक युग पुरख सी जिन्हें आपदे जमाने दे विच पूरी दुनिया हिला के रखी। दुनिया दे विच राज करन वाले पूरी दुनिया दे शासक अंग्रेज सामराज दीआं जड़ां हिला दित्तियां, कमज़ोर कर दित्ते, भारत वासियों नूं लामबंद कीता और भारत विच नसण वाले नौजवानों विच एक नवी रूह फूकी जिसका सर सदका नौजवानों ने जदों गोरियां नूं अखां विखाइयां, जदों गोरियां नूं अगों मौत नज़र आउण लगी तां उन्होंने बड़ी छेती नाल इस देश नूं खाली करके भजन विच अपना भला समझिया। ये उस शेर दिल नौजवान दा वड्डा योगदान सी भारत नूं आज़ाद करन लई, अपना खून डोल के उन्हां तिन्नां वीरां ने फांसी दे रस्से चुम के इस भारत नूं आज़ादी दवाई सी। एक काम कदे कदे कोई करदा है ते इस तरह दे व्यक्ति कदे कदे दुनिया ते आउंदे ने। मेरे गुरु पिता ज्ञानी सोहन सिंह जी शीतल जी दी एक वार सी ढाडियां दी, भगत सूरमा ते दान करन वाला बार बार माता
पैदा करे कोई कोई। भगत सूरमा ते दान करन वाला बार बार माता पैदा करे कोई कोई। हर कोई अपनी पंड नू सांभदा है पंड किसे दी सीस ते तरे कोई कोई। ओए मौत अपनी ते मरदी कुल दुनिया खातर देश दी सूरमा मरे कोई कोई। बैंत दी ट्यून विच ए उन्हां दी बड़ी जोरदार वार होया करदी सी और ये सारी दी सारी एक एक अखर शहीद आजम सरदार भगत सिंह राजगुरु सुखदेव जी दे उपर पूरी टुकमी है कि इस तरह दे व्यक्ति कदे कदे दुनिया ते आउंदे ने। आओ आपां उन्हां दे जीवन ते विचार कर रहे सां, लड़ी जोड़न लई फिर उत्थे चलीए कि झांसी दे उस किले दे अंदर चंद्र शेखर आजाद जी दी प्रधानगी विच भारत नौजवान सभा दी मीटिंग हो रही है। उस मीटिंग दे विच ई एजेंडा सी कि पब्लिक सेफ्टी एक्ट जिहड़ा आ रहा है, पब्लिक सुरक्षा कानून जिहड़ा आ रहा है, ये असेंबली विच्चों पास करा के पूरे भारत वासियां उते एक जुल्म दा बिगल वज जाएगा ते फिर असी आजादी दा साह तक नहीं ले सकांगे, क्योंकि उस कानून दी धारावां ऐसियां ने जिन्हां दे विच ये अंकित है कि कोई स्टेज दे उते खलो के देश दी आजादी दी जां किसी किस्म दी सरकार विरोधी आवाज़ भी नहीं उठा सकेगा ते फिर किमें भावनावां निकलणगियां, किमें लोकां नूं लामबंद करांगे ते किमें इन्हां गोरियां नूं आपां अपने देश विच्चों बाहर कढ सकांगे। इस तों पहलां कि ये लोग ये कानून पास करके साडे उत्ते जुर्म आयत कर देन, सानूं ये कानून पास होण तों पहलां पहलां रोक लैणा चाहीदा है। ते रोकण दा इक्को ही तरीका, चंद्र शेखर ने कहा कि असी ये कानून असेंबली च पास ही नहीं होण देना। हुण पास नूं रोकण दा तरीका की होएगा? तरीका यही है कि ये सुती हुई सरकार, ये अन्नी ते बोली सरकार दे कन्ना तक आवाज़ पहुँचाउण दे लई जदों ये सेफ्टी बिल नूं पास करन दे लई पार्लीमेंट विच पेश कीता जाए, उस विच असेंबली दे विच सिंपल ते साधारण दो बंब सटे जाण जिन्हां दा खड़ाक तां होवे लेकिन उन्हां विच कोई मारू बरूद ना होवे जिहदे नाल किसी नूं माड़ा मोटा भी रंचक मात्र भी किसी नूं खरोच भी ना आवे। जिन्हां बंबां दे सुट्टन नाल हाल दे विच धुआं तां फैले लेकिन किसी दी जान नूं कोई खतरा ना होवे। असी ये बंब सट के इन्हां सुती पई सरकार नूं जगाउणा चाहुंदे आ, इन्हां दे बोलियां कन्नां ते कर ये आवाज़ पहुँचाउणा चाहुंदे आ कि हुण भारत जाग पिया है, हुण संभल जाओ तुसी। ते अपने देश वासियां नूं मीडिया राहीं दसना चाहुंदे आ कि हुण इन्हां दे जुल्म नूं रोकण दे लई इस तरह के तरीके अख्तियार करो, साडा साथ दिओ। ये थोड़ी गिनती च गोरे ने, इन्हां नूं कन्नों फड़ के समुंदरों पार करिए। इहदे वास्ते उन्हें कहा उठो किहड़ा सूरमा आपदी स्वय इच्छा दे नाल बंब सुट्टन दे लई अपना नाम पेश करेगा। छाल मार के उठिया शहीद आजम सरदार भगत सिंह। ये तो हो ही ना पंजाबियों की गल। भगत सिंह ने आख्या कि सब तो पहला इस शुभ कारज वास्ते दास भगत सिंह आपका नाम आप जी की नज़र पेश करता है। चंद्रशेखर आजाद ने कहा कि इहदा साथ देने वास्ते एक बंदा होर चाहिए। बी के दत्त उठाया, उन्हें कहा कि इहदा साथ मैं देंगा। ये बी के दत्त बंगाली मुंडा सी और
ਇਹ ਕਲਕੱਤੇ ਦਾ ਰਹਿਣ ਵਾਲਾ ਸੀ। ਇੱਥੇ ਮੈਂ ਇੱਕ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ, ਭਾਰਤ ਦੀ ਆਜ਼ਾਦੀ ਵਾਸਤੇ ਭਾਰਤ ਮਾਤਾ ਦੇ ਬੇੜੀਆਂ ਖੋਲ੍ਹਣ ਵਾਸਤੇ ਤੋੜਨ ਵਾਸਤੇ 75% ਕੁਰਬਾਨੀਆਂ ਕੀਤੀਆਂ ਨੇ ਪੰਜਾਬੀਆਂ ਨੇ, ਇਹ ਅੰਕੜੇ ਮੌਜੂਦ ਨੇ। 75% ਕੁਰਬਾਨੀਆਂ ਪੰਜਾਬੀਆਂ ਨੇ ਕੀਤੀਆਂ ਨੇ, 19% ਕੁਰਬਾਨੀਆਂ ਬੰਗਾਲੀਆਂ ਨੇ ਕੀਤੀਆਂ ਨੇ, ਅਤੇ ਬਾਕੀ ਦੀਆਂ 6% ਕੁਰਬਾਨੀਆਂ ਇਹ ਬਾਕੀ ਦੇ ਸਾਰੇ ਹਿੰਦੁਸਤਾਨ ਨੇ ਰਲ ਕੇ ਕੀਤੀਆਂ ਨੇ। ਇਸ ਕਰਕੇ 75% ਕੁਰਬਾਨੀਆਂ ਦਾ ਸਭ ਤੋਂ ਵੱਡਾ ਯੋਗਦਾਨ ਉਹ ਪੰਜਾਬੀਆਂ ਦਾ ਹੈ। ਨੰਬਰ 2 'ਤੇ ਆਉਂਦੇ ਨੇ ਬੰਗਾਲੀ, ਅਤੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦੀ ਬਦਕਿਸਮਤੀ ਦੇ ਨਾਲ ਵੰਡ ਹੋ ਗਈ, ਔਰ ਬੰਗਾਲੀਆਂ ਅਤੇ ਪੰਜਾਬੀਆਂ ਨੂੰ ਵੰਡਦਾ ਵੀ ਖਮਿਆਜ਼ਾ ਭੁਗਤਣਾ ਏਡਾ ਜ਼ਬਰਦਸਤ ਪਿਆ ਕਿ ਇਹ ਦੋਵੇਂ ਪਾਸੇ ਧਰਤੀਆਂ ਦੇ ਖੂਨ ਨਾਲ ਰੱਤ ਫਤ ਹੋ ਗਈਆਂ, ਲਾਲ ਹੋ ਗਈਆਂ। ਭਰਾਵਾਂ ਉੱਥੋਂ ਭਰਾਵਾਂ ਦੇ ਕਤਲ ਹੋਏ, ਹਿੰਦੂ ਸਿੱਖ ਅਤੇ ਮੁਸਲਮਾਨ ਹੈ ਤਾਂ ਭਰਾ ਹੀ ਸੀ ਨਾ। ਇਸ ਤਰ੍ਹਾਂ ਦੀ ਪੁੱਠੀ ਹਵਾ ਚੱਲੀ, ਇਸ ਤਰ੍ਹਾਂ ਦਾ ਕੁਦਰਤ ਦਾ ਭਾਣਾ ਆਇਆ, ਭਰਾਵਾਂ ਹੱਥੋਂ ਭਰਾਵਾਂ ਦੇ ਕਤਲ ਹੋਏ। ਇਹ ਖਮਿਆਜ਼ਾ ਵੀ ਸਭ ਤੋਂ ਵੱਡਾ ਆਜ਼ਾਦੀ ਦਾ ਇਨਾਮ ਪੰਜਾਬੀਆਂ ਅਤੇ ਬੰਗਾਲੀਆਂ ਨੂੰ ਉਹਦੇ ਪਿੰਡੇ 'ਤੇ ਹੰਡਾਉਣਾ ਪਿਆ। ਖੈਰ, ਮੈਂ ਆਪਣੇ ਮਜ਼ਮੂਨ 'ਤੇ ਆਵਾਂ। ਬੀ ਕੇ ਦੱਤ ਤਿਆਰ ਹੋਇਆ, ਇੱਥੇ ਰਾਜਗੁਰੂ ਨੇ ਖੜ੍ਹੇ ਹੋ ਕੇ ਪਹਿਲਾਂ ਆਪਣਾ ਨਾਮ ਦਿੱਤਾ ਹੈ, ਮੇਰਾ ਵੀ ਨਾਂ ਸ਼ਾਮਿਲ ਕੀਤਾ ਜਾਏ, ਪਰ ਚੰਦਰ ਸ਼ੇਖਰ ਨੇ ਕਿਹਾ ਨਹੀਂ, ਇਸਦੇ 'ਤੇ 2 ਹੀ ਬੰਦੇ ਚਾਹੀਦੇ ਨੇ। ਬੀ ਕੇ ਦੱਤ ਨੇ ਕਿਹਾ, ਪਜਿੰਦਰ ਸ਼ੇਖਰ ਨੇ ਆਖਿਆ ਕਿ ਇਹ ਅਸੈਂਬਲੀ ਦੇ ਅੰਦਰ ਜਾਣ ਲਈ, ਪਾਰਲੀਮੈਂਟ ਦੇ ਅੰਦਰ ਜਾਣ ਲਈ ਪਾਸ ਅਤੀ ਜ਼ਰੂਰੀ ਹੈ, ਲੇਕਿਨ ਪਾਸ ਕੇਵਲ ਅਤੇ ਕੇਵਲ ਕਿਸੇ ਮੈਂਬਰ ਪਾਰਲੀਮੈਂਟ ਦੁਆਰਾ ਹੀ ਬਣ ਸਕਦਾ ਹੈ। ਮੈਂਬਰ ਪਾਰਲੀਮੈਂਟ ਆਪਦੀ ਲੈਟਰ ਹੈੱਡ 'ਤੇ ਲਿਖ ਕੇ ਆਪਦੀ ਮੋਹਰ ਲਾ ਕੇ ਸਾਈਨ ਕਰੇ ਕਿ ਮੈਂ ਇਸ ਬੰਦੇ ਨੂੰ ਨਿੱਜੀ ਤੌਰ 'ਤੇ ਜਾਣਦਾ ਹਾਂ, ਇਹ ਕੋਈ ਵੀ ਘਟਨਾ ਹੋਵੇ ਤਾਂ ਮੈਂ ਇਹਦਾ ਜ਼ਿੰਮੇਵਾਰ ਹੋਵਾਂਗਾ, ਜੇ ਲੋੜ ਪਏ ਤਾਂ ਇਹਨੂੰ ਮੈਂ ਸਰਕਾਰ ਦੇ ਪੇਸ਼ ਕਰ ਸਕਦਾ ਹਾਂ। ਇਸ ਕਰਕੇ ਇਸ ਨੂੰ ਸੈਸ਼ਨ ਵੇਖਣ ਵਾਸਤੇ ਗੈਲਰੀ ਵਿੱਚ ਬੈਠਣ ਦੀ ਆਗਿਆ ਦਿੱਤੀ ਜਾਏ, ਇਹ ਜ਼ਰੂਰੀ ਹੈ। ਬੀ ਕੇ ਦੱਤ ਨੇ ਕਿਹਾ ਕਿ ਮੇਰੇ ਕੋਲ 2 ਪਾਰਲੀਮੈਂਟ ਮੇਰੇ ਬਹੁਤ ਨੇੜਦੇ ਨੇ, ਮੈਂ ਉਹਨਾਂ ਕੋਲੋਂ ਪਾਸ ਪ੍ਰਾਪਤ ਕਰ ਲਵਾਂਗਾ, ਇਹ ਮੇਰੀ ਜ਼ਿੰਮੇਵਾਰੀ ਹੈ। ਉਸ ਤੋਂ ਬਾਅਦ ਚੰਦਰ ਸ਼ੇਖਰ ਨੇ ਕਿਹਾ ਕਿ ਭਗਤ ਸਿੰਘ, ਸਾਡੀ ਇਸ ਭਾਰਤ ਨੌਜਵਾਨ ਮੂਵਮੈਂਟ ਦਾ ਮੋਢੀ ਆਗੂ ਹੈ, ਇਹਦੀ ਬਹੁਤ ਥਾਵਾਂ 'ਤੇ ਲੋੜ ਹੈ, ਇਹ ਨੌਜਵਾਨਾਂ ਉੱਤੇ ਬਹੁਤ ਅਸਰਦਾਰ ਹੈ, ਮੇਰੀ ਰਾਏ ਹੈ ਕਿ ਇਸ ਕੰਮ ਦੇ ਲਈ ਕੋਈ ਹੋਰ ਨੌਜਵਾਨ ਉੱਠੇ, ਜਿਹਦੇ ਕਰਕੇ ਭਗਤ ਸਿੰਘ ਦੀ ਬਜਾਏ ਉਸ ਨੂੰ ਭੇਜਿਆ ਜਾਏ। ਉੱਥੇ ਰਾਜਗੁਰੂ ਨੇ ਕਿਹਾ ਮੈਂ ਨਾਂ ਦੇ ਚੁੱਕਿਆ ਹਾਂ, ਸੁਖਦੇਵ ਨੇ ਨਾਮ ਦਿੱਤਾ, 1-2 ਹੋਰ ਬੰਦੇ ਸੀ ਉਹਨਾਂ ਨੇ ਆਪਣੇ ਆਪਣੇ ਨਾਂ ਲਿਖਾਏ, ਲੇਕਿਨ ਜਦੋਂ ਇਸ ਗੱਲ ਦਾ ਆਪਸ ਵਿੱਚ ਬਹਿਸ ਹੋਣ ਲੱਗੀ ਤਾਂ ਚੰਦਰ ਸ਼ੇਖਰ ਨੇ ਕਿਹਾ ਤੁਸੀਂ ਛੱਡੋ, ਮੈਂ ਹੀ ਜਾਵਾਂਗਾ। ਪਰ ਰਾਜਗੁਰੂ ਇਸ ਗੱਲ 'ਤੇ ਅੜਦਾ ਰਿਹਾ ਕਿ ਜੇ ਮੇਰਾ ਨਾਂ ਨਹੀਂ ਪਿਆ ਫਿਰ ਭਗਤ ਸਿੰਘ ਨੂੰ ਹੀ ਜਾਣਾ ਚਾਹੀਦਾ, ਨਾ ਕਿ ਚੰਦਰ ਸ਼ੇਖਰ ਜਾਏ। ਉਹ ਬਾਰ ਬਾਰ ਬਹਿਸ ਕਰਦਾ ਰਿਹਾ, ਲੇਕਿਨ ਪੂਰੇ ਮੀਟਿੰਗ ਦੇ ਵਿੱਚ ਇਹ ਪਾਸ ਹੋ ਗਿਆ ਕਿ ਭਗਤ ਸਿੰਘ ਨੂੰ ਨਹੀਂ ਭੇਜਿਆ ਜਾਣਾ ਚਾਹੀਦਾ। ਵਾਪਸ ਪਰਤੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਬੀ ਕੇ ਦੱਤ, ਇਹ 1 ਜਗ੍ਹਾ 'ਤੇ ਠਹਿਰੇ ਹੋਏ ਸਨ। ਜਦੋਂ ਰਾਤ ਪਈ, ਇਕੱਠੇ ਹੋਏ, ਉੱਥੇ ਫਿਰ ਗੱਲ ਛਿੜੀ ਤਾਂ ਰਾਜਗੁਰੂ ਨੇ ਬੜੇ ਜ਼ੋਰ ਨਾਲ ਫਿਰ ਵਕਾਲਤ ਕੀਤੀ ਕਿ ਭਗਤ ਸਿੰਘ,
ये बड़ा वड्डा काम है, ये बड़ा दलेराना काम है, ये केवल तू ही कर सकता है। मैं तेनू बार बार कहना कि इस काम दे विचो तू पिछे ना हट, तेनू इस विच वध चढ़ के अगे चल, ते तू एक काम आप कर। भगत सिंह ने कहा मैं ते कहा सी, पर प्रधान जी ने कहा तुहाडी लोड़ नहीं। फिर गल दोहराई, फिर दोहरा ली। एंड च गुस्से च आए राजगुरु ने भगत सिंह नूं ताना मारिया कि भगत मैनू कदी कहन लगदा भी तू इत्थे जान बुझ के केसल वट के आपदा नां विचों कढ़ना चाहुंदा है। भगत सिंह भड़क उठिया, उन्हें कहा सब तो पहला नाम मैं पेश कीता सी, तुहानूं इह इल्जाम लाउण तो पहला सोच लेना चाहीदा सी। राजगुरु ने कहा इल्जाम नहीं, ये सोचना तुहानूं पएगा कि यह किड्डा जुम्मेवारी का काम है। अगर असी रब ना करे इस काम चो फेल हो गए, अगर एक्ट पास हो गया तो फिर कख भी अपने हथ पले नहीं आएगा। इस करके मैनू तेरे ते बहुत कॉन्फिडेंस है कि जे तू जाएगा तो असी शोर शाट इस काम विच सफल होवांगे। इस करके कुछ भी हो जाए सवेर की मीटिंग दे विच आपां हर हालत तेरा नाम फिर पेश करना है। चंद्रशेखर आजाद फ्री भी चले जान पर तेरा जाना बहुत जरूरी है। सवेर चढ़ी, फिर मीटिंग हुई, मीटिंग दे विच फिर गल चली। फिर राजगुरु ने उठ के पूरा जोर लाया। उहदे जोर लाउण तो बाद भगत सिंह ने गल मन ली कि प्रधान जी चंद्रशेखर आजाद होरां नूं उन्होंने कहता कि प्रधान जी एक गल इन्हां दी ठीक है, मैं भी मनदा हाँ, तुसीं सानूं जाण दिओ, जे इहो जिहे शुभ काम दे विच मैं पिछे रह जावां ते फायदा की मेरा, जे एड्डा वड्डा काम मैं नहीं करना ते फिर मैं करना होर की है, मैं भी चाहवान हाँ, तुसीं मेरा नाम रहन दिओ, तुहाडा नाम कैंसल कर दिंदे आ। दोवां दी जिम्मेवारी पा दित्ती गई। बीके दत्त ਉਹ ਪਾਸ ਲੈਣ ਵਿੱਚ ਜੋ ਮਸਰੂਫ ਹੋ ਗਿਆ, ਬਿਜ਼ੀ ਹੋ ਗਿਆ। ਭਗਤ ਸਿੰਘ ਉੱਥੋਂ ਪੰਜਾਬ ਮੇਲ ਬਹਿ ਕੇ ਦਿੱਲੀ ਤੋਂ ਫਿਰੋਜ਼ਪੁਰ ਆਇਆ, ਝਾਂਸੀ ਤੋਂ ਦਿੱਲੀ, ਦਿੱਲੀ ਤੋਂ ਫਿਰੋਜ਼ਪੁਰ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਭਗਤ ਸਿੰਘ ਦਾ ਬੜਾ ਸੰਬੰਧ ਸੀ। ਡਿਸਟ੍ਰਿਕਟ ਫਿਰੋਜ਼ਪੁਰ ਪੰਜਾਬ ਉਹਦੇ 'ਚ ਬੜਾ ਸੰਬੰਧ ਵੀ ਸੀ। ਉੱਥੇ ਇਹਦੇ ਬਹੁਤ ਸਾਰੇ ਐਸੇ ਮਿੱਤਰ ਸਨ ਜਿਨ੍ਹਾਂ ਨਾਲ ਰਲ ਕੇ ਭਗਤ ਸਿੰਘ ਨੇ ਬੰਬ ਬਣਾਉਣੇ ਸ਼ੁਰੂ ਕੀਤੇ ਸੀ। ਉੱਥੇ ਕੁਛ ਐਸੇ ਉਹਦੇ ਦੋਸਤ ਸਨ, ਹੰਸਰਾਜ ਹਾਂਡਾ, ਕੁਛ ਇਸ ਤਰ੍ਹਾਂ ਦੇ ਹੋਰ ਦੋਸਤ ਸਨ ਜਿਨ੍ਹਾਂ ਦੇ ਫਾਰਮ ਹਾਊਸ 'ਤੇ ਅਕਸਰ ਬੰਬ ਬਣਾਉਣ ਦੀ ਪ੍ਰੈਕਟਿਸ ਵੀ ਕਰਦੇ ਰਹੇ ਅਤੇ ਉੱਥੇ ਕੁਛ ਬੰਬ ਬਣਾ ਕੇ ਰੱਖਦੇ ਵੀ ਸਨ। ਔਰ ਬਾਅਦ ਵਿੱਚ ਉਹ ਹੰਸਰਾਜ ਹਾਂਡਾ ਹੱਥ ਵਿੱਚ ਬੰਬ ਫਟ ਜਾਣ ਨਾਲ ਸ਼ਹੀਦ ਵੀ ਹੋਇਆ ਸੀ। ਇਹ ਫਿਰੋਜ਼ਪੁਰ ਦਾ ਮੁੰਡਾ ਸੀ। ਫਿਰੋਜ਼ਪੁਰ ਦੇ ਵਿੱਚ ਇੱਕ ਇਹਨਾਂ ਮੁੰਡਿਆਂ ਨੇ ਰਲ ਕੇ ਇੱਕ ਘਰ ਵੀ ਲਿਆ ਹੋਇਆ ਸੀ, ਉਹ ਤੂੜੀ ਬਾਜ਼ਾਰ ਦੇ ਵਿੱਚ ਅੱਜ ਵੀ ਮੌਜੂਦ ਹੈ। ਅਸੀਂ ਉਹਦੇ 'ਤੇ ਜ਼ੋਰ ਲਾ ਰਹੇ ਹਾਂ। ਉਸ ਘਰ ਦਾ ਨਾਂ ਰੱਖਿਆ ਹੋਇਆ ਸੀ ਸ਼ਹੀਦ ਭਗਤ ਸਿੰਘ ਦੇ ਸਾਥੀਆਂ ਦੀ ਲੋਕਣਗਾ। ਅੱਜ ਵੀ ਉਸ ਘਰ ਦੇ ਉੱਤੇ ਲਿਖਿਆ ਪਿਆ ਹੈ, ਅੱਜ ਵੀ ਉਹਨਾਂ ਫਿਰੋਜ਼ਪੁਰੀਆਂ ਨੇ ਲਿਖਿਆ ਕਿ ਸ਼ਹੀਦ ਭਗਤ ਸਿੰਘ ਦੀ ਲੋਕਣਗਾ। ਇਹ ਉਹ ਘਰ ਸੀ ਜਿਹਦੇ 2-3 ਮੰਜ਼ਿਲਾ ਚੁਬਾਰੇ ਨੇ, ਉਹਨਾਂ ਦੇ ਵਿੱਚ ਇਹ ਠਹਿਰਦੇ ਸੀ ਅਤੇ ਉੱਥੇ ਅਕਸਰ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਸੀ। ਇਹ ਜਦੋਂ ਫਿਰੋਜ਼ਪੁਰ ਆਇਆ, ਇਹਨੇ ਆ ਕੇ ਉੱਥੋਂ ਦੇ ਬੰਬਾਂ ਦੀ ਥਿਊਰੀ ਲਈ, ਉੱਥੋਂ ਦਾ ਮਟੀਰੀਅਲ ਲਿਆ, ਇਹ ਫਿਰ ਵਾਪਸ ਪਰਤਿਆ। ਉੱਥੇ ਜਾ ਕੇ ਫਿਰ ਉਹ ਬੜੇ ਹਲਕੇ ਮਿਆਰ ਦੇ ਬੰਬ ਤਿਆਰ ਕੀਤੇ ਗਏ। ਉਹ ਬੰਬ ਲੈ ਕੇ ਇਹਨਾਂ ਨੇ ਅਸੈਂਬਲੀ 'ਚ ਪਹੁੰਚਣਾ ਸੀ। ਫਿਰੋਜ਼ਪੁਰ ਦੇ ਵਿੱਚ ਕਈ ਵਾਰੀ ਭਗਤ ਸਿੰਘ, ਕਿਉਂਕਿ ਭਗਤ ਸਿੰਘ ਦੇ ਪਰਿਵਾਰ ਉੱਤੇ ਬੜਾ ਕਰੜਾ ਪਹਿਰਾ ਸੀ, ਲੈਲਪੁਰ ਸ਼ਹਿਰ ਵਿੱਚ ਜੜ੍ਹਾਂ ਵਾਲੇ ਵਿੱਚ ਅਤੇ ਉਹ ਪਿੰਡ ਬੰਗੇ ਦੇ ਆਲੇ ਦੁਆਲੇ ਪੁਲਿਸ ਦੇ ਐਡੇ ਸਖਤ ਪਹਿਰੇ ਸੀ ਕਿ ਭਗਤ ਸਿੰਘ ਦਾ ਪਤਾ ਲਾਓ ਕਿੱਥੇ ਹੈ, ਕਿਉਂਕਿ ਇਹ ਗੱਲ ਆਮ ਹੋ ਗਈ ਸੀ ਕਿ ਭਗਤ ਸਿੰਘ ਬਾਗੀ ਹੋ ਗਿਆ। ਭਗਤ ਸਿੰਘ ਦੇ ਬਾਪ ਸਰਦਾਰ ਕਿਸ਼ਨ ਸਿੰਘ ਨੂੰ ਬਾਰ ਬਾਰ ਠਾਣਿਆਂ 'ਚ ਸੱਦ ਸੱਦ ਕੇ ਖੱਜਲ ਖੁਆਰ ਕੀਤਾ ਜਾਂਦਾ ਸੀ। ਉਹਨੂੰ
ਬੇਇੱਜ਼ਤ ਕੀਤਾ ਜਾਂਦਾ ਸੀ। ਪਰ ਉਹ ਦੱਸਦਾ ਸੀ ਕਿ ਮੈਨੂੰ ਵੀ ਭਗਤ ਸਿੰਘ ਦਾ ਕੋਈ ਪਤਾ ਨਹੀਂ, ਔਰ ਅਸਲ ਵਿੱਚ ਉਹਨੂੰ ਪਤਾ ਵੀ ਨਹੀਂ ਸੀ। ਭਗਤ ਸਿੰਘ ਆਪਣੀ ਮਾਤਾ ਵਿਦਿਆਵਤੀ ਅਤੇ ਆਪਦੀ ਭੈਣ ਅਮਰ ਕੌਰ ਨੂੰ, ਜਿਹਨੂੰ ਬੀਬੀ ਅਮਰ ਉਹ ਕਿਹਾ ਜਾਂਦਾ ਹੈ, ਅਮਰਜੀਤ ਕੌਰ ਉਹਦਾ ਨਾਂ ਸੀ, ਉਹਨਾਂ ਨੂੰ ਗਾਏ ਬਗਾਏ ਟਾਈਮ ਦੇ ਕੇ ਫਿਰੋਜ਼ਪੁਰ ਦੀ ਕਿਸੇ ਨਾ ਕਿਸੇ ਥਾਂ ਉੱਤੇ ਮਿਲਿਆ ਕਰਦਾ ਸੀ। ਇੱਥੇ ਕਦੀ ਕਦੀ ਆਪਣੇ ਬਾਪ ਨਾਲ ਮੇਲ ਹੁੰਦਾ ਸੀ। ਅਤੇ ਜਦੋਂ ਮਾਂ ਨੇ ਅਤੇ ਭੈਣ ਨੇ ਮਿਲਣਾ, ਅਤੇ ਵਾਰ ਵਾਰ ਜਵਾਨ ਪੁੱਤਰ ਦੇ ਲਈ ਮਾਂ ਦੀ ਇੱਕੋ ਹੀ ਦਿਲ ਦੀ ਤੜਫ ਹੁੰਦੀ ਹੈ ਨਾ, ਉਹਦਾ ਵਿਆਹ ਕਰਨਾ। ਅਤੇ ਉਹਨੇ ਆਖਣਾ, ਵੇ ਭਗਤ ਹੁਣ ਮੁੜਿਆ ਤੂੰ, ਛੇਤੀ ਆ ਘਰ, ਕਾਕਾ ਤੇਰਾ ਵਿਆਹ ਕਰੀਏ। ਤੇਰੀ ਦਾਦੀ ਤੇਰੇ ਵਿਆਹ ਨੂੰ ਤਰਸਦੀ ਤੁਰ ਗਈ, ਉਹ ਮੈਨੂੰ ਆਪਦੇ ਬਹੁਤ ਸਾਰੇ ਗਹਿਣੇ ਦੇ ਕੇ ਗਈ। ਉਹ ਕਹਿੰਦੀ ਸੀ ਕਿ ਮੇਰੇ ਭਗਤ ਨੂੰ ਸੋਨੇ ਦਾ ਸਿਹਰਾ ਬਣਵਾ ਕੇ ਲਾਈ ਮੇਰੇ ਗਹਿਣਿਆਂ ਦਾ, ਅਤੇ ਆਹ ਬਾਕੀ ਦੇ ਗਹਿਣੇ ਉਹਦੀ ਬਹੂ ਨੂੰ ਮੇਰੇ ਵੱਲੋਂ, ਉਹਦੀ ਵਹੁਟੀ ਨੂੰ ਤੂੰ ਪਾਉਣੇ ਨੇ, ਇਹ ਮੇਰੇ ਵੱਲੋਂ ਉਹਦਾ ਤੋਹਫ਼ਾ ਹੈ, ਇਹ ਕਿਸੇ ਹੋਰ 'ਤੇ ਨਾ ਵਰਤੀ। ਅਤੇ ਉਹਨੇ ਆਪਦੇ ਸਿਰ ਦਾ ਹਾਰ, ਸਿਰ ਦੇ ਕੁੱਕ ਗਹਿਣਾ ਹੁੰਦਾ ਸੀ, ਉਹਨੂੰ ਚੰਦ ਕਹਿੰਦੇ ਸੀ, ਉਹ ਸਾਰੇ ਸਿਰ ਦੇ ਉੱਤੇ ਇੱਕ ਜਾਲ ਮੜਿਆ ਹੁੰਦਾ ਸੀ ਅਤੇ ਅਗਲੇ ਪਾਸੇ ਚੰਦ ਬਣਿਆ ਹੁੰਦਾ ਸੀ। ਉਹ ਗਹਿਣਾ ਅੱਜ ਕੱਲ੍ਹ ਮੇਰੇ ਖਿਆਲ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਹੋਏਗਾ। ਉਹਦੇ 'ਤੇ ਬਹੁਤ ਸਾਰਾ ਸੋਨਾ ਖਰਚ ਹੁੰਦਾ ਸੀ। ਉਹ ਚੰਦ ਕਹਿ ਕੇ ਗਈ ਸੀ ਬੀਬੀ ਕਿ ਇਹਦੇ ਨਾਲ ਮੇਰੇ ਭਗਤ ਦਾ ਸਿਹਰਾ ਬਣਵਾ ਲਈ। ਉਹਨਾਂ ਜ਼ਮਾਨਿਆਂ ਦੇ ਵਿੱਚ ਸਿਹਰੇ ਦੀਆਂ ਜਿਹੜੀਆਂ ਅਗਲੀਆਂ ਲੜੀਆਂ ਹੁੰਦੀਆਂ ਸੀ ਨਾ, ਤਾਰਾਂ, ਉਹ ਤਿੱਲੇ ਦੀਆਂ ਵੀ ਬਣਦੀਆਂ ਸੀ ਅਤੇ ਸੋਨੇ ਦੀਆਂ ਵੀ ਬਣ ਜਾਂਦੀਆਂ ਸੀ। ਅਤੇ ਮੇਰੇ ਭਗਤ ਨੂੰ ਇਹ ਸੋਨੇ ਦਾ ਸਿਹਰਾ ਬਣਵਾ ਕੇ ਲਾ ਦੀ, ਅਤੇ ਆਹ ਉਹਦੀ ਬਹੂ ਨੂੰ, ਉਹਦੀ ਘਰਵਾਲੀ ਨੂੰ ਉਹਦੇ ਗਹਿਣੇ ਪਾ ਦੇ। ਇਹ ਤੇਰੀ ਦਾਦੀ ਕਹਿੰਦੀ ਟੁਰ ਗਈ, ਤੂੰ ਹੁਣ ਵਾਪਸ ਪਰਤ, ਮੈਂ ਤੇਰੀ ਸ਼ਾਦੀ ਕਰਨੀ ਹੈ, ਮੈਂ ਤੇਰਾ ਵਿਆਹ ਵੇਖਣਾ ਚਾਹੁੰਦੀ ਹਾਂ। ਭੈਣ ਅਮਰ ਕੌਰ ਨੇ ਕਹਿਣਾ, ਵੱਡੀ ਭੈਣ ਸੀ, ਵੀਰੇ ਤੂੰ ਮੁੜ ਤੇਰੇ ਵਿਆਹ ਰੱਖੀਏ, ਮੈਂ ਜਿੱਦਣ ਤੇਰਾ ਵਿਆਹ ਰੱਖਣਾ ਮੈਂ ਸਾਰੀ ਸਾਰੀ ਰਾਤ ਘੋੜੀਆਂ ਗਾਉਣੀਆਂ ਨੇ। ਇਹਦੀਆਂ ਗੱਲਾਂ ਕਰਕੇ ਮਨ ਪਰਛਾਵੇ ਕਰਨੇ, ਭਗਤ ਸਿੰਘ ਦਾ ਮੁਲਾਕਾਤ ਹੋਣੀ, ਇਹ ਸਾਰੇ ਕੰਮ ਫਿਰੋਜ਼ਪੁਰ 'ਚ ਹੁੰਦੇ ਸਨ। ਹੁਣ ਫਿਰੋਜ਼ਪੁਰ ਤੋਂ ਕੁਛ ਸਿੱਖ ਕੇ, ਕੁਛ ਮਟੀਰੀਅਲ ਲੈ ਕੇ ਭਗਤ ਸਿੰਘ ਵਾਪਸ ਪਰਤਿਆ। ਇੱਕ ਦੋ ਦਿਨ ਲੱਗ ਗਏ, ਇਹ ਵੀ ਵਾਪਸ ਪਰਤ ਗਿਆ, ਅਤੇ ਬੀ ਕੇ ਦੱਤ ਵੀ ਪਾਸ ਲੈਣ ਵਿੱਚ ਕਾਮਯਾਬ ਹੋ ਗਿਆ। ਹੁਣ ਸਮਾਂ ਆ ਗਿਆ ਜਿਸ ਦਿਨ ਅਸੈਂਬਲੀ ਦਾ ਅਜਲਾਸ ਸੀ। ਇਹ ਦੋਵੇਂ ਜਣੇ ਬੜੇ ਕੀਮਤੀ ਕੱਪੜੇ ਪਾ ਕੇ ਉਸ ਵਿੱਚ ਸ਼ਾਮਿਲ ਹੋਏ। ਇਹਨਾਂ ਨੇ ਆਪਣਾ ਪਾਸ ਵਿਖਾਇਆ, ਪਾਸ ਦੇ ਉੱਤੇ ਲੈਟਰ 'ਚ ਲਿਖਿਆ ਹੋਇਆ ਸੀ ਕਿ ਇਹ ਬੜੇ ਵੱਡੇ ਪਰਿਵਾਰ 'ਚੋਂ ਨੇ, ਇਹ ਚੰਗੇ ਰਾਜਕੁਮਾਰ ਨੇ, ਇਹ ਅਸੈਂਬਲੀ ਦਾ ਸੈਸ਼ਨ ਵੇਖਣਾ ਚਾਹੁੰਦੇ ਨੇ। ਮੈਂ ਇਹਨਾਂ ਦਾ ਕਿਸੇ MP ਵੱਲੋਂ ਸੀ ਕਿ ਮੈਂ ਇਹਨਾਂ ਦਾ ਜ਼ਿੰਮੇਵਾਰ ਹਾਂ, ਇਹਨਾਂ ਨੇ ਸੈਸ਼ਨ ਵੇਖਣਾ, ਇਹਨਾਂ ਨੂੰ ਆਗਿਆ ਦਿੱਤੀ ਜਾਵੇ, ਅਗਰ ਵੀ ਕੁਝ ਗੱਲ ਹੋਵੇਗੀ ਤਾਂ ਮੈਂ ਇਹਨਾਂ ਦਾ ਜ਼ਿੰਮੇਵਾਰ ਹਾਂ, ਜੇ ਸਰਕਾਰ ਕਹੇਗੀ ਤਾਂ ਮੈਂ ਇਹਨਾਂ ਨੂੰ ਪੇਸ਼ ਵੀ ਕਰਾਵਾਂਗਾ, ਜੇ ਸਰਕਾਰ ਕਹੇਗੀ ਤਾਂ ਕੋਈ ਵੀ ਜ਼ਿੰਮੇਵਾਰੀ ਮੇਰੀ ਹੋਵੇਗੀ। ਇਹ ਕਹਿ ਕੇ ਇਹ ਆਰਾਮ ਨਾਲ ਗਏ, ਦਗੜ ਦਗੜ ਕਰਕੇ ਦੋਵੇਂ ਜਣੇ ਇਹ ਉੱਤੇ ਵਿਜਿਟ ਗੈਲਰੀ ਦੇ ਵਿੱਚ ਚਲੇ ਗਏ। ਵਿਜ਼ਿਟਰ ਪਾਸ ਸੀ, ਵਿਜ਼ਿਟ ਗੈਲਰੀ 'ਚ ਹੀ ਚਲੇ ਗਏ ਗੈਸਟ ਬਣ ਕੇ। ਥੱਲੇ ਹਾਊਸ ਸ਼ੁਰੂ ਹੋਇਆ, ਸੈਕਟਰੀ ਨੇ ਹਾਊਸ ਦੇ ਵੱਖ ਵੱਖ ਮੈਂਬਰਾਂ ਨੂੰ ਬੁਲਾਇਆ। ਅਸੀਂ ਅੱਜ ਕੱਲ੍ਹ ਸਪੀਕਰ ਕਹਿੰਦੇ ਹਾਂ, ਉਸ ਜ਼ਮਾਨੇ ਵਿੱਚ ਹਾਊਸ ਨੂੰ ਚਲਾਉਣ ਵਾਲੇ ਨੂੰ ਸੈਕਟਰੀ ਕਿਹਾ ਜਾਂਦਾ ਸੀ। ਜਿੰਨੇ ਕੁ ਮੈਂਬਰ ਸੀ, ਜਿਨ੍ਹਾਂ ਨੇ ਬੋਲਣਾ ਸੀ, ਉਹਨਾਂ ਸਾਰਿਆਂ ਨੂੰ ਬੁਲਾਇਆ ਗਿਆ। ਉਸ ਬਿੱਲ ਉੱਤੇ ਪੰਡਿਤ ਜਵਾਹਰ ਲਾਲ ਨਹਿਰੂ, ਮਹਾਤਮਾ ਗਾਂਧੀ ਜੀ, ਪੰਡਿਤ ਮੋਤੀ ਲਾਲ ਨਹਿਰੂ, ਮੁਹੰਮਦ ਅਲੀ ਜਿਨਾ ਅਤੇ ਹੋਰ ਕੁਛ 8-10 ਭਾਰਤੀ ਮੈਂਬਰਾਂ ਨੇ ਡਟ ਕੇ ਵਿਦਰੋਹ ਕੀਤਾ ਕਿ ਇਹ ਬਿੱਲ ਬਿਲਕੁਲ ਗਲਤ ਹੈ, ਇਹਨੂੰ ਪਾਸ ਨਾ ਕਰੋ, ਇਹਦੇ ਨਾਲ ਦੇਸ਼ ਵਿੱਚ ਅਸ਼ਾਂਤੀ ਫੈਲੇਗੀ। ਆਰਾਮ ਨਾਲ ਚੱਲ ਰਿਹਾ, ਉਹਨੇ ਕਿਹਾ ਕਿ ਨਹੀਂ, ਪੰਜਾਬ ਦੇ ਵਿੱਚ ਦਿੱਲੀ ਤੱਕ ਇਸ਼ਤਿਹਾਰ ਲੱਗ ਗਏ ਨੇ ਕਿ ਅੰਗਰੇਜ਼ਾਂ ਦਾ ਇੱਕ ਬੰਦੇ ਦੇ ਬਦਲੇ ਅਸੀਂ 10-10 ਬੰਦੇ ਮਾਰਾਂਗੇ। ਇਸ ਕਰਕੇ ਪੁਲਿਸ ਅਫਸਰ ਵੀ ਮਾਰ ਦਿੱਤੇ ਗਏ ਨੇ, ਪੰਜਾਬੀ ਪੁਲਿਸ ਅਫਸਰ ਵੀ ਮਾਰ ਦਿੱਤਾ ਗਿਆ। ਇਸ ਕਰਕੇ ਪਬਲਿਕ ਨੂੰ ਬਚਾਉਣ ਦੇ ਲਈ ਹੋਰ ਕੋਈ ਚਾਰਾ ਬਾਕੀ ਬਚਿਆ ਨਹੀਂ। ਇਹ ਬਿੱਲ ਪਾਸ ਕੀਤਾ।
ਕੁਛ ਗੋਰੇ ਮੈਂਬਰ ਸੀ, ਉਹਨਾਂ ਨੇ ਉਹਦੇ ਹੱਕ ਵਿੱਚ ਗੱਲ ਕੀਤੀ, ਉਹਨਾਂ ਦੀ ਬਹੁ ਗਿਣਤੀ ਸੀ। ਸੈਕਟਰੀ ਨੇ ਆਖਰੀ ਵਾਰ ਬੋਲਿਆ ਕਿ ਕਿਸੇ ਵੀ ਮੈਂਬਰ ਨੇ ਕਿਸੇ ਨੇ ਕੋਈ ਹੋਰ ਗੱਲ ਕਰਨੀ ਹੈ ਨਹੀਂ ਤਾਂ ਫਿਰ ਮੌਕਾ ਨਹੀਂ ਦਿੱਤਾ ਜਾਏਗਾ, ਮੈਂ ਸਿਰਫ ਇੱਕ ਮਿੰਟ ਵੇਟ ਕਰਾਂਗਾ, ਜੇ ਕੋਈ ਬੋਲਣਾ ਚਾਹੁੰਦਾ ਤਾਂ ਉੱਠ ਕੇ ਬੋਲ ਸਕਦਾ, ਨਹੀਂ ਤਾਂ ਫਿਰ ਇਹ ਬਿੱਲ ਪਾਸ ਕਰਨ ਦੇ ਲਈ ਬਾਹਾਂ ਖੜੀਆਂ ਕਰਾ ਕੇ ਬਿੱਲ ਪਾਸ ਕਰ ਦਿੱਤਾ ਜਾਏਗਾ। ਵੇਖ ਰਹੇ ਸਨ ਉੱਤੋਂ ਬੈਠੇ, ਕੋਈ ਵੀ ਮੈਂਬਰ ਹੋਰ ਖੜ੍ਹਾ ਨਾ ਹੋਇਆ, ਕੋਈ ਵੀ ਮੈਂਬਰ ਬੋਲਣ ਲਈ ਤਿਆਰ ਨਾ ਹੋਇਆ, ਅਤੇ ਸੈਕਟਰੀ ਨੇ ਫਿਰ ਅਨਾਊਂਸ ਕੀਤਾ ਕਿ ਲੱਗਦਾ ਹੈ ਕੋਈ ਹੋਰ ਸਤਿਕਾਰਯੋਗ ਮੈਂਬਰ ਇਸ ਵਿਸ਼ੇ ਉੱਤੇ ਕੋਈ ਗੱਲ ਕਰਨੀ ਨਹੀਂ ਚਾਹੁੰਦਾ, ਇਸ ਕਰਕੇ ਕਿ ਇਸ ਤੋਂ ਮੈਂ ਗੁਜ਼ਾਰਿਸ਼ ਕਰਾਂਗਾ ਕਿ ਇਹ ਬਿੱਲ ਨੂੰ ਪਾਸ ਕਰਨ ਦੇ ਵਾਸਤੇ ਇਹ ਅਗਲੀ ਪ੍ਰੋਸੈਸ ਸ਼ੁਰੂ ਕੀਤਾ ਜਾਏ। ਇਹ ਕਹਿਣ ਦੀ ਦੇਰ ਸੀ, ਪਹਿਲਾ ਬੰਬ ਸਰਦਾਰ ਭਗਤ ਸਿੰਘ ਨੇ ਪਲੀਤਾ ਖਿੱਚ ਕੇ ਥੱਲੇ ਸੁੱਟਿਆ, ਉਹ ਬੰਬ ਦਾ ਬੜਾ ਵੱਡਾ ਖੜਾਕ ਹੋਇਆ। ਕੁਰਸੀਆਂ 'ਤੇ ਬੈਠੇ ਹੋਏ ਮੈਂਬਰ ਸਾਹਿਬਾਨ ਇੱਕਦਮ ਉਤਰ ਕੇ ਭੱਜਣੇ ਸ਼ੁਰੂ ਹੋਏ, ਕੁਛ ਕੁਰਸੀਆਂ ਦੇ ਥੱਲੇ ਬੜੇ ਕੁਕੰਧਾਂ ਨਾਲ ਲੱਗੇ। ਦੂਸਰਾ ਬੰਬ ਬੀ ਕੇ ਦੱਤ ਨੇ ਭਗਤ ਸਿੰਘ ਬਾਪੂ ਉਹਦਾ ਪਲੀਤਾ ਖਿੱਚ ਕੇ ਉਹ ਸੁੱਟਿਆ, ਉਹਦੇ ਨਾਲ ਇੱਕਦਮ ਹਾਲ ਦੇ ਵਿੱਚ ਧੂੰਆਂ ਫੈਲ ਗਿਆ। ਸਰਦਾਰ ਭਗਤ ਸਿੰਘ ਨੇ ਤਿੰਨ ਵਾਰ ਨਾਰਾ ਲਾਇਆ, ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਤਿੰਨ ਵਾਰੀ ਨਾਰਾ ਲਾਇਆ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਛੇ ਨਾਰੇ ਲਾਉਣ ਤੋਂ ਬਾਅਦ ਇਹਨਾਂ ਨੇ ਆਵਾਜ਼ ਦੇ ਕੇ ਕਿਹਾ ਕਿ ਕੋਈ ਡਰੇ ਨਾ, ਇਹ ਸਿੰਪਲ ਸਧਾਰਨ ਬੰਬ ਸਨ, ਕੇਵਲ ਇਸ ਬਿੱਲ ਨੂੰ ਪਾਸ ਹੋਣ ਤੋਂ ਰੋਕਣ ਵਾਸਤੇ ਬੋਲੀ ਸਰਕਾਰ ਦੇ ਕੰਨਾਂ ਤੱਕ ਖੜਾਕ ਪਹੁੰਚਾਉਣ ਦੀ ਸੁੱਟੇ ਗਏ ਹਨ। ਸਾਡਾ ਇਰਾਦਾ ਕਿਸੇ ਮੈਂਬਰ ਸਾਹਿਬਾਨ ਨੂੰ ਕੋਈ ਦੁੱਖ ਤਕਲੀਫ ਪਹੁੰਚਾਉਣ ਦਾ ਜਾਂ ਨੁਕਸਾਨ ਪਹੁੰਚਾਉਣ ਦਾ ਸਾਡਾ ਕੋਈ ਇਰਾਦਾ ਨਹੀਂ, ਇਸ ਕਰਕੇ ਕਿਸੇ ਨੂੰ ਹੋਰ ਡਰਨ ਦੀ ਲੋੜ ਨਹੀਂ, ਹੋਰ ਕੋਈ ਬੰਬ ਨਹੀਂ ਸੁੱਟਿਆ ਜਾਏਗਾ, ਕੋਈ ਨੁਕਸਾਨ ਨਹੀਂ ਕੀਤਾ ਜਾਏਗਾ, ਸਾਰੇ ਦੇ ਸਾਰੇ ਮੈਂਬਰ ਸਾਹਿਬਾਨ ਆਰਾਮ ਨਾਲ ਇੱਥੋਂ ਨਿਕਲ ਕੇ ਜਾ ਸਕਦੇ ਨੇ ਅਤੇ ਸਾਨੂੰ ਗ੍ਰਿਫਤਾਰ ਕੀਤਾ ਜਾ ਸਕਦਾ। ਦਗੜ ਦਗੜ ਕਰਕੇ, ਸਿੱਧੀਆਂ ਕਰਕੇ, ਰਫਲਾਂ ਹੱਥ ਖੜ੍ਹੇ ਕਰਾ ਕੇ ਇਹਨਾਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਕਿਉਂਕਿ ਪੰਜਾਬ ਨਾਲ ਸੰਬੰਧਿਤ ਕੇਸ ਸੀ। ਅਗਲੇ ਦਿਨ ਇਹਨਾਂ ਨੂੰ ਪੰਜਾਬ ਲਾਹੌਰ ਜੇਲ੍ਹ 'ਚ ਭੇਜ ਦਿੱਤਾ ਗਿਆ। ਭਗਤ ਸਿੰਘ ਦਾ ਇਰਾਦਾ ਇਹ ਸੀ ਕਿ ਅਗਰ ਅਸੀਂ ਬੰਬ ਸੁੱਟ ਕੇ ਇੱਥੋਂ ਨਿਕਲ ਜਾਂਦੇ ਹਾਂ, ਜਦੋਂ ਬੰਬ ਚੱਲ ਗਿਆ ਇੱਕ ਵਾਰੀ ਭਗਦੌੜ ਮੱਚ ਗਈ ਸੀ, ਮੈਂਬਰਾਂ ਵਿੱਚ ਵੜ ਕੇ ਥੱਲੇ ਉਤਰ ਕੇ ਇਹ ਵੀ ਨਿਕਲ ਸਕਦੇ ਸੀ, ਲੇਕਿਨ ਇਹਨਾਂ ਨੇ ਜਾਣ ਬੁੱਝ ਕੇ ਜਦੋਂ ਇਨਕਲਾਬ ਦੇ ਨਾਅਰੇ ਲਾਏ ਅਤੇ ਆਪਣੇ ਆਪ ਨੂੰ ਗ੍ਰਿਫਤਾਰ ਹੋਣ ਵਾਸਤੇ ਉਹਨਾਂ ਦੇ ਸਾਹਮਣੇ ਪੇਸ਼ ਕੀਤਾ ਗਿਆ, ਉਸ ਵੇਲੇ ਇਹਨਾਂ ਦਾ ਦਿਲ 'ਚ ਸੋਚ ਇਹ ਸੀ ਕਿ ਜਦੋਂ ਅਸੀਂ ਗ੍ਰਿਫਤਾਰ ਹੋਵਾਂਗੇ ਉਦੋਂ ਹੀ ਸਾਰਾ ਕੁਛ, ਸਾਰੀ ਦਾ ਸਾਰੀ ਕਹਾਣੀ ਪੂਰੇ ਹਿੰਦੁਸਤਾਨ ਦੇ, ਪੂਰੇ ਵਰਲਡ ਦੇ ਅਖਬਾਰਾਂ ਵਿੱਚ ਚੱਲੇਗੀ, ਛਪੇਗੀ, ਤਾਂ ਇਹ ਸਰਕਾਰ ਨੂੰ ਸਮਝ ਆ ਜਾਏਗੀ ਅਤੇ ਹੋ ਸਕਦਾ ਇਹਨਾਂ 'ਤੇ ਇਹ ਅਸਰ ਹੋਵੇ ਅਤੇ ਇਹ ਸਾਡਾ ਦੇਸ਼ ਖਾਲੀ ਕਰਕੇ ਚਲੇ ਜਾਣ, ਨਹੀਂ ਤਾਂ ਪੂਰੇ ਭਾਰਤ ਦੇ ਵਿੱਚ ਜਦੋਂ ਇਹ ਮੈਸੇਜ ਜਾਏਗਾ ਕਿ ਨੌਜਵਾਨਾਂ ਨੇ ਏਡੀ ਵੱਡੀ ਜ਼ੁਰਤ ਕੀਤੀ ਹੈ ਕਿ ਬਿੱਲ ਪਾਸ ਹੋਣ ਤੋਂ ਰੋਕਣ ਵਾਸਤੇ ਪਾਰਲੀਮੈਂਟ ਦੇ ਵਿੱਚ ਬੰਬ ਸੁੱਟ ਦਿੱਤੇ ਨੇ, ਤਾਂ ਹੋਰ ਭਾਰਤੀ ਨੌਜਵਾਨ ਸਾਡੇ ਨਾਲ ਲਾਮਬੰਦ ਹੋ ਕੇ ਖੜ੍ਹੇ ਹੋਣਗੇ ਅਤੇ ਜਿਹਦੇ ਸਾਰੇ ਭਾਰਤ ਦੇ ਨੌਜਵਾਨ ਸਾਡੇ ਨਾਲ ਖੜੋ ਗਏ, ਫਿਰ ਉਹ ਉਸ ਦਿਨ ਤੋਂ ਬਾਅਦ ਅੰਗਰੇਜ਼ਾਂ ਦਾ ਇੱਕ ਦਿਨ ਵੀ ਐਸਾ ਨਹੀਂ ਰਹਿ ਗਿਆ ਕਿ ਸਾਡੇ ਦੇਸ਼ ਵਿੱਚ ਟਿਕ ਜਾਣ, ਫਿਰ ਅਸੀਂ ਇਹਨਾਂ ਨੂੰ ਕੰਨੋਂ ਫੜ ਕੇ ਬਾਹਰ ਕਰ ਦਿਆਂਗੇ। ਇਸ ਸੋਚ ਦੇ ਉੱਤੇ ਪਹਿਰਾ ਦਿੰਦਿਆਂ ਉਹਨਾਂ ਨੇ ਆਪਣੇ ਆਪ ਨੂੰ ਗ੍ਰਿਫਤਾਰ ਕਰਾਇਆ। ਗ੍ਰਿਫਤਾਰੀ ਤੋਂ ਬਾਅਦ ਅਗਲੇ ਦਿਨ ਖਬਰਾਂ ਛਪੀਆਂ, ਪੂਰੇ ਪੰਜਾਬ ਦੇ ਵਿੱਚ ਗੜਬੜੀ ਆਈ, ਪੂਰੇ ਪੰਜਾਬ ਵਿੱਚ ਕੰਟਰੋਲ ਕਰਨੇ ਪਏ ਔਰ ਬਾਪ ਕਿਸ਼ਨ ਸਿੰਘ ਨੂੰ ਵੀ ਰਿਪੋਰਟਾਂ ਪਹੁੰਚੀਆਂ, ਮਾਂ ਨੂੰ ਵੀ ਪਹੁੰਚੀਆਂ ਅਤੇ ਭਗਤ ਸਿੰਘ ਗ੍ਰਿਫਤਾਰ ਹੋ ਗਏ। ਸਾਰਾ ਪਰਿਵਾਰ, ਸਾਰੇ ਰਿਸ਼ਤੇਦਾਰ, ਸਕੀ ਸੰਬੰਧੀ ਭਗਤ ਸਿੰਘ ਦੇ ਘਰ ਪਹੁੰਚੇ, ਸਾਰਿਆਂ ਨੇ ਦੁੱਖ ਦਾ ਇਜ਼ਹਾਰ ਕੀਤਾ। ਮਾਵਾਂ
ਧੀਆਂ ਗਲ ਲੱਗ ਲੱਗ ਕੇ ਇੱਕ ਦੂਜੇ ਦੇ ਰੋਈਆਂ, ਭੈਣਾਂ ਭਰਾ ਸਾਰਿਆਂ ਨੇ ਬੜਾ ਸੋਗ ਮਨਾਇਆ ਕਿ ਕੀ ਬਣੇਗਾ। ਲੇਕਿਨ ਉਹ ਅਡੋਲ ਨੌਜਵਾਨ ਚਾਈ ਚਾਈ ਲਾਹੌਰ ਜੇਲ੍ਹ 'ਚ ਪਹੁੰਚੇ। ਇੱਥੇ ਲਾਹੌਰ ਜੇਲ੍ਹ ਦੇ ਵਿੱਚ ਕੋਠੜੀ ਨੰਬਰ 14 ਜਿਹੜੀ ਬਹੁਤ ਸੌੜੀ ਸੀ, ਥੱਲਿਓਂ ਕੱਚੀ ਸੀ, ਅੰਦਰ ਉਹਦੇ ਘਾਹ ਉੱਗਿਆ ਸੀ, ਜਾਲੇ ਲੱਗੇ ਹੋਏ ਸੀ। ਇਹ ਕੋਠੜੀ ਬਿਲਕੁਲ ਨੁੱਕਰ 'ਤੇ ਪੈਂਦੀ ਸੀ ਅਤੇ ਇਹ ਜੇਲਰ ਦੇ ਦਫ਼ਤਰ ਤੋਂ ਨੇੜੇ ਸੀ ਅਤੇ ਕਦੀ ਵਰਤੋਂ 'ਚ ਨਹੀਂ ਸੀ ਆਈ, ਕਿਉਂਕਿ ਜੇਲਰ ਦੇ ਦਫ਼ਤਰ ਦੇ ਨੇੜੇ ਹੋਣ ਕਰਕੇ ਇਹਦੇ 'ਚ ਕਦੀ ਕਿਸੇ ਕੈਦੀ ਨੂੰ ਬੰਦ ਨਹੀਂ ਸੀ ਕੀਤਾ ਗਿਆ, ਕਿਉਂਕਿ ਕੈਦੀ ਅਕਸਰ ਰੌਲਾ ਪਾਉਂਦੇ ਸੀ ਅਤੇ ਦਫ਼ਤਰ ਵਿੱਚ ਬੈਠਾ ਜੇਲਰ ਜੇਲ੍ਹ ਸੁਪਰਡੈਂਟ ਡਿਸਟਰਬ ਹੁੰਦਾ ਸੀ। ਜਦੋਂ ਕੋਈ ਹੋਰ ਵੱਡਾ ਅਫਸਰ ਜੇਲ੍ਹ ਦੀ ਦੌਰੇ 'ਤੇ ਵੀ ਆਉਂਦਾ ਸੀ ਅਤੇ ਉਹਦੇ 'ਚ ਵੀ ਆਵਾਜ਼ਾਂ ਜਾਂਦੀਆਂ ਸਨ, ਇਸ ਕਰਕੇ ਇਹ ਇੱਕ ਦੋ ਕੋਠੜੀਆਂ ਦਫ਼ਤਰ ਦੇ ਲਾਗੇ ਹੋਣ ਕਰਕੇ ਕਦੀ ਵਰਤੋਂ 'ਚ ਲਿਆਂਦੀਆਂ ਹੀ ਨਹੀਂ ਸੀ। ਇਹਨਾਂ ਕੋਠੜੀਆਂ ਵਿੱਚ ਇਹਨਾਂ ਨੌਜਵਾਨਾਂ ਨੂੰ ਬੰਦ ਕਰ ਦਿੱਤਾ ਗਿਆ। ਜਦੋਂ ਇਹਨਾਂ ਨੂੰ ਉੱਥੇ ਲਿਆ ਕੇ ਬੰਦ ਕੀਤਾ ਗਿਆ, ਲਿਆਂਦਾ ਗਿਆ ਵਿਹੜੇ ਵਿੱਚ ਜੇਲ੍ਹ ਦੇ, ਇਹ ਤਿੰਨਾਂ ਨੌਜਵਾਨਾਂ ਨੇ ਇਨਕਲਾਬ ਜ਼ਿੰਦਾਬਾਦ ਦੇ ਗੱਜ ਗੱਜ ਕੇ ਨਾਅਰੇ ਲਾਏ। ਪੂਰੀ ਜੇਲ੍ਹ ਇੱਕ ਵਾਰੀ ਗੂੰਜ ਪਈ, ਪੂਰੇ ਦੇ ਪੂਰੇ ਕੈਦੀਆਂ ਨੇ ਕੋਠੜੀਆਂ ਦੇ ਗੇਟਾਂ 'ਤੇ ਆਣ ਕੇ ਭਗਤ ਸਿੰਘ ਹੋਰਾਂ ਨੂੰ ਵੇਖਿਆ, ਕਿਉਂਕਿ ਅਖਬਾਰਾਂ 'ਚ ਛਪਿਆ ਸੀ, ਖਬਰਾਂ ਉਹਨਾਂ ਨੂੰ ਵੀ ਸੁਣਾ ਦਿੱਤੀਆਂ ਗਈਆਂ ਸੀ ਜੇਲ੍ਹ ਦੇ ਪੁਲਿਸ ਕਰਮਚਾਰੀਆਂ ਨੇ ਕਿ ਭਗਤ ਸਿੰਘ ਹੋਰੀ ਗ੍ਰਿਫਤਾਰ ਹੋ ਕੇ ਜੇਲ੍ਹ 'ਚ ਆ ਰਹੇ ਨੇ। ਪਹਿਲੇ ਹੀ ਦਿਨ ਜਦੋਂ ਭਗਤ ਸਿੰਘ ਹੋਰਾਂ ਨੂੰ ਖਾਣਾ ਮਿਲਿਆ, ਜਦੋਂ ਭਗਤ ਸਿੰਘ ਹੋਰਾਂ ਦੇ ਨਾਲ ਉਹ 2 ਨੰਬਰ 3 ਨੰਬਰ ਦੇ ਸ਼ਹਿਰੀ ਵਾਲਾ ਵਿਵਹਾਰ ਕੀਤਾ ਗਿਆ, ਇਹਨਾਂ ਨੇ ਉਸ ਦਿਨ ਤੋਂ ਹੀ ਇਹ ਗੱਲ ਆਰੰਭ ਕਰ ਲਈ ਕਿ ਜੇਲ੍ਹ ਦੀ ਮਰਿਆਦਾ ਦੇ ਮੁਤਾਬਕ ਇੱਕ ਕੈਦੀ ਦੇ ਆ ਹੱਕ ਬਣਦੇ ਨੇ, ਸਾਨੂੰ ਉਹਨਾਂ ਹੱਕਾਂ ਦੇ ਮੁਤਾਬਕ ਖਾਣਾ ਮਿਲੇ, ਸਾਨੂੰ ਉਹਨਾਂ ਦੇ ਉਹ ਹੱਕਾਂ ਦੇ ਮੁਤਾਬਕ ਸਾਡੇ ਨਾਲ ਵਿਵਹਾਰ ਕੀਤਾ ਜਾਏ, ਔਰ ਸਾਨੂੰ ਇਹ ਪੂਰਾ ਅਖਤਿਆਰ ਹੋਵੇ ਕਿ ਸਾਨੂੰ ਕਿਤਾਬਾਂ ਪੜ੍ਹਨ ਨੂੰ ਮਿਲ ਸਕਣ, ਸਾਨੂੰ ਅਖਬਾਰਾਂ ਪੜ੍ਹਨ ਨੂੰ ਮਿਲ ਸਕਣ। ਜੇਲ੍ਹ ਸੁਪਰਡੈਂਟ ਗੱਲਬਾਤ ਹੋਈ, ਉਹਨੇ ਉੱਤੋਂ ਹਦਾਇਤਾਂ ਮੰਗੀਆਂ, ਉਹਨਾਂ ਨੇ ਕਿਹਾ ਬਿਲਕੁਲ ਵੀ ਨਹੀਂ ਹੋ ਸਕਦਾ। ਭਗਤ ਸਿੰਘ ਨੇ ਹੜਤਾਲ ਕਰ ਦਿੱਤੀ, ਭੋਖੜ ਹੜਤਾਲ ਕਰ ਦਿੱਤੀ। ਭਗਤ ਸਿੰਘ ਦੀ ਭੋਖੜ ਹੜਤਾਲ ਨੂੰ ਤੋੜਨ ਵਾਸਤੇ ਜੇਲ੍ਹ ਕਰਮਚਾਰੀਆਂ ਨੇ ਉਹਦੇ ਉੱਤੇ ਜ਼ੁਲਮ ਦੀ ਇੰਤਹਾ ਕੀਤੀ। ਭਗਤ ਸਿੰਘ ਨੂੰ ਇੰਨਾ ਬੇਰਹਿਮੀ ਦੇ ਨਾਲ ਕੁੱਟਿਆ ਮਾਰਿਆ ਗਿਆ, ਉਹਨੂੰ ਬੇਇੱਜ਼ਤ ਕੀਤਾ ਗਿਆ, ਉਹਦੇ ਮੂੰਹ 'ਚ ਚਮਚੇ ਪਾ ਕੇ, ਮੂੰਹ ਖੋਲ੍ਹ ਖੋਲ੍ਹ ਕੇ ਉਹਦੇ ਮੂੰਹ ਵਿੱਚ ਖਾਣ ਲਈਆਂ ਕੁਝ ਚੀਜ਼ਾਂ, ਕੋਈ ਅੰਗੂਰ ਦੇ ਦਾਣੇ ਪਾਉਣ ਦੇ ਯਤਨ ਕੀਤੇ ਗਏ, ਉਹਦੀਆਂ ਨੱਕ ਵਿੱਚ ਉਹਨੂੰ ਢਾ ਕੇ ਜ਼ਮੀਨ 'ਤੇ ਸੁੱਟ ਕੇ ਨੱਕ 'ਚ ਨਾਲੀਆਂ ਪਾ ਕੇ ਉਹਦੇ ਰਾਹੀਂ ਦੁੱਧ ਪਾਉਣ ਲਈ ਯਤਨ ਕੀਤੇ ਗਏ, ਪਰ ਉਹ ਸਾਰੇ ਦੇ ਸਾਰੇ ਅਸਫਲ ਗਏ, ਕਿਉਂਕਿ ਭਗਤ ਸਿੰਘ ਸਰੀਰਕ ਤੌਰ 'ਤੇ ਕਾਫੀ ਤਗੜਾ ਸੀ। 3-4 ਸਫਾਈਆਂ ਤੋਂ ਵੱਧ ਹੋਰ ਕੌਣ ਕਿੰਨਾ ਕੁ ਘੇਰਾ ਪਾ ਸਕਦੇ ਸੀ, ਇੰਨਿਆਂ ਕੁ ਨੂੰ ਉਹ ਧੱਕ ਕੇ ਵਿੱਚੋਂ ਦੇ ਨਿਕਲ ਜਾਂਦਾ ਸੀ। ਹੜਤਾਲ ਲੰਮੀ ਹੁੰਦੀ ਗਈ, ਬਹੁਤ ਲੰਮਾ ਟਾਈਮ ਬੀਤ ਜਾਣ ਤੋਂ ਬਾਅਦ ਜੇਲ੍ਹ ਵਿੱਚ ਘਬਰਾਹਟ ਬਣ ਗਈ। ਆਖਰੀ ਹੀਲਾ ਉਹਨਾਂ ਨੇ ਫਿਰ ਇਹ ਵਰਤਿਆ ਕਿ ਬਰਫ਼ ਦੇ ਬਲਾਕ ਮੰਗਾ ਕੇ ਬਰਫ਼ ਉੱਤੇ ਲੰਮਾ ਪਾ ਕੇ ਭਗਤ ਸਿੰਘ ਨੂੰ ਨੰਗੇ ਪਿੰਡੇ ਕੋਰੜੇ ਮਾਰਨੇ ਸ਼ੁਰੂ ਕੀਤੇ, ਪਰ ਜਿੰਨੀ ਵਾਰੀ ਕੋਰੜੇ ਮਾਰਨੇ ਭਗਤ ਸਿੰਘ ਦੀ ਆਵਾਜ਼ ਨਿਕਲੀ, ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ। ਫਿਰ ਇਸ ਤੋਂ ਬਾਅਦ ਇਹ ਮਾਹੌਲ ਬਣ ਗਿਆ ਕਿ ਇਨਕਲਾਬ ਭਗਤ ਸਿੰਘ ਨੇ ਅੰਦਰੋਂ ਬੋਲਣਾ ਅਤੇ ਸਾਰੀ ਜੇਲ੍ਹ ਦੇ ਕੈਦੀਆਂ ਨੇ ਜ਼ਿੰਦਾਬਾਦ ਬੋਲਣਾ। ਏਡੀ ਉੱਚੀ ਆਵਾਜ਼ ਗੂੰਜਣੀ ਕਿ ਅੱਧੇ ਲਾਹੌਰ 'ਚ ਸੁਣੀ ਚੜੀ, ਔਰ ਭਗਤ ਸਿੰਘ ਨੇ ਉਹਨਾਂ ਚਿਰ ਇਨਕਲਾਬ ਬੋਲਦੇ ਰਹਿਣਾ, ਉਹਨਾਂ ਚਿਰ ਜਿੰਨਾ ਚਿਰ ਉਹਨੂੰ ਕੋੜੇ ਇਹਨਾਂ ਨੇ ਮਾਰੀ ਜਾਣੇ, ਉਦੋਂ ਤੱਕ ਉਹਨੇ ਬੋਲੀ ਜਾਣਾ ਜਿੰਨਾ ਚਿਰ ਤੱਕ ਉਹ ਬੇਹੋਸ਼ ਨਾ ਹੋ ਜਾਂਦਾ। ਜਦੋਂ ਉਹਨੇ ਬੇਹੋਸ਼ ਹੋ ਜਾਣਾ, ਫਿਰ ਡਾਕਟਰ ਬੁਲਾ ਕੇ ਉਦੋਂ ਕੋਈ ਦਵਾਈ ਟੀਕਾ ਇਲਾਜ ਸ਼ੁਰੂ ਕਰ ਦੇਣਾ, ਉਹਨੂੰ ਉਹਦੀ ਕੋਠੜੀ 'ਚ ਪਹੁੰਚਾ ਦੇਣਾ, ਅਗਲੇ ਦਿਨ ਤੋਂ ਫਿਰ ਇਹ ਕੰਮ ਸ਼ੁਰੂ ਹੋ ਜਾਣਾ।
आखिर तंग आके जदों देश भर दियां अखबारां च ये खबरां छपनियां शुरू होईयां कि कैदियों के नाल दुरव्यवहार करन करके भगत सिंह ते उहदे साथियों वालों रखी भुख हड़ताल 70वें दिन पहुँच गई, इन्ने दिन पहुँच गई। जदों अंग्रेज साम्राज बदनाम होण लगा तां फिर दिल्ली तो आए अफसरां ने भगत सिंह नाल बह के गलबात की। उन्हें पूरियां शर्तां रखियां, शर्तां के मुताबक उस सब कुछ उन्होंने मनना पिया, तो वह सब कुछ वह बहाल होया पहली बार जेल दे विच। ते उस सारे कैदियों चंगा खाना भी मिलना मिलिया, कैदियों शनान करन लई पानी भी गर्म मिलना शुरू होया, और कैदियों आपदे धर्मां दे पाठ पूजा करन दे समय ते उत्थे उन्होंने अखबार पढ़न जां जे कोई लोड़ींदी है ते किताब पढ़न वास्ते भी उन्होंने मिलती रही। भगत सिंह ने आपदी लोड़ दे मुताबक जेल सुपरडेंट नाल काफ़ी नेड़ता बना ली। जेल सुपरडेंट भी समझदा सी कि देश की आज़ादी लई इह नौजवान आपदी जवानी कुरबान कर रहा है। भगत सिंह की छोटी जी डिमांड हुंदी सी कि मैनू फलानी किताब दिया लिया दिओ। जेल सुपरडेंट ने रोज़ रोज़ जदों आए आना सवेरे ड्यूटी ते सरकारी लाइब्रेरी चो वो किताब इशू करा के आपदे नाँ दे उत्ते लिया के वो किताब भगत सिंह नूं देनी, ते जिहड़ी कल किताब दित्ती सी वो किताब लैके वापस चले जाना। पढ़न दा भगत सिंह इन्ना क शकीन सी कि लोड़ पैन ते वह सारा सारा दिन किताब पढ़ता सी। जे उहदी कोई इंटरस्ट दी चीज़ सी ते वह दोपहर तक खाना छड़ दिंदा सी, किताब पढ़ता सी। इसकी मिसाल उदों तक मिलती है कि जिस दिन भगत सिंह नूं फांसी लाया जाना सी ना, एक किताब वह उस दिन उन्हों मिली तो वह पढ़ रहा सी। किताब आकार विच कुछ ज़्यादा वड्डी सी। भगत सिंह लगातार किताब पढ़ता रहा। बार बार उन्हों कहा गया कि बस कर, उदे साथी भी कहते रहे। वो कहते सी भी, वो कहता भी नहीं, ये किताब मेरी रह ना जाए, मैनू कुछ इरादे जेल वाले दे होर लगते ने, इस करके मैं उदी किताब पूरी कर लवां। भगत सिंह दी कोठड़ी दे बार बार स्पैशल वड्डी मसाल जगाई गई सी कि किते भज ना जाए। उस दिन और उस रात नूं दो मसालां जोड़ के वड्डी मसाल बना के भगत सिंह दी कोठड़ी दे बाहर जगाई गई, और भगत सिंह उस मसाल जगदी दा फायदा उठा के रात 2-2:30 बजे तक उहदी किताब पढ़न विच सफल हो गया। एक मसाल मिलदी उहदी जिंदगी दी। जेल दा बड़ा वधिया सुधार हो के जेल दा कम चलन लगा। जेल सुपरडेंट भगत सिंह ते पूरा मेहरबान होया। भगत सिंह ने उहदे वल्लों किताब पढ़दियां ते गीत लिखने ते उची उची गीत गा के सुनाउणे, सारे दे सारे कैदी उहदे इन्ने क दोस्त बन गए जिवें कि बचपन दे प्यारे मित्र होण। सवेरे सवेरे जिन्हां दे भगत सिंह नज़र नहीं पैंदा सी उन्हां नूं उन्ना चिर शांति नहीं सी आउंदी। कोठड़ियां च बंद बैठियां नूं भी लगदा सी कि जदों भगत सिंह होरी इशनान करन लई कढे जाणगे, उह सारिआं नूं फतेह बुलाउंदे सन, सारिआं नूं इनकलाब जिंदाबाद दे नारे बोलदे सन, सारिआं दे मन च शांति पै जांदी सी। जेल दीआं रिपोर्टां ने कि भगत सिंह दा जेल च आ के भार वधिया, भगत सिंह दा ही भार नहीं वधिया, जेल विच रहिंदिआं बाकी कैदियों की भी रिपोर्ट, क्योंकि उत्थे डेली उन्हां दे अंग्रेज़ दे रूल दे मुताबक डेली उन्हां दा भार तोलिया जांदा सी। उह डेली रोज़ नाम च दर्ज हुंदा सी, उह रोज़ उन्हां दा जदों भार तोलिया जाणा तां उन्हां दे भार वधने शुरू होए। इह उह लाहौर जेल दी रिपोर्ट है कि भगत सिंह दे आउण नाल कैदियों दे भार वधने शुरू होए। एक होर बड़ी अजीब घटना इस दौरान वापरी। कामा घाटा मारू जहाज दा ग्रंथी बाबा रणधीर सिंह, बहुत ज्ञानी ते विद्वान आदमी सन,
ਉਹ ਗੁਰੂ ਘਰ ਦੇ ਗ੍ਰੰਥੀ ਸਨ ਉਸ ਜਹਾਜ਼ ਦੇ ਵਿੱਚ। ਜਹਾਜ਼ਾਂ ਦੇ ਵਿੱਚ ਗ੍ਰੰਥੀ ਵੀ ਹੁੰਦੇ ਨੇ, ਪੰਡਿਤ ਵੀ ਹੁੰਦੇ ਨੇ, ਮੌਲਵੀ ਅਤੇ ਫਾਦਰ ਵੀ ਹੁੰਦੇ ਨੇ, ਕਿਉਂਕਿ ਜਹਾਜ਼ ਉਹਨਾਂ ਜ਼ਮਾਨਿਆਂ 'ਚ ਸਮੁੰਦਰੀ ਬੇੜੇ 6-6 ਮਹੀਨੇ ਤੱਕ ਸਫ਼ਰ ਕਰਦੇ ਹੁੰਦੇ ਸਨ ਅਤੇ ਉਹਨਾਂ ਦੇ ਵਿੱਚ ਲੋਕਾਂ ਦਾ ਰੋਜ਼ ਦਾ ਜਿਹੜਾ ਨਿਤਨੇਮ ਸੀ ਉਹ ਜਿਵੇਂ ਜਿਵੇਂ ਧਰਮਾਂ ਦੇ ਲੋਕ ਹੁੰਦੇ ਸਨ ਉਹ ਉਹਨਾਂ ਤੋਂ ਉਹਦੇ ਧਾਰਮਿਕ ਆਗੂਆਂ ਕੋਲੋਂ ਕਰਾਇਆ ਕਰਦੇ ਸਨ। ਤੋ ਬਾਬਾ ਰਣਧੀਰ ਸਿੰਘ ਕਾਮਾਗਾਟਾ ਮਾਰੂ ਜਹਾਜ਼ ਵਿੱਚੋਂ ਗ੍ਰਿਫਤਾਰ ਹੋਏ ਸਨ। ਇਹ ਵੱਖ ਵੱਖ ਜੇਲ੍ਹਾਂ 'ਚੋਂ ਘੁੰਮਦੇ ਘੁੰਮਾਉਂਦੇ ਮੁਲਤਾਨ ਜੇਲ੍ਹ 'ਚ ਪਹੁੰਚ ਗਏ। ਬੜੇ ਧਾਰਮਿਕ ਵਿਦਵਾਨ ਅਤੇ ਆਗੂ ਸਨ, ਬੜੇ ਸ਼ਾਂਤਮਈ ਕੈਦੀ ਸਨ। ਇਹਨਾਂ ਨੂੰ 2-3 ਮਹੀਨਿਆਂ ਬਾਅਦ ਇਹਨਾਂ ਨੂੰ ਪੁੱਛ ਕੇ ਜਿਹੜੀ ਜੇਲ੍ਹ 'ਚ ਜਾਣਾ ਚਾਹੁੰਦੇ ਸਨ ਭੇਜ ਦਿੱਤਾ ਜਾਂਦਾ ਸੀ। 6 ਮਹੀਨੇ ਬੀਤੇ, ਇਹਨਾਂ ਨੂੰ ਪੁੱਛਿਆ ਗਿਆ ਕਿ ਬਾਬਾ ਜੀ ਕਿਸੇ ਹੋਰ ਜੇਲ੍ਹ 'ਚ ਜਾਣਾ ਚਾਹੁੰਦੇ ਹੋ? ਜੇਲ੍ਹ ਸੁਪਰਡੈਂਟ ਮੁਲਤਾਨ ਜੇਲ੍ਹ ਨੇ ਪੁੱਛਿਆ। ਬਾਬਾ ਰਣਧੀਰ ਸਿੰਘ ਉਹਨਾਂ ਨੇ ਆਖਿਆ ਕਿ ਮੈਂ ਭਗਤ ਸਿੰਘ ਦੀ ਅੱਜ ਕੱਲ੍ਹ ਬੜੀਆਂ ਖਬਰਾਂ ਪੜ੍ਹ ਰਿਹਾ ਹਾਂ ਔਰ ਉਹਦੀ ਬਦੌਲਤ ਹੀ ਸਾਰੀਆਂ ਜੇਲ੍ਹਾਂ 'ਚ ਅਖਬਾਰ ਆਉਣ ਲੱਗੇ ਨੇ ਅਤੇ ਮੈਂ ਭਗਤ ਸਿੰਘ ਨੂੰ ਇੱਕ ਵਾਰੀ ਮਿਲਣਾ ਚਾਹੁੰਦਾ ਅਤੇ ਉਹ ਲਾਹੌਰ ਜੇਲ੍ਹ 'ਚ ਹੈ। ਜੇਲਰ ਸਾਹਿਬ, ਜੇ ਕਿਤੇ ਮੈਨੂੰ ਲਾਹੌਰ ਜੇਲ੍ਹ 'ਚ ਭੇਜ ਦਿਓ ਤਾਂ ਤੁਹਾਡੀ ਬੜੀ ਮਿਹਰਬਾਨੀ ਹੋ ਜਾਏਗੀ। ਉਹ ਕਹਿੰਦੇ ਜੀ ਇਹ ਕੋਈ ਏਡੀ ਵੱਡੀ ਗੱਲ ਨਹੀਂ, ਤੁਹਾਡੀ ਜੇਲ੍ਹ ਬਦਲੀ ਤਾਂ ਕਰਨੀ ਹੈ ਅਤੇ ਮੈਂ ਉੱਤੇ ਸਿਫਾਰਿਸ਼ ਕਰ ਦਿੰਦਾ ਕਿ ਤੁਹਾਨੂੰ ਇੱਥੋਂ ਲਾਹੌਰ ਜੇਲ੍ਹ ਭੇਜਿਆ ਜਾਏ। ਸਮਾਂ ਆਇਆ, ਬਾਬਾ ਰਣਧੀਰ ਸਿੰਘ ਨੂੰ ਲਾਹੌਰ ਜੇਲ੍ਹ 'ਚ ਭੇਜ ਦਿੱਤਾ ਗਿਆ। ਇੱਥੇ ਸਰਦਾਰ ਕਿਸ਼ਨ ਸਿੰਘ ਹੋਰੀ ਜਦੋਂ ਪੁੱਤ ਦੀ ਮੁਲਾਕਾਤ ਕਰਨ ਆਉਂਦੇ ਸਨ ਅਤੇ ਉਹਨਾਂ ਨੂੰ ਮਹਿਸੂਸ ਹੋਇਆ ਕਿ ਜੇਲ੍ਹ 'ਚ ਖਾਣਾ ਮਿਲਦਾ ਹੈ, ਚਾਹ ਮਿਲਦੀ ਹੈ, ਪਰ ਜੇਲ੍ਹ 'ਚ ਦੁੱਧ ਨਹੀਂ ਮਿਲਦਾ। ਉਹਨੇ ਜੇਲ੍ਹ ਸੁਪਰਡੈਂਟ ਨਾਲ ਗੱਲ ਕੀਤੀ ਕਿ ਜੇ ਤੁਸੀਂ ਕਹੋ ਤਾਂ ਮੈਂ ਭਗਤ ਸਿੰਘ ਵਾਸਤੇ ਦੁੱਧ ਭੇਜ ਦਿਆਂ ਕਰਾਂ ਅਤੇ ਮੈਂ ਪਹਿਲਾਂ ਬੇਨਤੀ ਕਰ ਚੁੱਕਿਆ ਹਾਂ ਕਿ ਜੇਲ੍ਹ ਸੁਪਰਡੈਂਟ ਭਗਤ ਸਿੰਘ 'ਤੇ ਬੜਾ ਮਿਹਰਬਾਨ ਸੀ। ਉਸਨੇ ਕਿਹਾ ਕੋਈ ਗੱਲ ਨਹੀਂ, ਭੇਜ ਦਿਓ। ਕਿਸ਼ਨ ਸਿੰਘ ਨੇ ਲਾਹੌਰ ਜੇਲ੍ਹ ਦੇ ਗ੍ਰੰਥੀ ਬਾਬਾ ਝੂਟ ਸਿੰਘ ਨੂੰ ਦੁੱਧ ਦੇ ਕੇ ਭਗਤ ਸਿੰਘ ਵਾਸਤੇ ਜੇਲ੍ਹ 'ਚ ਦੁੱਧ ਭੇਜਿਆ। ਜਦੋਂ ਗ੍ਰੰਥੀ ਬਾਬਾ ਝੂਟ ਸਿੰਘ ਨੇ ਭਗਤ ਸਿੰਘ ਨੂੰ ਦੁੱਧ ਪਹੁੰਚਾਇਆ ਤਾਂ ਭਗਤ ਸਿੰਘ ਨੇ ਇਨਕਾਰ ਕਰ ਦਿੱਤਾ ਅਤੇ ਆਖਿਆ ਕਿ ਇਹ ਜਿੰਨੇ ਕੈਦੀ ਨੇ ਸਾਰੇ ਮੇਰੇ ਭਰਾ ਨੇ, ਬਾਪੂ ਨੂੰ ਆਖਿਓ ਕਿ ਸਾਰੇ ਪੁੱਤਾਂ ਵਾਸਤੇ ਦੁੱਧ ਭੇਜੇ ਜੇ ਭੇਜਣੇ ਤਾਂ। ਅਗਲੇ ਦਿਨ ਬਾਬਾ ਝੂਟ ਸਿੰਘ ਨੇ ਸੁਨੇਹਾ ਭੇਜ ਦਿੱਤਾ ਭਗਤ ਸਿੰਘ ਨੇ ਜੋ ਆਖਿਆ ਸੀ। ਬਾਪ ਨੇ ਖੁੱਲ੍ਹੇ ਡੁੱਲੇ ਦੁੱਧ ਦਾ ਪ੍ਰਬੰਧ ਕਰ ਲਿਆ ਅਤੇ ਖੁੱਲ੍ਹਾ ਡੁੱਲਾ ਦੁੱਧ ਬਾਬਾ ਝੂਟ ਸਿੰਘ ਰਾਹੀਂ ਬੰਦਾ ਲਾ ਕੇ ਜੇਲ੍ਹ 'ਚ ਕਲਾਇਆ ਜਾਣਾ ਅਤੇ ਬਾਬਾ ਝੂਟ ਸਿੰਘ ਨੇ ਜੇਲ੍ਹ ਦੇ ਗੁਰਦੁਆਰਾ ਸਾਹਿਬ ਵਿੱਚ ਦੁੱਧ ਗਰਮ ਕਰਕੇ ਸਾਰੇ ਕੈਦੀਆਂ ਨੂੰ ਦੁੱਧ ਛਕਾਇਆ ਕਰਨਾ। ਇਹਦੀ ਪਰਮਿਸ਼ਨ ਬਕਾਇਦਾ ਲੈ ਲਈ ਗਈ। ਬਾਬਾ ਝੂਟ ਸਿੰਘ ਹੋਰਾਂ ਨੇ ਦੱਸਿਆ ਕਿ ਭਗਤ ਸਿੰਘ ਬੜੇ ਹੀ ਮਹਾਂਪੁਰਸ਼ ਅਤੇ ਨੇਕ ਇਨਸਾਨ ਬਾਬਾ ਰਣਧੀਰ ਸਿੰਘ ਆਪਣੀ ਜੇਲ੍ਹ 'ਚ ਆ ਗਏ ਨੇ। ਭਗਤ ਸਿੰਘ ਨੇ ਕਿਹਾ ਕਿ ਮੈਂ ਉਹਨਾਂ ਬਾਰੇ ਸੁਣਿਆ ਸੀ, ਮੈਂ ਪੜ੍ਹਿਆ ਸੀ ਕਾਮਾਗਾਟਾ ਮਾਰੂ ਜਹਾਜ਼ ਦੇ ਉਹ ਗ੍ਰੰਥੀ ਸਨ ਅਤੇ ਬੜੇ ਬੁਲਾਰੇ ਅਤੇ ਬੜੇ ਵਧੀਆ ਵਿਦਵਾਨ ਨੇ, ਬੜੇ ਇਤਿਹਾਸ ਤੋਂ ਵਾਕਫ ਨੇ, ਮੇਰਾ ਵੀ ਉਹਨਾਂ ਨਾਲ ਮੇਲ ਕਰਾਓ। ਅਗਲੇ ਦਿਨ ਆ ਕੇ ਬਾਬਾ ਝੂਟ ਸਿੰਘ ਨੇ ਦੱਸਿਆ ਕਿ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਭਗਤ ਸਿੰਘ ਮਿਲਣਾ ਚਾਹੁੰਦਾ ਹੈ ਅਤੇ ਉਹਨਾਂ ਨੇ ਕਿਹਾ ਨਹੀਂ, ਭਗਤ ਸਿੰਘ ਨੂੰ ਮਿਲਣਾ ਨਹੀਂ। ਮੈਂ ਪੁੱਛਿਆ ਕਿਉਂ? ਉਹਨਾਂ ਨੇ ਕਿਹਾ ਕਿ ਉਹ ਸਿੱਖਾਂ ਦਾ ਮੁੰਡਾ ਹੋ ਕੇ ਇਸ ਵੇਲੇ ਪਤਿਤ ਹੋ ਚੁੱਕਾ ਹੈ,
ਇਸ ਲਈ ਮੈਂ ਪਤਤ ਨੂੰ ਮਿਲਣ ਲਈ ਤਿਆਰ ਨਹੀਂ। ਕਹਿੰਦੇ ਨੇ ਕਿ ਕਈ ਵਾਰੀ ਕੋਈ ਸਿੰਪਲ ਜਿਹੀ ਗੱਲ ਮਨੁੱਖ ਦੇ ਦਿਲ 'ਤੇ ਇੰਨਾ ਗਹਿਰਾ ਅਸਰ ਕਰ ਦਿੰਦੀ ਹੈ ਕਿ ਉਹਦੀ ਜ਼ਿੰਦਗੀ ਦਾ ਮੋੜ ਕੱਟਿਆ ਜਾਂਦਾ ਹੈ, ਉਹ ਆਪਣਾ ਰਸਤਾ ਬਦਲ ਲੈਂਦਾ ਹੈ। ਜਦੋਂ ਇਹ ਗੱਲ ਹੋਈ ਤਾਂ ਭਗਤ ਸਿੰਘ ਨੂੰ ਜਦੋਂ ਆਣ ਕੇ ਦੱਸਿਆ ਗਿਆ, ਭਗਤ ਸਿੰਘ ਨੇ ਕਿਹਾ ਕਿ ਤੁਸੀਂ ਐਂ ਕਰੋ, ਬਾਬਾ ਜੀ ਨੂੰ ਮੇਰੇ ਵੱਲੋਂ ਗੁਜ਼ਾਰਿਸ਼ ਕਰਿਓ ਕਿ ਬਾਬਾ ਜੀ ਇੱਕ ਵਾਰੀ ਮੈਨੂੰ ਦਰਸ਼ਨ ਦੇਣ, ਅਤੇ ਜੋ ਬਾਬਾ ਜੀ ਕਹਿਣਗੇ ਮੈਂ ਮੰਨਣ ਲਈ ਤਿਆਰ ਹੋਵਾਂਗਾ। ਅਤੇ ਬਾਬਾ ਜੀ ਤਾਂ ਆਏ ਭਗਤ ਸਿੰਘ ਨੂੰ ਮਿਲਣ ਸਨ, ਇਹ ਤਾਂ ਉਹ ਕਹਿ ਨਹੀਂ ਰਹੇ ਸੀ ਨਾ। ਜਦੋਂ ਸੁਣਿਆ ਗਿਆ, ਅਗਲੇ ਦਿਨ ਸਵੇਰ ਸਾਰ ਬਾਬਾ ਰਣਧੀਰ ਸਿੰਘ ਬਾਬਾ ਝੂਟ ਸਿੰਘ ਨੂੰ ਨਾਲ ਲੈ ਕੇ ਭਗਤ ਸਿੰਘ ਦੀ 14 ਨੰਬਰ ਕੋਠੜੀ ਦੇ ਬਾਹਰ ਆ ਗਏ। ਜਦੋਂ ਭਗਤ ਸਿੰਘ ਨੇ ਨਜ਼ਰ ਮਾਰ ਕੇ ਵੇਖਿਆ, 7 ਫੁੱਟ 1 ਇੰਚ ਕੱਦ ਸੀ ਬਾਬਾ ਝੂਟ ਸਿੰਘ ਦਾ, ਏਡਾ ਲੰਮਾ ਉੱਚਾ ਜਵਾਨ ਬਾਬਾ, ਚਿੱਟਾ ਦਾੜਾ, ਬੜੀ ਚੜ੍ਹਦੀ ਕਲਾ ਵਾਲਾ ਅੰਮ੍ਰਿਤਧਾਰੀ ਸਿੰਘ, ਸਿਰ 'ਤੇ ਦਮਾਲਾ ਸਜਾਇਆ ਹੋਇਆ। ਭਗਤ ਸਿੰਘ ਅਗਾਂਹ ਵੱਧ ਕੇ ਸੇਖਾ ਥਾਣੀ ਹੱਥ ਕੱਢ ਕੇ ਬਾਬਾ ਜੀ ਦੇ ਪੈਰੀ ਹੱਥ ਲਾਉਣ ਲੱਗਾ, ਬਾਬਾ ਜੀ ਪਿੱਛੇ ਹਟ ਗਏ। ਕਹਿੰਦੇ ਬਾਬਾ ਜੀ ਮੇਰਾ ਕਸੂਰ, ਕਹਿੰਦਾ ਬਹੁਤ ਵੱਡਾ ਕਸੂਰ ਹੈ, ਤੂੰ ਸਿੱਖਾਂ ਦਾ ਮੁੰਡਾ, ਜ਼ਿਮੀਂਦਾਰਾਂ ਦਾ ਮੁੰਡਾ, ਜੱਟਾਂ ਦਾ ਮੁੰਡਾ, ਸੰਧੂ ਪਰਿਵਾਰ ਵਿੱਚੋਂ ਹੋ ਕੇ ਅਤੇ ਤੂੰ ਪਤਿਤ ਸਿੱਖ ਹੋਇਆ ਬੈਠਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਪਰਿਵਾਰ ਸਰਬੰਸ ਸਵਾਰ ਕੇ ਸਿੱਖ ਕੌਮ ਨੂੰ ਸਿੱਖੀ ਦਿੱਤੀ ਸੀ, ਇਹ ਮੁੱਲ ਪਾਇਆ ਹੀ ਤੂੰ ਆਪਣੇ ਗੁਰੂ ਦਾ, ਅਤੇ ਹੁਣ ਤੈਨੂੰ ਪਤਾ ਹੈ ਜ਼ਿੰਦਗੀ ਦਾ ਕੀ ਬਣ ਜਾਣਾ ਹੈ, ਅਤੇ ਖੋਰੇ ਜ਼ਿੰਦਗੀ ਦੇ ਆਖਰੀ ਪਲ ਨੇ ਅਤੇ ਰੱਬ ਨੂੰ ਯਾਦ ਕਰ ਲੈ। ਭਗਤ ਸਿੰਘ ਨੇ ਕਿਹਾ, ਬਾਬਾ ਜੀ ਤੁਸੀਂ ਮੇਰੇ ਨੇੜੇ ਹੋਵੋ, ਮੈਂ ਤੁਹਾਡੇ ਚਰਨਾਂ 'ਤੇ ਹੱਥ ਰੱਖ ਕੇ ਇਹ ਪ੍ਰਣ ਕਰਾਂਗਾ ਕਿ ਅੱਜ ਤੋਂ ਬਾਅਦ ਮੈਂ ਕੇਸ ਰੱਖ ਲਵਾਂਗਾ। ਬਾਬਾ ਜੀ ਨੇੜੇ ਹੋਏ, ਬਾਬਾ ਜੀ ਨੇ ਕਿਹਾ ਪੈਰੀ ਹੱਥ ਨਹੀਂ ਲਾਉਣਾ, ਸਿਰਫ ਫਤਿਹ ਗਜਾਉਣੀ ਹੈ, ਫਤਿਹ ਗਜਾਈ। ਅਤੇ ਉਹਨੇ ਕਿਹਾ, ਬਾਬਾ ਜੀ ਅੱਜ ਤੋਂ ਬਾਅਦ ਇਹ ਤੁਹਾਡਾ ਬੱਚਾ ਪੂਰੀ ਤਰ੍ਹਾਂ ਕੇਸਧਾਰੀ ਹੋਏਗਾ। ਜਿੰਨਾ ਚਿਰ ਬਾਬਾ ਜੀ ਉੱਥੇ ਰਹੇ, ਭਗਤ ਸਿੰਘ ਰਿਹਾ, ਭਗਤ ਸਿੰਘ ਕੇਸਧਾਰੀ ਬਣਿਆ, ਅਤੇ ਉਹਨੇ ਜੇਲਰ ਨੂੰ ਕਿਹਾ ਕਿ ਮੈਨੂੰ ਇੱਕ ਪੱਗ ਦਿੱਤੀ ਜਾਏ, ਇੱਕ ਦਸਤਾਰ ਦਿੱਤੀ ਜਾਏ, ਕਿਉਂਕਿ ਹੁਣ ਮੈਂ ਗੁਰੂ ਕਾ ਸਿੰਘ ਬਣ ਗਿਆ ਅਤੇ ਸਿੰਘ ਦਾ ਸਿਰ ਢੱਕਿਆ ਹੋਣਾ ਚਾਹੀਦਾ। ਅੱਜ ਜਿਹੜੀ ਅਸੀਂ ਫੋਟੋ ਵੇਖਦੇ ਹਾਂ ਨਾ, ਭਗਤ ਸਿੰਘ ਦੀ ਤੁਰਲਾ ਛੱਡੀ ਹੋਈ ਪੱਗ, ਇਹ ਭਗਤ ਸਿੰਘ ਨੇ ਉੱਥੇ ਬੰਨ੍ਹਣੀ। ਇੱਕ ਫੋਟੋ ਸ਼ਹੀਦ ਆਜ਼ਮ ਭਗਤ ਸਿੰਘ ਦੀ ਮੰਜੀ 'ਤੇ ਬੈਠੇ ਹੋਏ ਦੀ, ਜੂੜਾ ਕੀਤਾ ਹੋਇਆ, ਸੰਗਲ ਮਾਰਿਆ ਹੋਇਆ, ਇਹ ਉਸ ਕੋਠੜੀ ਦੀ ਫੋਟੋ ਹੈ। ਇਹ ਉਦੋਂ ਫੋਟੋ ਹੈ ਜਦੋਂ ਭਗਤ ਸਿੰਘ ਕੇਸਧਾਰੀ ਬਣ ਚੁੱਕਾ ਸੀ। ਇੱਕ ਫੋਟੋ ਭਗਤ ਸਿੰਘ ਦੀ ਟੋਪੀ ਲੱਗੀ, ਹੈਟ ਲੱਗਾ, ਬੜਾ ਅਪ ਟੂ ਡੇਟ ਕੋਟ ਪਾਇਆ ਹੋਇਆ ਫੋਟੋ, ਉਹ ਵੀ ਹੈ। ਉਹ ਫੋਟੋ ਭਗਤ ਸਿੰਘ ਦੀ ਉਦੋਂ ਹੈ ਜਦੋਂ ਭਗਤ ਸਿੰਘ ਅਪ ਟੂ ਡੇਟ ਬਣ ਕੇ ਭਗਵਤੀ ਚਰਨ ਦੇ ਘਰੋਂ ਭੇਸ ਬਦਲ ਕੇ ਝਾਂਸੀ ਨੂੰ ਗਿਆ ਸੀ। ਉਹ ਫੋਟੋ ਉਸ ਵੇਲੇ ਦੀ, ਇਹ ਉਹ ਫੋਟੋਆਂ ਨੇ ਜਿਹੜੀਆਂ ਉਸ ਵੇਲੇ ਪੇਂਟਿੰਗ ਦੇ ਨਾਲ ਬਣਦੀਆਂ ਸਨ, ਅਤੇ ਬਾਅਦ ਵਿੱਚ ਇਹਨਾਂ ਨੂੰ ਹੋਰ ਰੂਪ ਦੇ ਦਿੱਤੇ ਗਏ। ਇਹ ਇੱਥੇ ਫਿਰ ਉਹ ਭਗਤ ਸਿੰਘ ਨੇ ਉਹ ਬਣੇ। ਬਾਬਾ ਰਣਜੀਤ ਸਿੰਘ ਦਾ ਬੜਾ ਅਸਰ ਹੋਇਆ, ਭਗਤ ਸਿੰਘ ਫਿਰ ਪਾਠ ਵੀ ਕਰਨ ਲੱਗਾ, ਫਿਰ ਉਹਨੇ ਨਿਤਨੇਮੀ ਵੀ ਬਣਿਆ, ਫਿਰ ਉਹ ਰੱਬ ਨੂੰ ਵੀ ਯਾਦ ਕਰਦਾ ਰਿਹਾ। ਔਰ ਫਿਰ ਜਦੋਂ ਚਿੱਟੀ ਪੱਗ ਸੀ ਨਾ, ਅਤੇ ਫਿਰ ਇਹ ਜਿਹੜਾ ਬਸੰਤੀ ਰੰਗ ਹੈ, ਜਿਹੜਾ ਕੇਸਰੀ ਰੰਗ ਹੈ ਖਾਲਸੇ ਦਾ, ਇਹ ਰੰਗ ਨੂੰ ਸ਼ਹੀਦਾਂ ਦਾ ਰੰਗ ਮੰਨਿਆ ਜਾਂਦਾ ਹੈ। ਜਦੋਂ ਕੇਸ ਧੂੰਆਂ ਧਾਰ ਚੱਲਿਆ,
जम के भगत सिंह के खिलाफ गवाहियां शुरू हुई, जिहड़ा असेंबली दे विच बंब सटिया सी उह ते भगत सिंह ने खुद आप बजाते, खुद भगत सिंह राजगुरु सुखदेव ने वह जंग वह तो जुर्म कबाल कर ही लिया सी। वो तो उन्होंने अदालत में मन लिया सी कि असी ये किस मतलब लिए सुटिया है, लेकिन एक होर केस इन्हां उत्ते पाया गया कि फलाने टाइम लाहौर में बंब धमाका होया सी, वो भी तुहाडे ते शक सी। एक दशहरे वाले दिन गोली चली सी, वो भी तुहाडे ते शक सी। इस तरह के जो केस पाने शुरू किए गए, फिर भगत नूं इंज जापिया कि ये सानू किसी न किसी केस च फसा के फांसी लाउणगे, ये सानू बरी नहीं करते। आखिरकार अंग्रेज सरकार इस तक जुर्म तक पहुँच गई कि उन्होंने भगत सिंह के बहुत सारे साथियों नू गिरफ्तार करके टॉर्चर करना शुरू कर दिता। इस दौरान विच वो राम गोपाल भी उस लपेट विच आ गए। जदों राम गोपाल नू टॉर्चर किया गया, उहदे ते तशद्दुद किया गया, उन्हूं लालच दिते गए कि तेनू सरकारी नौकरी दिती जाएगी, तेनू आ दिता जाएगा, तेनू वो दिता जाएगा, नहीं तो तेनू जानों मार दिता जाएगा। उहदे नौ पट दिते गए, उन्हूं तत्तियां सीखां लाईआं गईआं, तेनू जानों मारन ते धमकियां दित्तियां गईआं। तंग आ के राम गोपाल सरकार दे अगे एक गल मन गया कि मैं गवाही देन लई तैयार हाँ। आखिरी गवाही राम गोपाल दी दित्ती गई। राम गोपाल ने अदालत विच खलो के दसिया कि मेरे सामने भगत सिंह राजगुरु सुखदेव बी के दत्त ते चंद्रशेखर ने सांडरस नू गोलियां मार के मारिया है, और मगर भजे आउंदे उस पंजाबी पुलिस अफसर नू भी इन्होंने गोलियां मार के मेरे सामने मारिया। ये चश्मदीद गवाह बन गया है। हुण ये दो कतलां दा सिद्धम सिद्धा गवाह सी, ते ये केस भी भगत सिंह ते सिद्धम पै गया। पार्लीमेंट बंब विच सुट्टण दा जुर्म भगत सिंह खुद इकबाल कर चुका सी, भावें उन्हें ये गल कही सी कि साडा निशाना किसी नूं नुकसान पहुँचाना नहीं सी, केवल बोली सरकार दे कन्नां तक आवाज़ पहुँचाना सी कि ये कानून गलत है, इहनूं पास ना करो। पर जुर्म इकबाल तां हो गया ना, उन्होंने ये गल पेश कर दित्ती कि तुसीं असली बंब सुटे, वो बंब नहीं सही चले, वो उन्हां बंदियां मैंबरां दी किस्मत साथ देगी, वो बच गए, तुसी उन्हां नूं मारन दी आशे लई सुटे सी, एवें बंब दा की मतलब हुंदा है। वो केस भी इरादा कतल च पाया गया, ये कतल सीधा पै गया कि इन्होंने कतल किया है। जिहड़े बंब धमाका ते दशहरे दे विच चली गोली ते कुछ इस तरह दे होर तीन चार केस बना लए गए। कहिंदे ने कि 128 बंदे भगत सिंह दे केस विच बार बार गवाहियां दे विच पेश किए गए। साढ़े देश दे कुछ वड्डे लीडरां ने भी सहमति जता दित्ती कि इन्हां नूं बच के बाहर नहीं आना चाहिए। सरकार नूं जदों इस तरह की शह मिल गई, फिर उन्हां नूं रोकण वाला कोई नहीं जमया। फिर आखिर ते उन्होंने ये फैसला सुनाया, लम्मी चौड़ी बहस तो बाद ये फैसला सुनाया गया कि इन्हां नूं 25 मार्च नूं फांसी ला दिता जाएगा। ये डिसीजन 1931
25 मार्च ਨੂੰ ਇਹਨਾਂ ਨੂੰ ਫਾਂਸੀ ਲਾਉਣ ਦਾ ਹੁਕਮ ਜਾਰੀ ਕਰ ਦਿੱਤਾ ਗਿਆ। ਇਹ ਗੱਲ ਅਦਾਲਤ ਦੇ ਵਿੱਚ ਵਾਪਰੀ ਅਤੇ ਇਹ ਗੱਲ ਜੇਲ੍ਹ ਤੱਕ ਪਹੁੰਚੀ, ਲੇਕਿਨ ਜੇਲ੍ਹ ਵਿੱਚ ਬੈਠੇ ਕੈਦੀਆਂ ਤੱਕ ਜਦੋਂ ਇਹ ਸਾਰੀ ਗੱਲ ਗਈ ਤਾਂ ਕੈਦੀਆਂ ਦੇ ਚਿਹਰੇ ਮੁਜਰ ਰਜਾ ਗਏ। ਸਾਰੀ ਜੇਲ੍ਹ ਦੇ ਟੋਟਲ ਕੈਦੀ, ਸਾਰੀ ਜੇਲ੍ਹ ਦੇ ਟੋਟਲ ਪੁਲਿਸ ਮੁਲਾਜ਼ਮ ਬਜਾਤੇ ਖੁਦ ਜੇਲ੍ਹ ਸੁਪਰਡੈਂਟ ਔਰ ਹੋਰ ਆਲਾ ਅਫਸਰ ਸਾਰਿਆਂ ਦੇ ਚਿਹਰੇ ਮੁਜਰ ਆ ਗਏ। ਕੋਈ ਵੀ ਭਗਤ ਸਿੰਘ ਨੂੰ ਮਰਨ ਤੱਕ ਜਾਣ ਲਈ, ਮਰ ਜਾਣ ਲਈ ਉਹਨੂੰ ਬਰਦਾਸ਼ਤ ਨਹੀਂ ਸਨ ਕਰ ਸਕਦੇ ਕਿ ਇਹੋ ਜਿਹਾ ਮਲਾਪੜਾ, ਖੁੱਲ੍ਹ ਦਿਲਾ, ਹਸਮੁੱਖ, ਸਾਰਿਆਂ ਦਾ ਜੀ ਲਾ ਲੈਣ ਵਾਲਾ ਇਹ ਨੌਜਵਾਨ ਮਰਨਾ ਨਹੀਂ ਚਾਹੀਦਾ ਯਾਰ। ਦੇਸ਼ ਵਾਸਤੇ ਲੜਦਾ ਪਿਆ, ਇਹਦਾ ਗੁਨਾਹ ਕੀ ਹੈ? ਪਰ ਕਿਸੇ ਦੀ ਕੋਈ ਪੇਸ਼ ਨਾ ਗਈ, ਉੱਤੋਂ ਗੱਲਾਂ ਚੱਲ ਪਈਆਂ। ਇਹਨਾਂ ਦੇ ਪਰਿਵਾਰਾਂ ਨੂੰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਰਾਜਗੁਰੂ ਅਤੇ ਸੁਖਦੇਵ ਰਾਮ ਗੋਪਾਲ ਦੀ ਗਵਾਹੀ ਦੇਣ ਤੋਂ ਬਾਅਦ ਅਰੈਸਟ ਕੀਤੇ ਗਏ ਨੇ ਅਤੇ ਇਹਨਾਂ ਨੂੰ ਫਿਰ ਕੇਸ ਵਿੱਚ ਪਾ ਕੇ ਸਜ਼ਾਵਾਂ ਇਕੱਠੀਆਂ ਕਰ ਦਿੱਤੀਆਂ ਗਈਆਂ। ਚੰਦਰ ਸ਼ੇਖਰ ਲੱਭ ਨਹੀਂ ਸਕਿਆ, ਇਸ ਕਰਕੇ ਉਹ ਇਹਦੇ ਵਿੱਚ ਸ਼ਾਮਿਲ ਨਹੀਂ ਹੋ ਸਕਿਆ। ਨਾ ਬੀ ਕੇ ਦੱਤ ਲੱਭਿਆ, ਨਾ ਇਹ ਲੱਭਿਆ, ਇਹ ਸ਼ਾਮਿਲ ਨਹੀਂ ਕੀਤੇ ਗਏ। ਉਹ ਉਸ ਵੇਲੇ ਅਰੈਸਟ ਹੋ ਗਏ ਇਕੱਠੇ, ਭਗਤ ਸਿੰਘ ਅਤੇ ਬੀ ਕੇ ਦੱਤ, ਅਤੇ ਇਹ ਦੋਵੇਂ ਬੰਦੇ ਬਾਅਦ ਵਿੱਚ ਹੋ ਗਏ। ਇਹਨਾਂ ਤਿੰਨਾਂ ਨੂੰ ਫਾਂਸੀ ਲਾਉਣ ਦਾ ਹੁਕਮ 25 ਮਾਰਚ ਵਾਸਤੇ ਆਰਡਰ ਹੋ ਗਏ। ਹੁਣ ਜੇਲ੍ਹ ਦੇ ਵਿੱਚ ਫਾਂਸੀ ਲੱਗਦੀ ਸੀ, ਦੋ ਤਿੰਨ ਫਾਂਸੀ ਦੇ ਕਮਰੇ ਬਣੇ ਹੋਏ ਸਨ ਅਤੇ ਇਕੱਲੇ ਇਕੱਲੇ ਬੰਦੇ ਨੂੰ ਚੀਕਦੇ ਚਿਕਾਂਦੇ ਨੂੰ ਮੁਸ਼ਕਾਂ ਬੰਨ੍ਹ ਕੇ ਧੱਕੇ ਨਾਲ ਮੂੰਹ 'ਤੇ ਕੱਪੜਾ ਪਾ ਕੇ ਲਿਜਾ ਕੇ ਫਾਂਸੀ ਲਾਈ ਜਾਂਦੀ ਸੀ। ਔਰ ਕਈ ਵਾਰੀ ਜਿਹੜੇ ਬਾਹਲਾ ਰੌਲਾ ਪਾਉਣ ਵਾਲੇ ਕੈਦੀ ਹੁੰਦੇ ਸੀ, ਉਹਨਾਂ ਦੇ ਮੂੰਹ ਵਿੱਚ ਰੁਮਾਲ ਪਾ ਕੇ ਉਹਦਾ ਮੂੰਹ ਬੰਦ ਕਰਕੇ ਤਾਂ ਕਿ ਬਾਕੀ ਜੇਲ੍ਹ ਦੇ ਕੈਦੀਆਂ ਨੂੰ ਇਹ ਡਿਸਟਰਬ ਨਾ ਕਰੇ, ਪਤਾ ਨਾ ਲੱਗੇ, ਉਹ ਇਸ ਤਰ੍ਹਾਂ ਲਿਜਾਇਆ ਜਾਂਦਾ ਸੀ। ਹੁਣ ਜਦੋਂ ਇਹਨਾਂ ਅੱਗੇ ਗੱਲ ਆ ਗਈ ਤਾਂ ਭਗਤ ਸਿੰਘ ਨੇ ਇਹ ਬਿਆਨ ਦੇ ਦਿੱਤਾ ਕਿ ਸਾਨੂੰ ਤਿੰਨਾਂ ਨੂੰ ਇਕੱਠਿਆਂ ਇੱਕੋ ਕਮਰੇ 'ਚ ਫਾਂਸੀ ਲਾਈ ਜਾਏ। ਉਹਨਾਂ ਨੇ ਗੱਲ ਗੌਲੀ ਨਾ ਗੱਲ ਟੂਣਾ ਤੇ ਪਰ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਇਹਦੇ ਵਾਸਤੇ ਹੁਣ ਸਪੈਸ਼ਲ ਕਮਰਾ ਚਾਹੀਦਾ ਸੀ, ਤਿੰਨਾਂ ਇਕੱਠਿਆਂ ਨੂੰ ਫਾਂਸੀ ਲਾਉਣੀ ਸੀ ਅਤੇ ਇਹ ਕਮਰਾ ਦੋ ਕੋਠੜੀਆਂ ਨੂੰ ਵਿੱਚੋਂ ਕੰਧ ਕੱਢ ਕੇ ਤਿਆਰ ਕਰਕੇ ਇਹ ਕਮਰਾ ਹੌਲੀ ਹੌਲੀ ਨਾਲ ਤਿਆਰ ਕਰ ਲਿਆ ਗਿਆ ਕਿ ਤਿੰਨਾਂ ਨੂੰ ਇਕੱਠੀ ਫਾਂਸੀ ਲਾਈ ਜਾ ਸਕੇ। ਕਿਉਂਕਿ ਪਤਾ ਸੀ ਕਿ ਭਗਤ ਸਿੰਘ ਨੇ ਆਪਦੀ ਗੱਲ ਤੋਂ ਪਿੱਛੇ ਨਹੀਂ ਹਟਣਾ ਅਤੇ ਸਾਨੂੰ ਇਹ ਗੱਲ ਮੰਨਣੀ ਪੈਣੀ ਹੈ, ਕਿਉਂਕਿ ਕਾਨੂੰਨ ਦੇ ਮੁਤਾਬਕ ਜਦੋਂ ਆਖਰੀ ਖੁਆਇਸ਼ ਪੁੱਛੀ ਗਈ ਤਾਂ ਇਹਨਾਂ ਨੇ ਫਿਰ ਇਸੇ ਗੱਲ 'ਤੇ ਅੜ ਜਾਣਾ ਹੈ ਇਸ ਤੋਂ ਪਹਿਲਾਂ ਕਿ ਤਿਆਰੀ ਕਰ ਲਈ ਜਾਏ। ਜਦੋਂ ਤਿੰਨਾਂ ਦੇ ਪਰਿਵਾਰਾਂ ਨੂੰ ਚਿੱਠੀਆਂ ਲਿਖ ਕੇ ਸੱਦਿਆ ਗਿਆ ਕਿ ਇਹਨਾਂ ਨਾਲ ਮੁਲਾਕਾਤ ਕਰ ਲਓ, ਉਹ ਪਹੁੰਚੇ। ਭਗਤ ਸਿੰਘ ਦਾ ਸਾਰਾ ਪਰਿਵਾਰ ਪਹੁੰਚਿਆ, ਸਾਰੇ ਗੱਲ ਲੱਗ ਲੱਗ ਕੇ ਭਗਤ ਸਿੰਘ ਨੂੰ ਮਿਲੇ। ਜਦੋਂ ਭੈਣ ਅਮਰ ਕੌਰ ਮਿਲੀ ਨਾ, ਪਹਿਲਾਂ ਤਾਂ ਬੜਾ ਮਿਲਦੀ ਸੀ, ਬੜੀਆਂ ਗੱਲਾਂ ਕਰਦੀ ਸੀ, ਹਾਸੇ ਠੱਠੇ ਕਰਦੀ ਸੀ, ਭਗਤ ਸਿੰਘ ਨੂੰ ਕੰਨੋਂ ਫੜ ਲੈਂਦੀ ਹੁੰਦੀ ਸੀ। ਲੇਕਿਨ ਅੱਜ ਭੈਣ ਕੋਲੋਂ ਸੋਹਣਾ ਜਿਹਾ ਮੁੰਡਾ ਹੱਥੋਂ ਨਿਕਲਦਾ ਜਾਂਦਾ, ਉਹਦਾ ਭਰਾ ਖੂਨ ਦਾ ਰਿਸ਼ਤਾ ਜਰਿਆ ਨਹੀਂ ਜਾ ਰਿਹਾ ਸੀ। ਭਗਤ ਸਿੰਘ ਦੇ ਚਿਹਰੇ 'ਤੇ ਜਲਾਲ ਵੇਖ ਕੇ ਭੈਣ ਨੂੰ ਬਾਰ ਬਾਰ ਸਿਹਰਿਆਂ ਬੱਧਾਂ ਵਾਲਾ ਉਹਦਾ ਵੀਰ ਨਜ਼ਰ ਆਉਂਦਾ ਪਿਆ ਸੀ, ਜਰਿਆ ਨਹੀਂ ਜਾ ਰਿਹਾ ਸੀ। ਭਗਤ ਸਿੰਘ ਦੀ ਭੈਣ ਭਗਤ ਸਿੰਘ ਨੂੰ ਮਿਲੀ ਤਾਂ ਜ਼ਰੂਰ, ਪਰ ਗਲਾ ਭਰਿਆ ਹੋਇਆ ਸੀ, ਬੋਲ ਨਾ ਸਕੀ, ਆਂਸੂ ਕੇਰ ਲਏ। ਮਾਂ ਮਿਲੀ,
ਮਾਂ ਨੇ ਸਿਰ 'ਤੇ ਪਿਆਰ ਦਿੱਤਾ, ਮਾਂ ਵੀ ਰੋਈ। ਬਾਪ ਮਿਲਿਆ, ਬਾਪ ਨੇ ਥਾਪੜਾ ਦਿੱਤਾ ਅਤੇ ਕਹਿਣ ਲੱਗਾ, ਸ਼ਾਬਾਸ਼ ਓ ਪੁੱਤਰਾ। ਬਾਪ ਦੀ ਅਤੇ ਦੇਸ਼ ਦੀ ਪੱਗ ਦੀ ਲਾਜ ਰੱਖ ਲਈ ਉਹ, ਇੱਕ ਤਾਂ ਪੱਗ ਬੰਨ ਲਈ ਉਹ, ਅਤੇ ਇੱਕ ਅੱਜ ਪੰਜਾਬੀਆਂ ਦੀ ਪੱਗ ਤੇਰੇ ਸਿਰ 'ਤੇ ਆਈ। ਵੇਖੀ ਮੇਰਾ ਸ਼ੇਰ ਪੁੱਤਰ, ਬਿਲਕੁਲ ਡੋੜਨਾ ਨਹੀਂ, ਤਗੜੇ ਹੋ ਕੇ ਇਹ ਫਾਂਸੀ ਦਾ ਰੱਸਾ ਚੁੰਮ ਕੇ ਗਲ 'ਚ ਪਾਉਣਾ, ਪਤਾ ਲੱਗੇ ਕੋਈ ਪਹਿਲੀ ਵਾਰੀ ਨੌਜਵਾਨ ਦੇਸ਼ ਭਗਤ ਸ਼ਹਾਦਤ ਦੇ ਰਿਹਾ ਹੈ। ਬਾਪ ਦੀ ਗੱਲ ਨੂੰ ਵੇਖ ਕੇ ਮਾਂ ਨੇ ਸਿਰ 'ਤੇ ਪਿਆਰ ਦੇ ਕੇ ਤੁਰਨ ਲੱਗਿਆਂ ਆਖਿਆ, ਸ਼ੇਰ ਪੁੱਤਰਾ, ਮੇਰਾ ਪੁੱਤਰ ਡੋੜਨਾ ਨਹੀਂ ਚਾਹੀਦਾ, ਅਤੇ ਮੇਰੇ ਪੁੱਤ ਦਾ ਭਾਰ ਵਧਣਾ ਚਾਹੀਦਾ ਜਿੰਨਾ, ਅੱਜ ਇਸ ਤੋਂ ਜ਼ਿਆਦਾ ਵਧਣਾ ਚਾਹੀਦਾ, ਮੈਂ ਰਿਕਾਰਡ ਉਦਣ ਵੇਖਾਂਗੀ। ਭਗਤ ਸਿੰਘ ਆਪਦੀ ਮਾਂ ਅਤੇ ਬਾਪ ਨੂੰ ਕਹਿਣ ਲੱਗਾ, ਮਾਂ ਮੈਨੂੰ ਮਾਫ਼ ਕਰਿਓ, ਮੇਰੇ ਦਿਲ 'ਚ ਬੜੀ ਚਾਹ ਸੀ ਬਾਪੂ ਮੈਂ ਤੇਰੀ ਸੇਵਾ ਕਰਦਾ। ਮੈਂ ਜਦੋਂ ਕਾਲਜ ਪੜ੍ਹਦਾ ਸਾਂ, ਮੈਂ ਬੜੀ ਕਿਸਮ ਦੀ ਖੇਤੀ ਸੌਖੀ ਸਿੱਖੀ ਸੀ, ਅਤੇ ਮੇਰੇ ਦਿਲ 'ਚ ਤਮੰਨਾ ਸੀ ਕਿ ਜਦੋਂ ਮੈਂ ਪੜ੍ਹ ਕੇ ਵਾਪਸ ਗਿਆ, ਮੈਂ ਆਪਣੇ ਬਾਪੂ ਨੂੰ ਸਾਰੀ ਖੇਤੀ ਕਰਕੇ ਵਿਖਾਉਣੀ ਹੈ, ਅਤੇ ਮੈਂ ਉਹਨੂੰ ਕਹਿਣਾ ਕਿ ਤੂੰ ਆਹ ਮੰਜਾ ਡਾਹ ਕੇ ਇੱਥੇ ਬਹਿ ਜਾ, ਜਿਹੜਾ ਆਪਣਾ ਬੋੜ ਵਾਲਾ ਖੂਹ ਹੈ ਨਾ, ਉੱਥੇ ਬਾ ਕੇ ਮੈਂ ਤੈਨੂੰ ਸਾਰੀ ਖੇਤੀ ਕਰਕੇ ਵਿਖਾਉਣੀ ਹੈ, ਪਰ ਰੱਬ ਨੂੰ ਕੁਛ ਹੋਰ ਮਨਜ਼ੂਰ ਹੈ, ਮੈਨੂੰ ਮਾਫ਼ ਕਰ ਦੀ, ਮੈਂ ਤੇਰੀ ਸੇਵਾ ਨਹੀਂ ਕਰ ਸਕਿਆ। ਮਾਂ ਨੂੰ ਉਹਨੇ ਕਿਹਾ, ਮੇਰੀ ਮਾਤਾ, ਮੈਂ ਤੇਰੀਆਂ ਖੁਆਇਸ਼ਾਂ ਪੂਰੀਆਂ ਨਹੀਂ ਕਰ ਸਕਿਆ, ਇਸ ਕਰਕੇ ਮੈਨੂੰ ਮਾਫ਼ ਕਰੀ। ਮੇਰੀ ਉਸ ਰੱਬ ਅੱਗੇ ਬੇਨਤੀ ਹੋਵੇਗੀ ਕਿ ਮੈਂ ਅੱਗੇ ਵੀ ਜਨਮ ਲਵਾਂ ਅਤੇ ਮਾਂ ਮੇਰੀ ਤੂੰ ਹੀ ਹੋਵੇਂ। ਮੱਥਾ ਚੁੰਮ ਕੇ ਮਾਂ ਕਹਿੰਦੀ, ਕਹਿੰਦੇ ਕਿ ਕੋਈ ਦਿਲ 'ਚ ਤੇਰੇ ਗੱਲ ਤੇ ਦੱਸ ਦੇ ਮੇਰੀ ਮਾਂ। ਮੱਥਾ ਚੁੰਮ ਕੇ ਮਾਂ ਨੇ ਫੇਰ ਕਿਹਾ, ਪੁੱਤਰਾ, ਤੇਰੇ ਅਸੀਂ ਚੰਨ ਜੇ ਮੱਥੇ ਦੇ ਉੱਤੇ ਤੇਰੀ ਦਾਦੀ ਦੀ ਆਖਰੀ ਖੁਆਇਸ਼ ਦਾ ਉਹ ਸੋਨੇ ਦਾ ਸਿਹਰਾ ਬੰਨਣਾ ਬੱਜਾ ਵੇਖਣਾ ਚਾਹੁੰਦੀ ਸਾਂ। ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਹੈ, ਪਰ ਤੂੰ ਦਿਲ ਨਾ ਲੁਟਾਈ, ਕੋਈ ਗੱਲ ਨਹੀਂ, ਤਗੜਾ ਹੋ ਕੇ ਮੇਰਾ ਸ਼ੇਰ ਪੁੱਤਰ ਸ਼ਹਾਦਤ ਦੇਣੀ ਹੈ, ਕਿਸੇ ਗੱਲੋਂ ਚਿੱਤ ਨਹੀਂ ਡਲਾਉਣਾ। ਇਹ ਕਹਿ ਕੇ ਜਦੋਂ ਪਰਤਣ ਲੱਗੇ ਤਾਂ ਭਗਤ ਸਿੰਘ ਨੇ ਆਪਦੀ ਭੈਣ ਨੂੰ ਆਵਾਜ਼ ਮਾਰ ਲਈ, ਕਹਿਣ ਲੱਗਾ, ਭੈਣ ਇੱਕ ਗੱਲ ਸੁਣ ਜਾ, ਮੈਂ ਤੇਰੀ ਮਾਨਸਿਕ ਹਾਲਤ ਸਮਝਣਾ ਪਿਆ, ਪਰ ਇੱਕ ਮੁਲਾਕਾਤ ਅਜੇ ਆਪਣੀ ਹੋਰ ਹੋਣੀ ਹੈ। ਇਹਨਾਂ ਨੇ ਮੈਨੂੰ ਜੋ ਪਤਾ ਮੈਨੂੰ ਲੱਗਾ ਹੈ ਕਿ 25 ਨੂੰ ਜੇ ਫਾਂਸੀ ਹੈ ਤਾਂ ਸ਼ਾਇਦ 23 ਤਰੀਕ ਨੂੰ ਇੱਕ ਦਿਨ ਪਹਿਲਾਂ ਇੱਕ ਆਖਰੀ ਮੁਲਾਕਾਤ ਇਹਨਾਂ ਨੇ ਕਰਾਉਣੀ। ਅਤੇ ਤੂੰ ਕਹਿੰਦੀ ਸੀ ਨਾ, ਤੂੰ ਵੀਰ ਜਦੋਂ ਵਿਆਹ ਕਰਾਵੇਂਗਾ, ਘੋੜੀ ਚੜ੍ਹੇਗਾ, ਮੈਂ ਸਾਰੀ ਰਾਤ ਘੋੜੀਆਂ ਗਾਵਾਂਗੀ, ਅਤੇ ਤੇਰਾ ਵੀਰ ਹੁਣ ਮੌਤ ਵਿਆਹੁਣ ਲੱਗਾ, ਵਿਆਹ ਮੈਂ ਕਰਾਉਣ ਲੱਗਾ, ਅਤੇ ਤੂੰ ਕੋਈ ਵਧੀਆ ਜੀ ਉਦਣ ਘੋੜੀ ਯਾਦ ਕਰਕੇ ਆ ਲਿਆਵੀਂ, ਮੈਂ ਉਹ ਤੇਰੇ ਕੋਲੋਂ ਘੋੜੀ ਸੁਣਨੀ ਹੂੰ, ਅਤੇ ਦਲੇਰੀ ਨਾਲ ਤੂੰ ਸੁਣਾਉਣੀ ਹੈ, ਮੈਂ ਤੇਰੀਆਂ ਅੱਖਾਂ 'ਚੋਂ ਉਸ ਦੇ ਨਾਲ ਸੋਹਣੀ ਵੇਖਣੀ ਹੈ ਜੋ ਮੈਂ ਅੱਜ ਵੇਖ ਰਿਹਾ, ਅਤੇ ਕੋਈ ਵਧੀਆ ਘੋੜੀ ਤਿਆਰ ਕਰਕੇ ਤੂੰ ਲਿਆਉਣੀ ਜਿਹੜੀ ਮੈਂ ਤੇਰੇ ਕੋਲ ਪੂਰੀ ਸੁਣਨੀ। ਅਤੇ ਮਾਂ ਨੂੰ ਵੀ ਕਹੀ ਕਿ ਜਿਹੜਾ ਅੰਮਾ ਨੇ ਸਿਉਣਾ ਦਿੱਤਾ ਹੈ ਨਾ ਮੇਰਾ ਸਿਹਰੇ ਵਾਸਤੇ, ਉਹਦਾ ਸਿਹਰਾ ਬਣਵਾ ਕੇ ਲੈ ਆਵੇ, ਮੈਂ ਉਹਦਨ ਸਿਹਰਾ ਬੰਨ ਕੇ ਉਹਦੀ ਮਾਂ ਨੂੰ ਇੱਕ ਵਾਰੀ ਵਿਖਾਵਾਂਗਾ। ਅਤੇ ਬਾਪੂ ਨੂੰ ਵੀ ਆਖੀ ਕਿ ਮੇਰਾ ਵਿਆਹ ਵਾਲਾ ਇੱਕ ਸੂਟ ਤਿਆਰ ਕਰਵਾ ਕੇ ਲਿਆਵੇ, ਇਹ ਤੂੰ ਮੇਰੇ ਅਤੇ ਇਹਨਾਂ ਵਿੱਚ ਜਾਵਣ, ਇਹਨਾਂ ਦੀ ਜਿਹੜੀ ਖੁਆਇਸ਼ ਹੈ ਨਾ ਉਹ ਪੂਰੀ ਹੋ ਜਾਏਗੀ, ਅਤੇ ਮੈਂ ਵੀ ਮੌਤ ਨੂੰ ਵਿਆਹਣਾ ਹੈ, ਅਤੇ ਮੈਂ ਵੀ ਸੋਹਣਾ ਸੂਟ, ਸੋਹਣੀ ਪੁਸ਼ਾਕ, ਸੋਨੇ ਦਾ ਸਿਹਰਾ ਬੰਨ ਕੇ ਭੈਣ ਤੋਂ ਘੋੜੀਆਂ ਸੁਣ ਕੇ ਮੌਤ ਨਾਲ ਵਿਆਹ ਕਰਾਉਣ ਜਾਵਾਂਗਾ ਨਾ।
ਇਹ ਮੇਰੇ ਨਾਲ ਵਾਅਦਾ ਕਰ। ਪਰ ਇਹੋ ਇਹ ਮਨ ਨਾਲ ਭੈਣ ਗਲ ਲੱਗ ਕੇ ਫਿਰ ਰੋਈ ਪਰ ਬੋਲਿਆ ਨਹੀਂ ਗਿਆ। ਵਾਪਸ ਪਰਤ ਗਏ। ਰਾਹ ਵਿੱਚ ਜਾਂਦੀ ਅਮਰ ਕੌਰ ਨੇ ਮਾਂ ਅਤੇ ਬਾਪ ਨੂੰ ਉਹ ਖੁਆਇਸ਼ ਦੱਸੀ ਵੀ ਭਗਤ ਆ ਕਹਿੰਦਾ ਸੀ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਆਹ ਇਹ ਕਿਹੜੀ ਗੱਲ ਹੈ। ਉਸੇ ਦਿਨ ਹੀ ਵਾਪਸ ਜਾ ਕੇ ਲੈਲਪੁਰ 'ਚੋਂ ਜਾ ਕੇ ਉਹ ਦਾਦੀ ਦਾ ਦਿੱਤਾ ਹੋਇਆ ਸੋਨਾ ਉਹਦੇ ਨਾਲ ਉਹਨਾਂ ਨੇ ਸਿਹਰਾ ਤਿਆਰ ਕਰਵਾਇਆ। ਸਿਹਰੇ ਦੇ ਉੱਤੇ ਜਿਹੜਾ ਮੱਥੇ 'ਤੇ ਬੰਨਣ ਵਾਲਾ ਉਹਦੇ ਉੱਤੇ ਇੱਕ ਓਂਕਾਰ ਅਤੇ ਕੁਛ ਚੀਜ਼ਾਂ ਸੋਨੇ ਦੇ ਵਿੱਚ ਉੱਕਰ ਕੇ ਉਹਨੇ ਬਣਾਈਆਂ ਅਤੇ ਵਿੱਚ ਵਿੱਚ ਕੁਛ ਮੋਤੀ ਪਰੋਏ ਜਿਹੜੀਆਂ ਤਾਰਾਂ ਸੀ ਉਹ ਸੋਨੇ ਦੀਆਂ ਲਾਈਆਂ ਅਤੇ ਬੜਾ ਵੱਡਾ ਵਿਸ਼ਾਲ ਖੁੱਲ੍ਹਾ ਡੁੱਲਾ ਸਿਹਰਾ ਅਤੇ ਕਲਗੀ ਨਾਲ ਤਿਆਰ ਕਰਕੇ ਬਣਾ ਕੇ ਦਿੱਤੀ। ਮਾਂ ਨੇ ਗੂੜੇ ਲਾਲ ਰੰਗ ਦੀ ਸੂਹੇ ਰੰਗ ਦੀ ਪੁੱਤਰ ਵਾਸਤੇ ਪੱਗ ਲਈ। ਅਤੇ ਬਾਪੂ ਨੇ ਆਪਦੇ ਮੇਚੇ 'ਚੋਂ ਥੋੜ੍ਹਾ ਜਿਹਾ ਖੁੱਲ੍ਹਾ, ਕਿਉਂਕਿ ਬਾਪੂ ਤੋਂ ਥੋੜ੍ਹਾ ਜਿਹਾ ਸਿਰ ਕੱਢਦਾ ਸੀ ਭਗਤ ਸਿੰਘ, ਆਪਦੇ ਤੋਂ ਥੋੜ੍ਹਾ ਜਿਹਾ ਖੁੱਲ੍ਹਾ ਕੁੜਤਾ ਦਿੱਤਾ ਆਰਡਰ ਅਤੇ ਉਹ ਸਵਾਇਆ ਅਤੇ ਤਿੱਲੇ ਦੀ ਜੁੱਤੀ, ਕਸੂਰੀ ਓਰਿਜਨਲ ਤਿੱਲੇ ਦੀ, ਸੁੱਚੇ ਤਿੱਲੇ ਦੀ ਜੁੱਤੀ ਲਈ ਉਹ ਤਿਆਰੀ ਕਰਾ ਲਈ। ਭੈਣ ਨੇ ਵੀ ਇੱਕ ਦੋ ਘੋੜੀਆਂ ਯਾਦ ਕੀਤੀਆਂ, ਬਹਿ ਕੀਤੀ ਯਾਦ ਤਿਆਰੀ ਕਰ ਲਈ। ਭਗਤ ਸਿੰਘ ਨੂੰ ਜੇਲਰ ਨੇ ਸੱਦ ਕੇ ਆਪਦੇ ਦਫ਼ਤਰ ਦੇ ਵਿੱਚ ਆਖਿਆ ਕਿ ਭਗਤ ਸਿੰਘ ਤੇਰੇ ਵਾਸਤੇ ਗਾਊਨ ਬਣਾਉਣਾ ਹੈ, ਖੁੱਲ੍ਹਾ ਕਾਲਾ ਕੋਟ, ਉਹਦਾ ਮੇਚਾ ਲੈਣ ਲਈ ਦਰਜੀ ਆ ਰਿਹਾ ਹੈ ਜੇਲ੍ਹ ਦਾ, ਉਹਨੂੰ ਮੇਚਾ ਦੇ ਦੇ। ਭਗਤ ਸਿੰਘ ਨੇ ਕਿਹਾ ਜੇਲਰ ਸਾਹਿਬ ਕੀ ਬਣਾਉਣਾ? ਕਹਿੰਦਾ ਕਿ ਜਿਹੜੀ ਫਾਂਸੀ ਲਾਈ ਜਾਂਦੀ ਹੈ ਨਾ ਉਹਨਾਂ ਨੂੰ ਅਸੀਂ ਕਾਲਾ ਖੁੱਲ੍ਹਾ ਜਿਹਾ ਇੱਕ ਕੁੜਤਾ ਬਣਾ ਕੇ ਪਾਉਣੇ ਹਾਂ, ਇੱਕ ਉਹਦੇ ਮੂੰਹ ਦੇ ਉੱਤੇ ਕੱਪੜਾ ਦਿੰਦੇ ਕਾਲਾ, ਉਹ ਫਿਰ ਮੇਚੇ ਦਾ ਹੋਵੇ, ਖੁੱਲ੍ਹਾ ਜਿਹਾ ਹੋਵੇ ਅਤੇ ਪਾਉਣਾ ਸੌਖਾ ਹੋ ਜਾਂਦਾ ਹੈ। ਭਗਤ ਸਿੰਘ ਨੇ ਆਖਿਆ ਜੇਲਰ ਸਾਹਿਬ ਥੋੜ੍ਹਾ ਜਿਹਾ ਨਜ਼ਰ ਮਾਰੋ, ਅਸੀਂ ਕੋਈ ਚੋਰ, ਕੋਈ ਡਾਕੂ, ਕੋਈ ਲੁਟੇਰੇ ਨਹੀਂ ਕਿ ਜਿਨ੍ਹਾਂ ਦੇ ਮੂੰਹ 'ਤੇ ਕਾਲੇ ਕੱਪੜੇ 'ਤੇ ਕਾਲੇ ਕੱਪੜੇ ਪਾਏ ਜਾਣ, ਕਿਉਂਕਿ ਅਸੀਂ ਕਾਲਾ ਕਰਮ ਕੋਈ ਨਹੀਂ ਕੀਤਾ ਜਿਸ ਨਾਲ ਸਾਡੇ 'ਤੇ ਕਾਲਾ ਲਿਬਾਸ ਪਾਇਆ ਜਾਏ ਤਾਂ ਅਸੀਂ ਉਸ ਲਿਬਾਸ ਵਿੱਚ ਫਾਂਸੀ ਚੜ੍ਹੀਏ, ਬਿਲਕੁਲ ਵੀ ਨਹੀਂ। ਮੇਰੀ ਜੇ ਇੱਕ ਗੁਜ਼ਾਰਿਸ਼ ਮੰਨੋ ਤਾਂ ਮੈਨੂੰ ਇੱਕ ਪੱਗ ਬਸੰਤੀ ਰੰਗ ਦੀ ਦੇ ਦਿਓ ਅਤੇ ਮੇਰੇ ਉਸ ਦਿਨ ਦਾ ਲਿਬਾਸ ਜਿਹੜਾ ਹੈ ਨਾ ਉਹ ਬਸੰਤੀ ਰੰਗ ਦਾ ਦੇ ਦੇ, ਪੀਲੇ ਰੰਗ ਦਾ। ਸਾਡੇ 'ਚ ਬਸੰਤੀ ਰੰਗ ਗੁਰੂ ਗੋਬਿੰਦ ਸਿੰਘ ਨੇ ਪਵਾ ਕੇ ਉਸ ਦਿਨ ਖਾਲਸਾ ਤਿਆਰ ਕੀਤਾ ਸੀ, ਉਹ ਪਵਾ ਦੇ। ਮੇਰੀ ਮਾਂ ਮੈਨੂੰ ਨਵੇਂ ਕੁੜਤੇ ਪਜਾਮੇ ਨਵੇਂ 'ਚ ਵੇਖਣਾ ਚਾਹੁੰਦਾ ਮੇਰਾ ਬਾਪੂ, ਉਹ ਤਾਂ ਲਿਆ ਸਕਣ ਕਿ ਨਹੀਂ, ਪਰ ਜਦੋਂ ਮੈਂ ਮਿਲਾਂਗਾ ਮੈਂ ਨਵੇਂ ਕੱਪੜਿਆਂ 'ਚ ਤਾਂ ਮਿਲਾਂਗਾ। ਅਤੇ ਇਤਿਹਾਸਕਾਰ ਦੱਸਦੇ ਨੇ ਕਿ ਜੇਲ੍ਹ ਸੁਪਰਡੈਂਟ ਦੀਆਂ ਅੱਖਾਂ ਭਰ ਗਈਆਂ ਅੱਖਾਂ। ਭਗਤ ਸਿੰਘ ਦਲੇਰੀ ਦੇ ਕੇ ਕਹਿੰਦਾ ਹੈ ਵੀਰਾਂ ਨੂੰ ਵਿਆਹ ਕਰਾਉਂਦਿਆਂ ਵੇਖ ਕੇ ਵੀਰ ਰੋਂਦੇ ਹੁੰਦੇ ਨੇ, ਤਗੜੇ ਹੋਵੋ, ਇੱਕ ਯਾਦਗਾਰ ਬਣੋਗੇ ਸਾਡੇ ਇਸ ਆਖਰੀ ਪਲ ਦੇ, ਤੁਸੀਂ ਗਵਾਹ ਬਣੋਗੇ ਕਿ ਤੁਹਾਡੀ ਹਾਜ਼ਰੀ ਵਿੱਚ, ਤੁਸੀਂ ਤਾਂ ਦੱਸਣਾ ਲੋਕਾਂ ਨੂੰ ਕਿ ਤੁਹਾਡੀ ਹਾਜ਼ਰੀ ਵਿੱਚ ਤੁਹਾਡਾ ਇਹ ਛੋਟਾ ਵੀਰ ਭਗਤ ਕਿੰਨਾ ਖੁਸ਼ੀ ਨਾਲ ਚਾਹ ਨਾਲ ਫਾਂਸੀ ਦੇ ਰਸੇ 'ਤੇ ਚੜ੍ਹਿਆ ਸੀ। ਇਹ ਕਹਿਣ ਦੀ ਦੇਰ ਸੀ ਕਿ ਭੁੱਬਾਂ ਮਾਰ ਕੇ ਰੋ ਪਿਆ ਜੇਲ੍ਹ ਸੁਪਰਡੈਂਟ, ਅਤੇ ਉਹਨੇ ਭਗਤ ਸਿੰਘ ਨੂੰ ਜੱਫੀ ਪਾ ਲਈ। ਜੱਫੀ ਪਾਏ ਹੋਏ ਨੂੰ ਚੁੱਪ ਕਰਾ ਕੇ ਉਹਨੇ ਕਿਹਾ ਕੋਈ ਵੇਖੇਗਾ ਤਾਂ ਕੀ ਕਹੇਗਾ। ਇਹ ਗੱਲ
ਜਦੋਂ ਹੌਲੀ ਹੌਲੀ ਪੂਰੀ ਜੇਲ੍ਹ 'ਚ ਫੈਲ ਗਈ ਕਿ 25 ਨੂੰ ਇਹਨਾਂ ਨੂੰ ਫਾਂਸੀ ਲਾਈ ਜਾਣੀ, ਅਤੇ ਕਹਿੰਦੇ ਨੇ ਕਿ ਜੇਲ੍ਹ 'ਚ ਇੱਕਦਮ ਸਨਾਟਾ ਸਾ ਗਿਆ। 22 ਤਰੀਕ ਦਾ ਖਾਣਾ, ਕੈਦੀਆਂ ਨੇ ਰਾਤ ਦਾ 22 ਤਰੀਕ ਦਾ ਖਾਣਾ ਨਹੀਂ ਖਾਧਾ। 2-3 ਦਿਨ ਪਹਿਲਾਂ ਹੀ ਉਹਨਾਂ ਦੇ ਮਨ ਵਿੱਚ ਆਟ ਹੋ ਗਿਆ ਵੀ ਇਹ ਕੀ ਬਣ ਗਿਆ। ਲੇਕਿਨ ਜੇਲ੍ਹ ਸੁਪਰਡੈਂਟ ਜਾਣਦਾ ਸੀ ਕਿ 25 ਤੋਂ ਪਹਿਲਾਂ ਭਾਣਾ ਵਰਤ ਜਾਣਾ ਹੈ, 25 ਨਹੀਂ ਆਉਣੀ। ਜਿਹੜਾ ਉੱਤੋਂ ਛੇਤੀ ਹਦਾਇਤਾਂ ਆ ਗਈਆਂ ਨੇ ਕਿ ਇਹਨਾਂ ਦੇ ਛੇਤੀ ਕੱਪੜੇ ਤਿਆਰ ਕਰੋ, ਇਹ ਹਦਾਇਤਾਂ ਤਾਂ ਆਖਰੀ ਦਿਨ ਆਉਂਦੀਆਂ ਨੇ, ਇਹ ਅੱਜ ਸਾਨੂੰ ਪਹਿਲਾਂ ਹੀ ਆ ਗਈਆਂ ਨੇ। ਇਹ ਭਾਣਾ ਕੁਛ ਹੋਰ ਹੈ। ਉਹੀ ਗੱਲ ਹੋਈ ਕਿ ਸ਼ਾਮ ਨੂੰ 22 ਤਰੀਕ ਸ਼ਾਮ ਨੂੰ ਇੱਕ ਸਪੈਸ਼ਲ ਆਰਡਰ ਪਹੁੰਚਿਆ ਕਿ ਇਹਨਾਂ ਨੂੰ ਸਵੇਰੇ 23 ਮਾਰਚ ਨੂੰ ਫਾਂਸੀ ਲਾ ਦਿੱਤਾ ਜਾਏਗਾ ਅਤੇ ਇਹਨਾਂ ਦੀ ਛੇਤੀ ਨਾਲ ਤਿਆਰੀ ਕਰ ਲਈ ਜਾਏ। ਕਮਰੇ ਦੀ ਤਿਆਰੀ ਕੀਤੀ ਗਈ, ਰੱਸੀਆਂ ਦੀ ਤਿਆਰੀ ਕੀਤੀ ਗਈ, ਜੇਲਰ ਦੀ ਕਸਾਈ ਦੀ ਤਿਆਰੀ ਕੀਤੀ ਗਈ, ਸਭ ਕੁਛ ਤਿਆਰ ਕਰ ਲਿਆ ਗਿਆ। 23 ਮਾਰਚ ਨੂੰ ਤੜਕਸਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਕੋਠੜੀਆਂ 'ਚੋਂ ਕੱਢ ਲਿਆ ਗਿਆ ਔਰ ਜੇਲ੍ਹ ਦੇ ਵਿੱਚ ਕੈਦੀ ਸੁੱਤੇ ਨਹੀਂ ਸਨ, ਇਸ ਬੇਚੈਨੀ ਨਾਲ ਜਾਗਦੇ ਸਨ। ਉਹਨਾਂ ਨੂੰ ਵੀ ਸ਼ੱਕ ਸੀ ਕਿ ਪਤਾ ਨਹੀਂ ਕਦੋਂ ਕੀ ਹੋ ਜਾਵੇ। ਸਮੇਤ ਸਮੁੱਚੇ ਮੁਲਾਜ਼ਮ ਜੇਲ੍ਹ ਦੇ ਅਤੇ ਕੈਦੀ ਸਾਰੇ ਬਿਲਕੁਲ ਸਨਾਟੇ ਵਿੱਚ ਸਨ। ਜਦੋਂ ਇਹਨਾਂ ਨੂੰ ਕੱਢਿਆ ਗਿਆ, ਇਹਨਾਂ ਨੇ ਜ਼ੋਰ ਜ਼ੋਰ ਦੀ ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਲਾਏ। ਭਾਰਤ ਮਾਤਾ ਜ਼ਿੰਦਾਬਾਦ, ਭਾਰਤ ਮਾਤਾ ਕੀ ਜੈ, ਅੰਗਰੇਜ਼ ਸਾਮਰਾਜ ਮੁਰਦਾਬਾਦ। ਜਦੋਂ ਇਹ ਅੱਗੋਂ ਬੋਲਣ, ਪਿੱਛੋਂ ਸਾਰੇ ਜੇਲੀ ਉੱਚੀ ਉੱਚੀ ਆਵਾਜ਼ਾਂ 'ਚ ਬੋਲਣ, ਤੜਕਸਾਰ ਬੜੀ ਦੂਰ ਤੱਕ ਆਵਾਜ਼ਾਂ ਗਈਆਂ, ਜੇਲ੍ਹ ਗੂੰਜੀ, ਜੇਲ੍ਹ ਦੇ ਆਲੇ ਪਾਸੇ ਸਾਰਾ ਉਹ ਏਰੀਆ ਗੂੰਜਿਆ। ਇਹਨਾਂ ਨੂੰ ਲਿਜਾ ਕੇ ਉਸ ਕੋਠੜੀ 'ਚ ਖੜ੍ਹਾ ਕੀਤਾ ਗਿਆ। ਰੱਸਾ ਨੀਵਾਂ ਕਰਕੇ ਗਲ 'ਚ ਪਾਉਣ ਲੱਗਾ ਜੇਲ੍ਹ ਨੇ, ਕਿਹਾ ਤੂੰ ਪਰਾ ਹੋ ਜਾ, ਇਹ ਤੇਰਾ ਕੰਮ ਨਹੀਂ ਗਾ, ਤੂੰ ਬੜਿਆਂ ਬੰਦਿਆਂ ਨੂੰ ਇਹ ਰੱਸੇ ਪਾਏ ਹੋਣਗੇ, ਪਰ ਆਹ ਜਿਹੜੇ ਅੱਜ ਫਾਂਸੀ ਲੱਗਣ ਵਾਲੇ ਨੇ ਨਾ, ਇਹਨਾਂ ਨੇ ਰੱਸੇ ਆਪ ਗਲ 'ਚ ਪਾਉਣੇ ਨੇ। ਲੋਕਾਂ ਨੂੰ ਦੱਸੀ ਕਿ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਉਹਨਾਂ ਨੇ ਰੱਸੇ ਆਪਦੇ ਗਲ 'ਚ ਆਪ ਪਾਏ ਸਨ। ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਆਖਰੀ ਖੁਆਇਸ਼ ਪੁੱਛੀ ਗਈ। ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਵਾਰੀ ਤਿੰਨਾਂ ਵੀਰਾਂ ਨੂੰ ਆਪਸ ਵਿੱਚ ਮਿਲ ਲੈਣ ਦਿਓ। ਕਰੜਾ ਪਹਿਰਾ ਕਰਕੇ ਉਹਨਾਂ ਦੇ ਹੱਥ ਖੋਲ੍ਹੇ ਗਏ ਅਤੇ ਉਹਨਾਂ ਨੂੰ ਮਿਲਣ ਦੀ ਆਗਿਆ ਦਿੱਤੀ। ਪਹਿਲੋਂ ਇਕੱਲਾ ਇਕੱਲਾ ਮਿਲੇ, ਫਿਰ ਤਿੰਨੇ ਜਣੇ ਸਾਂਝੀ ਗੱਲ ਬੱਕੜੀ ਪਾ ਕੇ ਉਹਨਾਂ ਨੇ ਬੜੇ ਜ਼ੋਰ ਦਾ ਨਾਰਾ ਲਾਇਆ, ਇਨਕਲਾਬ ਜ਼ਿੰਦਾਬਾਦ। ਇੱਕ ਦੂਜੇ ਦਾ ਹੱਥ ਫੜ ਕੇ ਇਕਰਾਰ ਕੀਤਾ ਕਿ ਆਪਾਂ ਅਗਲਾ ਜਨਮ ਇਕੱਠਿਆਂ ਹੀ ਲੈਣਾ ਹੈ ਅਤੇ ਬਹੁਤ ਜਲਦੀ ਇਹ ਧਰਤੀ 'ਤੇ ਫੇਰ ਆਵਾਂਗੇ। ਜੇ ਸਾਡਾ ਦੇਸ਼ ਆਜ਼ਾਦ ਹੋ ਗਿਆ ਤਾਂ ਇਹਦੇ ਨੂੰ ਨਤਮਸਤਕ ਹੋਵਾਂਗੇ, ਅਤੇ ਜੇ ਨਾ ਹੋਇਆ ਤਾਂ ਫਿਰ ਜਦੋਂ ਵੱਡੇ ਹੋਵਾਂਗੇ ਫਿਰ ਇਹ ਆਜ਼ਾਦੀ ਦਾ ਕੰਮ ਜੰਗ ਸ਼ੁਰੂ ਕਰ ਲਾਂਗੇ। ਪਰ ਇੱਕ ਦੂਜੇ ਨਾਲ ਕਰਾਰ ਕਰੋ ਕਿ ਅੱਜ ਉਹ ਸਾਡਾ ਰੱਬ ਸਾਡੇ 'ਚ ਸਾਕਸ਼ੀ ਰਹੇ ਕਿ ਸਾਡਾ ਜਨਮ ਫਿਰ ਇਕੱਠਿਆਂ ਹੀ ਹੋਵੇ, ਭਾਵੇਂ ਇੱਕ ਪਰਿਵਾਰ ਵਿੱਚ ਹੋਵੇ ਅਤੇ ਭਾਵੇਂ ਇੱਕ ਮੁਹੱਲੇ ਵਿੱਚ ਹੋਵੇ, ਭਾਵੇਂ ਅਸੀਂ ਭਰਾ ਬਣ ਕੇ ਜੰਮੀਏ, ਭਾਵੇਂ ਅਸੀਂ ਗੂੜੇ ਦੋਸਤ ਬਣ ਕੇ ਜੰਮੀਏ, ਜਾਂ ਖੁਦਾ ਸਾਡੀ ਇਹ ਮਨਤ ਬਣ। ਇਹ ਕਹਿ ਕੇ ਆਪਣੇ ਆਪਣੇ ਟਿਕਾਣੇ 'ਤੇ ਪਹੁੰਚ ਗਏ। ਗਲ ਵਿੱਚ ਰੱਸੇ ਭਾਲੇ, ਕਸਾਈ ਨੇ ਹੱਥ ਬੰਨੇ, ਪੈਰ ਬੰਨੇ। ਉਹਨੇ ਪੁੱਛਿਆ, ਬੋਲੋ ਪਹਿਲਾਂ ਕੌਣ? ਉਹਨੇ ਕਿਹਾ, ਕੋਈ ਪਹਿਲਾਂ ਨਹੀਂ, ਸਾਰੇ ਇਕੱਠੇ। ਇਕੱਠਿਆਂ ਦਾ ਪ੍ਰਬੰਧ ਸੀ, ਬਟਨ ਦਬਾਇਆ ਗਿਆ, ਫੱਟਾ ਪਿੱਛੇ ਹਟਿਆ, ਮੋਰਾਂ ਵਰਗੀਆਂ ਧੌਣਾਂ ਲਮਕ ਗਈਆਂ, ਘੰਡੀਆਂ ਟੁੱਟ ਗਈਆਂ,
ਭੌਰ ਉੱਡਦਿਆਂ ਕੋਈ ਦੇਰ ਨਾ ਲੱਗੀ ਗਲ ਵਿੱਚ ਰੱਸੇ ਪਾ ਕੇ ਆਖਰੀ ਵਾਰ ਫੇਰ ਬੋਲ ਕੇ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਤਿੰਨੇ ਦੇਸ਼ ਭਗਤ ਇਸ ਆਜ਼ਾਦੀ ਦੀ ਸ਼ਮਾ ਤੋਂ ਕੁਰਬਾਨ ਹੋ ਗਏ। ਜ਼ਿੰਦਗੀ ਦਾ ਝੂਠਾ ਝੂਟ ਕੇ ਮੌਤ ਨੂੰ ਗਲ ਵਕੜੀ ਪਾ ਕੇ ਇਸ ਦੁਨੀਆ ਤੋਂ ਸਦਾ ਸਦਾ ਲਈ ਆਪਦਾ ਨਾਮ ਜ਼ਿੰਦਾ ਰਹਿਣ ਵਾਲਾ ਛੱਡ ਕੇ ਇਸ ਦੁਨੀਆ ਤੋਂ ਤੁਰ ਗਏ। ਹੁਣ ਜਿਹੜੇ ਅਗਲੇ ਆਰਡਰ ਸਨ ਜਦੋਂ ਇਹਨਾਂ ਨੂੰ ਡਾਕਟਰ ਨੇ ਨਬਜ਼ਾਂ ਵੇਖੀਆਂ ਮ੍ਰਿਤਕ ਘੋਸ਼ਿਤ ਕੀਤਾ ਇਹ ਲਾਸ਼ਾਂ ਨੂੰ ਰੱਸਿਆਂ ਤੋਂ ਉਤਾਰ ਕੇ ਇੱਕ ਕਮਰੇ 'ਚ ਪਹੁੰਚਾਇਆ ਗਿਆ। ਉੱਥੇ ਕਸਾਈ ਪਹਿਲਾਂ ਤੋਂ ਤਿਆਰ ਬੈਠਾ ਸੀ ਉਹਨੇ ਇਹਨਾਂ ਲਾਸ਼ਾਂ ਦੇ ਟੋਟੇ ਕੀਤੇ ਟੋਟੇ ਕਰਕੇ ਤਿੰਨ ਬੋਰੀਆਂ ਦੇ ਵਿੱਚ ਇਹਨਾਂ ਟੋਟਿਆਂ ਨੂੰ ਪਾਇਆ ਗਿਆ ਪਾ ਕੇ ਇੱਕ ਟਰੱਕ ਤਿਆਰ ਸੀ ਪਿੱਛੋਂ ਕੰਧ ਫਾੜ ਕੇ ਅੰਦਰ ਲਿਆਂਦਾ ਪਿਆ ਸੀ ਉਸ ਟਰੱਕ ਦੇ ਵਿੱਚ ਪਿੱਛੋਂ ਵਗਾ ਕੇ ਮਾਰੇ ਬੋਰੇ ਜਿੰਨਾ ਨਰਾਦਰ ਇਹਨਾਂ ਦੇਸ਼ ਭਗਤਾਂ ਦਾ ਇਹਨਾਂ ਦੀ ਜਾਨ ਚਲੇ ਜਾਣ ਤੋਂ ਬਾਅਦ ਵਾਪਰਿਆ ਮੈਂ ਕਹਿੰਦਾ ਕਿ ਉਹ ਇੰਨਾ ਕੁ ਨਿੰਦਣਯੋਗ ਹੈ ਕਿ ਪਹਿਲੀ ਗੱਲ ਤਾਂ ਇਹ ਕਿ ਜਿਹੜੀ ਫਾਂਸੀ ਹੈ ਨਾ ਇਹ ਇੰਟਰਨੈਸ਼ਨਲ ਕਾਨੂੰਨ ਹੈ ਜੱਜ ਜਦੋਂ ਬਹਿੰਦਾ ਹੈ ਉਹ ਫਾਂਸੀ ਸੋਚ ਸਮਝ ਕੇ ਦਿੰਦਾ ਹੈ ਅਤੇ ਜਦੋਂ ਫਾਂਸੀ ਦਾ ਹੁਕਮ ਲਿਖਦਾ ਹੈ ਨਾ ਉਹ ਕਲਮ ਤੋੜ ਦਿੰਦਾ ਹੈ ਕਿ ਇਹ ਫਾਂਸੀ ਲਿਖੀ ਗਈ ਹੈ ਇਸ ਤੋਂ ਬਾਅਦ ਇਹ ਕਲਮ ਹੁਣ ਵਰਤਣ ਯੋਗ ਨਹੀਂ। ਫਾਂਸੀ ਦੇਣ ਦਾ ਜਿਹੜਾ ਸਮਾਂ ਉਸ ਵੇਲੇ ਉਹਦੇ ਦਿਮਾਗ 'ਚ ਆਉਂਦਾ ਹੈ ਉਹ ਜਦੋਂ ਉਹ ਸਮਾਂ ਪਾ ਦਿੰਦਾ ਹੈ ਉਸ ਸਮੇਂ ਨੂੰ ਹੋਰ ਕੋਈ ਜੱਜ ਟਾਲ ਨਹੀਂ ਸਕਦਾ ਉਹ ਟਾਈਮ ਬਣ ਗਿਆ ਫਾਂਸੀ ਦਾ ਸਮਾਂ ਨਿਯਤ ਹੋਇਆ 25 ਤਰੀਕ ਨੂੰ ਲੇਕਿਨ ਫਾਂਸੀ ਦੇ ਦੁਬਾਰਾ ਆਰਡਰ ਬਣੇ ਉਹ 23 ਤਰੀਕ ਨੂੰ 23 ਤਰੀਕ ਨੂੰ ਇੰਟਰਨੈਸ਼ਨਲ ਕਾਨੂੰਨ ਨੂੰ ਸਿੱਕੇ 'ਤੇ ਟੰਗਿਆ ਆਪਦੇ ਉਸ ਰੱਬ ਨੂੰ ਜਿਨ੍ਹਾਂ ਨੂੰ ਸਾਰਿਆਂ ਨੇ ਜਾਣ ਦੇਣੀ ਹੈ ਉਸ ਵੇਲੇ ਦੇ ਅੰਗਰੇਜ਼ ਆਲਾ ਅਫਸਰ ਸਾਮਰਾਜ ਅੰਗਰੇਜ਼ੀ ਸਾਮਰਾਜ ਦੇ ਅਫਸਰਾਂ ਨੇ ਵੀ ਉਸ ਰੱਬ ਨੂੰ ਜਾਣ ਦੇਣੀ ਹੈ ਉਹ ਅੱਜ ਕਿੱਥੇ ਗਏ ਕੌਣ ਸਨ ਕਿਹੜੇ ਸਨ ਕੋਈ ਨਾਮੋ ਨਿਸ਼ਾਨ ਨਹੀਂ ਲੇਕਿਨ ਜਿਨ੍ਹਾਂ ਨੂੰ ਫਾਂਸੀ ਲਾ ਕੇ ਟੁਕੜੇ ਕਰਕੇ ਬੇਰਹਿਮੀ ਨਾਲ ਬੋਰੀਆਂ 'ਚ ਪਾ ਕੇ ਉਹ ਗੱਡੀ 'ਚ ਸੱਟਿਆ ਉਹ ਸਦਾ ਸਦਾ ਦਾ ਜੀਵਨ ਹਾਸਲ ਕਰ ਗਏ ਨਾ ਅੱਜ ਉਹ ਜਲਾਦ ਜਿਹਦਾ ਜਿੰਨੇ ਉਹਨਾਂ ਨੂੰ ਕੱਟਿਆ ਉਹ ਨਾ ਉਹ ਜੱਜ ਬੈਠਾ ਹੈ ਨਾ ਉਹਦਾ ਕੋਈ ਨਾਂ ਹੈ ਜੇ ਕਿਤੇ ਨਾ ਉਹਦਾ ਲਿਆ ਵੀ ਜਾਏਗਾ ਤਾਂ ਭਗਤ ਸਿੰਘ ਦੇ ਕਰਕੇ ਲਿਆ ਜਾਏਗਾ ਆਪਦੀ ਉਹਦੀ ਕੋਈ ਹੋਂਦ ਨਹੀਂ ਲੇਕਿਨ ਇਹਨਾਂ ਨੇ ਜੋ ਕਾਰਨਾਮਾ ਸਰ ਅੰਜਾਮ ਕੀਤਾ ਉਹ ਦੁਨੀਆ ਦੇ ਵਿੱਚ ਕਿਸੇ ਨੇ ਨਹੀਂ ਕਰਨਾ ਲੇਕਿਨ ਇੱਥੇ ਆ ਕੇ ਇਨਸਾਫ ਪਸੰਦ ਅੰਗਰੇਜ਼ ਕੌਮ ਨੇ ਜੋ ਬੇਇਨਸਾਫੀ ਦੇ ਹੱਦਾਂ ਬੰਨੇ ਟੱਪੇ ਇਸ ਤਰ੍ਹਾਂ ਦਾ ਕੋਈ ਵੀ ਨਹੀਂ ਕਰਦਾ ਜਿੰਨਾ ਚਿਰ ਬੰਦਾ ਜਿਉਂਦਾ ਹੈ ਉਹਦੇ ਨਾਲ 100 ਦੁਸ਼ਮਣੀ ਹੈ ਲੇਕਿਨ ਜਦੋਂ ਉਹਦੀ ਸਰੀਰ ਵਿੱਚੋਂ ਪਾਵਰ ਉੱਡ ਗਿਆ ਫਿਰ ਕੋਈ ਦੁਸ਼ਮਣੀ ਨਹੀਂ ਰਹਿ ਜਾਂਦੀ ਲੇਕਿਨ ਮਰ ਜਾਣ ਤੋਂ ਬਾਅਦ ਲਾਸ਼ਾਂ ਦੇ ਟੋਟੇ ਕਰਨੇ ਉਹਨਾਂ ਦੇ ਧਰਮ ਦੇ ਖਿਲਾਫ ਹੋ ਕੇ ਇਹ ਕਿੱਥੋਂ ਦਾ ਇਨਸਾਫ ਹੈ ਕਿੱਥੋਂ ਦਾ ਕਾਨੂੰਨ ਹੈ ਟੋਟੇ ਕਰਕੇ ਟਰੱਕ 'ਚ ਲੱਦ ਕੇ ਉੱਥੋਂ ਅੰਗਰੇਜ਼ਾਂ ਦੇ ਸ਼ਹਿਰ ਫਿਰੋਜ਼ਪੁਰ ਪਹੁੰਚਾਏ ਗਏ ਕਿਉਂਕਿ ਅੰਗਰੇਜ਼ਾਂ ਦਾ ਇਹ ਬਹੁਤ ਵੱਡੀ ਛਾਉਣੀ ਸੀ ਅਤੇ ਅੰਬਾਲੇ ਤੋਂ ਬਾਅਦ ਵੱਡੀ ਪੁਲਿਸ ਆਰਮੀ ਫੋਰਸ ਜਿਹੜੀ ਉਹ ਫਿਰੋਜ਼ਪੁਰ ਹੁੰਦੀ ਸੀ ਅੱਜ ਵੀ ਫਿਰੋਜ਼ਪੁਰ ਜਿਹੜੀ ਛਾਉਣੀ ਹੈ ਅੰਗਰੇਜ਼ਾਂ ਦੀ ਉਸ ਜ਼ਮਾਨੇ ਦੀ ਬਣਾਈ ਹੋਈ ਮੂੰਹੋਂ ਬੋਲਦੀ ਇੱਕ ਤਸਵੀਰ ਹੈ ਜਿਹਦੀਆਂ ਉਹ ਬਹੁਤ ਵੱਡੀਆਂ 4-4 ਏਕੜ ਦੀਆਂ ਕੋਠੀਆਂ ਉਹਨਾਂ ਦੇ ਵਿੱਚ ਸਰਵੈਂਟ ਕੁਆਟਰ ਉਹਨਾਂ 'ਚ ਰਹਿਸ਼ੀ ਕੁਆਟਰ ਉਹਨਾਂ ਦੇ ਵਿੱਚ ਫਲਾਂ ਅਤੇ ਫੁੱਲਾਂ ਦੇ ਬਾਗ ਉਹ ਇੱਕ ਵੇਖਣ ਰੂਪ ਚੀਜ਼ਾਂ ਨੇ ਜਿਹੜੀਆਂ ਉਸ ਵੇਲੇ ਅੰਗਰੇਜ਼ਾਂ ਦੇ ਬਹੁਤ ਆਲਾ ਅਫਸਰ ਇੱਥੇ ਹੋਇਆ ਕਰਦੇ ਸਨ ਕਿਉਂਕਿ ਹੈੱਡਕੁਆਟਰ ਰੇਲਵੇ ਹੈੱਡਕੁਆਟਰ ਵਾਟਰ ਸਪਲਾਈ ਇਹ ਵੀ ਫਿਰੋਜ਼ਪੁਰ ਸੀ ਇੱਕ ਤਾਂ ਅੰਗਰੇਜ਼ਾਂ ਦਾ ਸ਼ਹਿਰ ਸੀ ਇੱਕ ਥੋੜ੍ਹਾ ਸ਼ਾਂਤਮਈ ਸੀ ਉੱਥੋਂ ਇਹ ਬੋਡੀਆਂ
रेलवे स्टेशन हुसैनी आला पहुँचाई गई। ये बिल्कुल सतलुज दरिया के कंढे ते एकांत इलाका सी। शाम के टाइम ये बॉडियां इत्थे पहुँचियां ते इन्हां नूं किस तरह अग लगाई इहदा जिक्र फिर करांगे। पहला आपां एक बारी फिर जेल दे पौण मोहरे चलीए। बापू किशन सिंह एक सुंदर कुर्ता पजामा तिले की जुत्ती ये बनवा के अपने बेटे वास्ते एक झोले च पा के लेके आया। माँ ने वो सेहरा तैयार करवा लिया, एक सूहे लाल रंग की पग भी नाल लेके आई झोले च पाई। भैन दो तीन घोड़ियाँ तैयार करके जो गेट दे पहुँचे 23 मार्च नूं, क्योंकि 23 मार्च नूं उन्हां नूं इह सी कि आखिरी मुलाकात 23 नूं कराई जाएगी तो 25 नूं फांसी लाया जाएगी। आखिरी मुलाकात एक दो दिन पहला कराई जाती सी ताकि मरण वाला आपदी पूरी दिली गलबात आपदे परिवार नूं दस सके। ये आखिरी ख्वाहिश उन्होंने वारसा के सामने रख सके, कोई गल दसनी, कोई लैनी, कोई देना कितों कुछ भी वो परिवार को दस सके। इस वास्ते वो आखिरी एक दो दिन पहला फांसी तो वो मुलाकात कराई जाती सी। अज जदों जाके इन्होंने गेट दे जेल दे बाहर गेट ते मुलाकात ली, उन्होंने रिसेप्शन वालियां नूं कहा, उन्होंने अंदरों जाके पुछया ते अंदरों आके उन्होंने सुनेहा दे दिता कि अज दी मुलाकात कैंसल कर दिती गई है। ये 3-4 जने बड़ा तकलपे, ये की गल है, आखिरी मुलाकात बड़ी जरूरी होया कर दी है, कैंसल किवें होगी। वो कहिंदे जी उत्तों आर्डर इस तरह के आए ने कैंसल कर दिती गई। काफ़ी बहस बूस करन तो बाद परिवार ने आख्या कि आ कुछ कपड़े एक सेहरा आ समान असी लेके आए हैं कि साड़ी मुलाकात नहीं करवानी तो ये साड़े बच्चे नूं दे दिते जान ताकि वह पहन लवे। भैन ने आख्या जे मुलाकात नहीं करवानी तो मेरे वीर नूं द्योड़ी च लै आओ, मैनू भावें दिसदा नहीं तो मैं द्योड़ी दे बाहरों एक घोड़ी गा के उन्हें सुनाउणी है। इहदों जाके गल्लां जेल सुपरिंटेंडेंट नूं दसियां ते जेल सुपरिंटेंडेंट बाहर आया। अपने आप ते जेल सुपरिंटेंडेंट कंट्रोल नहीं कर सकया क्योंकि वो तकरीबन दिन दे चढ़ाते गए सन ते उस वेले तक ते सारा काम हो गया सी ते उस वेले ते उन्हां लाशां दे टुकड़े हो रहे होणगे जदों ये वारस पहुँचे सन। जेल सुपरिंटेंडेंट ने कहा जी उतलों आईया हदायतों के मुताबक ये मुलाकात कैंसल कर दिती गई है। इन्नी गल कह के छेती नाल जदों उन्हें मोड़ कटिया ना तो बापू ने कहा समान पहुँचा दियो, उन्हें कहा नहीं ये समान तुसीं लै जाओ, इहदी हुण को होने की कोई लोड़ नहीं। दो बारी आवाज मारी सरदार किशन सिंह ने जेल सुपरिंटेंडेंट नूं, पर जेल सुपरिंटेंडेंट की हिम्मत नहीं पई कि मूँह घुमा के वो बाप किशन सिंह वल वेख सके क्योंकि अखां भर आई सन। इशारे नाल हथ करके वाकई चला गया कि उदों तक भाणा वापर चुकिया सी। ये बाहर बह गए क्योंकि इन्हां दे दिल विच सी ना कि चलो बह जाने शाम तक आपे साडी मुलाकात करा देंगे, पर मुलाकात किहदे नाल करनी सी, किन्ने करवानी सी ते किन्नी अगों हुंगारे भरने सी पौर ते उड़ गए सन। इन्ने चिर नूं शहर च भी रौला पै गया कि उन्हां दी मुलाकात नहीं करा रहे। शहर के बहुत सारे लोग उत्थे इकट्ठे होने शुरू हो गए। शहर की पुलिस ने उन्होंने उत्थों भजाउण दा यतन किया, वह गल मन्नी ना, बार बार वो मुलाकात तो अड़दे रहे। आखिर किसी ने गल कर दी कि मुलाकात किहदी करनी है, उन्होंने तो अज सवेरे तड़के फांसी ला दिता गया है। ये गल सुन के रौला पै गया।
ਗੱਲ ਪੂਰੇ ਸ਼ਹਿਰ 'ਚ ਫੈਲ ਗਈ, ਸ਼ਹਿਰ 'ਚੋਂ ਪੂਰੇ ਪੰਜਾਬ 'ਚ ਫੈਲ ਗਈ, ਹਾਹਾਕਾਰ ਮੱਚ ਗਈ। ਹੁਣ ਉਹ ਪਹਿਲਾਂ ਤਾਂ ਮੁਲਾਕਾਤ ਲਈ ਬੈਠੇ ਸਨ ਨਾ, ਹੁਣ ਉਹ ਉਹਦੇ ਫਾਂਸੀ ਲੱਗ ਚੁੱਕੇ ਨੌਜਵਾਨ ਪੁੱਤਰਾਂ ਦੀਆਂ ਬੋਡੀਆਂ ਲੈਣ ਵਾਸਤੇ, ਲਾਸ਼ਾਂ ਲੈਣ ਵਾਸਤੇ ਉੱਥੇ ਧਰਨੇ 'ਤੇ ਬਹਿ ਗਏ ਕਿ ਸਾਡੀਆਂ ਲਾਸ਼ਾਂ, ਸਾਡਾ ਹੱਕ ਹੈ ਸਾਨੂੰ ਦੇ ਦਿੱਤੀਆਂ ਜਾਣ, ਪਰ ਕਿਹੜੀਆਂ ਲਾਸ਼ਾਂ ਦੇਣੀਆਂ ਸਨ ਇਹ ਨਹੀਂ। ਕਿਉਂਕਿ ਪਹਿਲੋਂ ਵਿਚਾਰ ਬਣਿਆ ਸੀ ਕਿ ਜੇਲ੍ਹ ਦੇ ਵਿੱਚ ਹੀ ਇਹਨਾਂ ਨੂੰ ਸਾੜ ਦਿੱਤਾ ਜਾਏ, ਫਿਰ ਉਹਨਾਂ ਨੇ ਕਿਹਾ ਕਿ ਜੇ ਧੂੰਆਂ ਨਿਕਲੇਗਾ ਤਾਂ ਫਿਰ ਕੋਈ ਹੋਰ ਰੌਲਾ ਪੈ ਜਾਏ, ਉਹ ਨਾ ਹੋਵੇ ਵੱਡਾ ਹਜ਼ੂਮ ਇਕੱਠਾ ਹੋ ਜਾਏ, ਉਹ ਜੇਲ੍ਹ ਹੀ ਤੋੜ ਦੇਣ, ਅੰਦਰੋਂ ਕੈਦੀ ਖਰਾਬ ਕੁਚਲ ਜਾਣ, ਇਸ ਕਰਕੇ ਮਾਹੌਲ ਜ਼ਿਆਦਾ ਨਾ ਖਰਾਬ ਹੋ ਜਾਏ, ਇਹਨਾਂ ਨੂੰ ਇੱਥੋਂ ਕੱਢੋ। ਪਿਛਲੇ ਪਾਸਿਓਂ ਦੇ ਰਸਤੇ ਥਾਣੀ ਇੱਕ ਰਸਤਾ ਪੈਂਦਾ ਸੀ, ਉੱਥੋਂ ਥਾਣੀ ਉਹਨਾਂ ਨੇ ਕੱਢਿਆ। ਟਰੱਕ ਵੜਦਾ ਨਹੀਂ ਸੀ, ਗੇਟ ਛੋਟਾ ਸੀ, ਬੋਰੀਆਂ ਬਾਹਰ ਕੱਢਣਾ ਨਹੀਂ ਚਾਹੁੰਦੇ ਸਨ, ਰਸਤਾ ਚਾਲੂ ਸੀ, ਇਸ ਕਰਕੇ ਕੰਧ ਤੋੜ ਕੇ ਉਹਦੇ 'ਚ ਟਰੱਕ ਅੰਦਰ ਵਾੜ ਕੇ ਫਿਰ ਉਹਦੇ 'ਚ ਰੱਖੇ ਬੋਰੀਆਂ ਅਤੇ ਫਿਰ ਲਿਆਂਦੀਆਂ। ਇੱਥੇ ਲਿਆ ਕੇ ਇਹਨਾਂ ਚਾਰ ਪੰਜ ਜਣਿਆਂ ਨੇ ਉਹਨਾਂ ਬੋਰੀਆਂ ਵਿੱਚੋਂ ਉਹ ਟੁਕੜੇ ਇੱਕ ਥਾਂ 'ਤੇ ਢੇਰੀ ਕਰਕੇ ਪਲਟੇ ਪਲਟ ਕੇ ਅਤੇ ਉਹਨਾਂ ਉੱਤੇ ਤੇਲ ਪਾ ਕੇ ਅੱਗ ਲਾ ਦਿੱਤੀ। ਜਦੋਂ ਉੱਥੇ ਅੱਗ ਮੱਚੀ, ਲਾਗਲੇ ਬੈਠੇ ਲੋਕ ਪਿੰਡਾਂ ਦੇ ਉਹਨਾਂ ਨੇ ਵੇਖਿਆ ਅੱਗ ਕਾਹਦੇ ਤੋਂ ਮੱਚੀ, ਕੋਈ ਪਸ਼ੂ ਉਪਚਾਰ ਦੇ ਲੋਕ ਸਨ, ਕੋਈ ਵੇਖੇ, ਕੋਈ ਨੇੜੇ ਆਏ, ਉਹਨਾਂ ਆਖਿਆ ਕੋਈ ਬੰਦੇ ਪੀਸ ਅੱਗ ਲਾ ਰਹੇ ਨੇ, ਕੋਈ ਬੰਦਿਆਂ ਦੇ ਪੀਸ ਨੇ। ਉੱਧਰੋਂ ਪੂਰੇ ਪੰਜਾਬ 'ਚ ਰੌਲਾ ਪੈ ਚੁੱਕਾ ਸੀ, ਹਰ ਸ਼ਹਿਰ 'ਚ ਖਬਰ ਆ ਚੁੱਕੀ ਸੀ ਕਿ ਉਹਨਾਂ ਨੂੰ ਜਿਹੜਾ ਹੈ ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਫਾਂਸੀ ਲਾ ਕੇ ਅਤੇ ਜੇਲ੍ਹ ਥਾਣੀ ਪਿੱਛੋਂ ਦੀ ਕੰਧ ਪਾੜ ਕੇ ਕੱਢ ਕੇ ਕਿਤੇ ਲੈ ਗਏ ਨੇ। ਹੁਣ ਜਿਹੜੇ ਚੋਰ ਹੁੰਦਾ ਉਹਦਾ ਮਨ ਕਮਜ਼ੋਰ ਹੁੰਦਾ ਹੈ, ਇਹਨਾਂ ਪੁਲਿਸ ਵਾਲਿਆਂ ਨੂੰ ਇਹ ਡਰ ਪੈ ਗਿਆ ਕਿ ਕਿਤੇ ਇਹਨਾਂ ਲੋਕਾਂ ਨੂੰ ਇਹ ਨਾ ਪਤਾ ਲੱਗ ਜਾਏ ਕਿ ਇਹ ਉਹ ਬੋਡੀਆਂ ਨੇ, ਇਹ ਸਾਨੂੰ ਨਾ ਗਲੇ ਤਲੇ ਮਾਰ ਦੇਣ ਅਤੇ ਅਸੀਂ ਅੱਗ 'ਚ ਪਾ ਕੇ ਸਾੜ ਦੇਣ। ਇਹਨਾਂ ਨੇ ਜਿੰਦ ਭਿਆਨੇ ਉਹ ਜਿਹੜੇ ਟੁਕੜੇ ਸੀ ਨਾ ਉਹਦਾ ਫੜ ਕੇ ਨਾਲ ਵਗਦੇ ਦਰਿਆ ਸਤਲੁਜ ਵਗਾ ਕੇ ਮਾਰੇ। ਸਤਲੁਜ ਦਰਿਆ ਦੇ ਅੱਗੋਂ ਦਰ ਬੰਦ ਕੀਤੇ ਹੋਏ ਸੀ ਕਿਉਂਕਿ ਇੱਥੋਂ ਦੋ ਵੱਡੀਆਂ ਨਹਿਰਾਂ ਕੱਢੀਆਂ ਸੀ, ਉਹ ਗੰਗਾ ਨਗਰ ਨੂੰ ਜਾਂਦੀਆਂ ਸੀ ਅਤੇ ਮਹਾਰਾਜਾ ਗੰਗਾ ਸਿੰਘ ਨੇ ਇਸ ਹੁਸੈਨੀ ਵਾਲੇ ਗੰਡਾ ਸਿੰਘ ਵਾਲੇ ਹੈਡ ਦਾ ਖਰਚ ਭਰਿਆ ਸੀ ਅਤੇ ਦੋ ਕੁ ਦਿਨ ਪਹਿਲਾਂ ਅੱਗੋਂ ਦਰਿਆ ਦੇ ਦਰ ਬੰਦ ਕਰਕੇ ਅਤੇ ਇੱਧਰ ਪਾਣੀ ਛੱਡਿਆ ਸੀ। ਪਾਣੀ ਅਗਲੇ ਪਾਸੇ ਡਾਫ ਲੱਗ ਕੇ ਖੜ੍ਹਾ ਸੀ, ਉਹ ਅੱਗੇ ਰੁੜ ਨਾ ਸਕੇ। ਇੰਨੇ ਨੂੰ ਇਹ ਬੰਦੇ ਦਬਾਦਬ ਉਸ ਟਰੱਕ 'ਚ ਬੈਠੇ ਅਤੇ ਦੌੜ ਗਏ। ਜਦੋਂ ਭੀੜ ਲਾਗੇ ਆਈ, ਉਹਨਾਂ ਨੌਜਵਾਨ ਮੁੰਡਿਆਂ ਨੇ ਆਖਿਆ ਵੀ ਇਹਨਾਂ ਨੇ ਕੁਛ ਸੁੱਟਿਆ ਇੱਥੇ, ਕੁਛ ਸਾੜਿਆ ਅਤੇ ਫਿਰ ਸੁੱਟਿਆ। ਉਹਨਾਂ ਦਰਿਆ ਦੇ ਵਿੱਚ ਉਵੇਂ ਮਗਰ ਛਾਲਾਂ ਮਾਰੀਆਂ, ਪਾਣੀ ਕੋਲ ਬਹੁਤਾ ਡੂੰਘਾ ਨਹੀਂ ਸੀ, ਕਿਨਾਰਾ ਸੀ। ਉਹਨਾਂ ਨੇ ਹੌਲੀ ਹੌਲੀ ਜਦੋਂ ਕੱਢ ਕੇ ਲੈਂਦਾ, ਕਿਸੇ ਦਾ ਹੱਥ ਆ ਗਿਆ ਬਾਹਰ, ਕਿਸੇ ਦਾ ਝੁਲਸਿਆ ਹੋਇਆ ਪੈਰ ਬਾਹਰ ਆ ਗਿਆ, ਉਹਨਾਂ ਨੇ ਵਿੱਚ ਵਰ ਕੇ ਤਸੱਲੀ ਨਾਲ 10-15-20 ਮੁੰਡਿਆਂ ਨੇ ਅੰਦਰੋਂ ਤੱਕ ਥੱਲੇ ਤਿਕਰ ਥੱਲੇ ਗੋਤਾ ਮਾਰ ਕੇ ਸਾਰੇ ਪੀਸ ਕੱਢ ਕੇ ਬਾਹਰ ਲੈ ਆਉਂਦੇ ਉਹਨਾਂ ਦੇਸ਼ ਭਗਤਾਂ ਦੇ। ਔਰ ਉਸੇ ਸਥਾਨ ਉੱਤੇ ਜਿੱਥੇ ਉਹਨਾਂ ਨੇ ਪਹਿਲਾਂ ਅੱਗ ਲਾਈ ਸੀ, ਉਹਨਾਂ ਨੂੰ ਦੁਬਾਰਾ ਉੱਥੇ ਰੱਖਿਆ ਗਿਆ। ਫਿਰ ਭਗਤ ਸਿੰਘ ਦੇ ਪਰਿਵਾਰ ਮੈਂਬਰਾਂ ਨੂੰ ਬੁਲਾਇਆ ਗਿਆ, ਇੱਥੇ ਬਹੁਤ ਤਕੜਾ ਇਕੱਠ ਹੋਇਆ। ਫਿਰ ਇਹਨਾਂ ਦੀ ਸਾਂਝੀ ਚੇਖਾ ਚੁਣ ਕੇ ਅਤੇ ਸਮੂਹਿਕ ਚੇਖਾ ਬਣਾ ਕੇ ਅਤੇ ਰਸਮਾਂ ਦੇ ਮੁਤਾਬਕ, ਸਿੱਖ ਮਰਿਆਦਾ ਦੇ ਮੁਤਾਬਕ ਇਹਨਾਂ ਦਾ, ਹਿੰਦੂ ਅਤੇ ਸਿੱਖ ਮਰਿਆਦਾ ਦੇ ਮੁਤਾਬਕ ਇਹ ਜਗ੍ਹਾ ਹੁਸੈਨੀ ਵਾਲਾ ਸਤਲੁਜ ਦਰਿਆ ਦੇ ਕੰਢੇ 'ਤੇ ਇਹਨਾਂ ਤਿੰਨਾਂ ਦਾ, ਦੇਸ਼ ਭਗਤਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਉਸ ਜਗ੍ਹਾ ਦੇ ਉੱਤੇ ਅੱਜ ਵੀ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੀ ਉਹ ਸਮਾਧ ਬਣੀ ਹੋਈ ਹੈ, ਜਿਸ ਸਮਾਧ ਨੂੰ ਬੜਾ ਖੂਬਸੂਰਤ ਬਣਾਉਣ ਲਈ ਭਾਰਤੀ ਪੰਜਾਬ ਦੇ ਉਸ ਟਾਈਮ ਤੋਂ ਬਾਅਦ, ਆਜ਼ਾਦੀ ਤੋਂ ਬਾਅਦ ਬਣੇ ਮੁੱਖ ਮੰਤਰੀ ਸਰਦਾਰ ਲਕਸ਼ਮਣ ਸਿੰਘ ਗਿੱਲ ਨੇ ਉਸਨੂੰ ਬੜੀ ਖੂਬਸੂਰਤੀ ਦਿੱਤੀ। ਉਸ ਜਗ੍ਹਾ ਨੂੰ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ, ਉਹਦੇ ਦੁਆਲੇ ਬੜਾ ਸੁੰਦਰ ਤਲਾਬ ਬਣਾਇਆ, ਪਾਣੀ ਦੇ ਵਿੱਚੋਂ ਦੀ ਰਸਤਾ ਜਾ ਕੇ ਉੱਥੇ ਹੁੰਦਾ, ਔਰ ਹਰ 23 ਮਾਰਚ ਨੂੰ ਉੱਥੇ ਬਹੁਤ ਵੱਡਾ ਸ਼ਹੀਦੀ ਸਮਾਰੋਹ ਕੀਤਾ ਜਾਂਦਾ ਹੈ, ਜਿਹੜੀ ਉਸ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਸ਼ਹੀਦੋਂ ਕੀ ਚਿਤਾਓਂ ਪੇ ਲਗੇਂਗੇ ਹਰ ਬਰਫ ਮੇਲੇ,
वतन से मिटने वालों का यही बाकी निशान होगा। बाद विच जदों बी के दत्त चढ़ाई कर गया, वो अपनी वसीयत से कह गया कि मेरी भी जगह उन्हां दे कोल बनाई जावे, उत्थे ही एक समाध बी के दत्त दी भी बनी हुई है। ते कई साल बीबी विद्यावती माता सरदार भगत सिंह जाके पंजाब दी माता जिहड़ी इत्थे बार बार आउंदी सी, उहदे बेटे दी शहादत दे दिन 23 मार्च नूं उहदे पुत्तर नूं उह समाध नूं चुमदी सी ते उत्थे सेहरा चढ़ाया करदी सी हर वारी। बाकी ते हार पाउंदी सी ना, ते मां उत्थे इक सेहरा चढ़ाया करदी सी, 3 सेहरे उह लिआउंदी सी, 3 सेहरे चढ़ाउंदी सी। मरण तो पहला मां ने भी ख्वाहिश जाहिर की कि मेरी भी समाध मेरे उन्हां 3 पुत्रां दे कोल बनाई जावे। जदों माता विद्यावती इस दुनिया तो रुखसत होई, बड़े माण ते सत्कार नाल माता विद्यावती दी भी समाध उस जगह दे उत्ते बनाई गई। उत्थे बड़ा आदर ते माण हुंदा है। अज भी पूरी दुनिया तो सैलानी जदों फिरोजपुर पहुँचते ने, तो फिरोजपुर दे विच पहुँच के जदों वो शहीद आजम भगत सिंह राजगुरु दी समाध ते नतमस्तक हुंदे ने, ये बिल्कुल पाकिस्तान दे बॉर्डर दे उत्ते ऐन जाके वाकया है। एक पासे सतलुज दरिया ठहकदा है, वो पुराना हुसैनी वाला बार्डर खड़ा होया है। एक पासे सतलुज दरिया ठहकदा है, ते एक पासे पाकिस्तान दा बॉर्डर अगों लाइन ते झंडा लिसदा है। ते उस जगह दे उत्ते उन्हां दी उस समाधा ने 23 मार्च नूं मेला लगदा है, लखां दी तादाद विच लोग उस विच नतमस्तक होण आउंदे ने। भारती पंजाब वाले ते सीधा मत्था टेक लैंदे ने, ते जिहड़े नाल लगदे पार दे पासे मुसलमान वीर ने, वो दूरों पिछले पासों दूरों ही नतमस्तक हो के आपदी श्रद्धा दे फुल भेट करके पिछे मुड़ जांदे ने। ये उन्हां शहीदां नूं सत्कार मिलदा है। और 23 मार्च नूं शहीद आजम भगत सिंह दे जद्दी पिंड जिहड़ा कि बंगा लैलपुर च है, उत्थे बहुत वड्डा मेला लगदा है। लाहौर जेल विच भी मेला लाया जांदा है। और भारती पंजाब विच जिहड़ा जद्दी पिंड सी ना, जिहड़ा उहनां दे वड वडेरे सरदार दीवान सिंह ने आके खटकल कला दे विच घर बनाया सी, उस खटकल कला दे विच भी बहुत वड्डा मेला लाया जांदा है। खटकल कला विच भी शहीद भगत सिंह दा बड़ा वड्डा बुत ते उत्थे म्यूजियम बनाया गया है। भगत सिंह दे जामा तलाशी दे कोई समान उहदे च पिया है। जिहड़ा हुसैनी वाला इत्थे 3 जणियां दा बहुत वड्डा तांबे दा बुत वह लाया होया, तो ये बड़ा वधिया स्मारक बनाया है। ये उन्हां शहीदां दियां कदे ना मिटन वालियां यादगारां ने, जिन्हां दे देश उत्तों जाना वार के अपने जवानी दी आहूति दे के उस आज़ादी दी शमा तो अपना आपा वार के इस देश नूं आज़ाद कराउण वास्ते यतन कीते। असी सदा उन्हां नूं याद करदे रहांगे, उन्हां नूं श्रद्धा ते फुल भेट करदे रहांगे। ते पूरे इस पुराने भारत विच शहीद भगत सिंह राजगुरु सुखदेव नूं, जिहदे विच असी पाकिस्तान नूं भी गिण लैंदे आ, जिहदे विच असी बंगलादेश नूं भी गिण लैंदे आ, जिहड़ा उस वेले दा भारत सी जिहनूं इन्हां ने आज़ाद कराउण लई आपदियां जानां वारियां सन, वो पुराने कच्चे भारत वल्लों उस महान शहीदां नूं श्रद्धा दे फुल भेट करदे हाँ। इत्थे ही उस महान शहीद दी जीवन दी ये जो स्टोरी, ये जो विचार चर्चा आप जी नाल कर रहे सां, उहदी समाप्ति है। अगर आप जी नूं मेरी ये नवानी जी कोशिश चंगी लगे, आप दे वल्लों मैं
ਉਹ ਸ਼ਹੀਦ ਭਗਤ ਸਿੰਘ ਦੇ ਜੀਵਨ 'ਤੇ ਕਾਫੀ ਸਟੱਡੀ ਕਰਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਜੇ ਕਿਤੇ ਕੋਈ ਅੱਖਰ ਕਰਨਾ ਕੋਈ ਗੱਲ ਵੱਧ ਘੱਟ ਹੋ ਗਈ ਹੋਵੇ, ਕਿਉਂਕਿ ਮਨੁੱਖ ਕੋਲੋਂ ਗਲਤੀਆਂ ਤਾਂ ਪਹਿਲਾਂ ਹੁੰਦੀਆਂ ਹੀ ਨੇ ਨਾ, ਅਤੇ ਉਹ ਮਾਫ਼ੀ ਚਾਹੁੰਦਾ ਹਾਂ। ਉਹਨਾਂ ਪੂਰਿਆਂ ਦੀਆਂ ਕਹਾਣੀਆਂ ਸਾਡੇ ਅਧੂਰਿਆਂ ਕੋਲੋਂ ਕਿੱਥੇ ਪੂਰੀਆਂ ਹੋਇਆ ਕਰਦੀਆਂ ਨੇ। ਇੱਥੇ ਹੀ ਸਮਾਪਤੀ ਕਰਕੇ ਆਪ ਸਰਬੱਤ ਦਾ ਭਲਾ ਮੰਗਦਾ ਹੋਇਆ ਆਪ ਤੋਂ ਇਜਾਜ਼ਤ ਚਾਹੁੰਦਾ ਹਾਂ। ਖੁਸ਼ ਰਹੋ, ਆਬਾਦ ਰਹੋ।